गैट पंजाबी वेख रहे सारे दर्शकों नूं शहरी दत्ता दी प्यार भरी नमस्ते सत श्री अकाल वेलकम टू सांझ दिलां दी। हाँ जी, सोमवार दिन दोपहर के वज के ने 2:30 और वैसे तुहानूं दस दें कि प्रोग्राम जिहड़ा हैगा 4:15 बजे तक 15 मिनट समा ज़्यादा तुहाडी सारियां दी फरमाइश से ते तुसी सारे कर सकते हो भी कॉल। प्रोग्राम शुरू हो चुके हैं, लाइव प्रोग्राम हैगा दुनिया भर तो जिहड़े दर्शक हुणे पिछले कुछ दिनां विच कुछ हफ्तियां दे विच कुछ महीनियां दे विच साडे नाल जुड़े ने, एक बार फिर जी आया नूं प्यारे दर्शको, तुसी सारे हैगे जो इस प्रोग्राम नूं बनांदे हैगे हो खास। सो सारे नूं पता हैगा कि अज प्रेजीडेंट्स डे हैगा और बच्चे जिहड़े ने घर दे विच ज़्यादातर स्कूलों दी छुट्टियां हैगियां, एक तां स्नो करके वैसे ही पेरेंट्स सोच रहे सीगे कि लोंग वीकेंड आ जाए। सो लोंग वीकेंड आ गया, पता ही होएगा तुहानूं कि फरवरी दे तीजे सोमवार नूं जिहड़ा है वाशिंगटन डे प्रेजीडेंट्स डे मनाया जाता है, जिस दे विच याद किया जाता है अमरीका के पहले जिहड़े प्रेजीडेंट सीगे जॉर्ज वाशिंगटन नूं। सो इस दे नाल ही सारे वो जिहड़े प्रेजीडेंट जिन्हां ने अपना अपना योगदान दिता अमरीका दी इस महान धरती दे उपर वक्रे वक्रे तरीकों के नाल, वक्री वक्री जिहड़ी अचीवमेंट्स हासिल कीतियां भावें आर्मी दे विच मिलटरी दे विच होर जिहड़े सिविलियंस हैगे उन्हां दे नाल। सो उन्हां सारे नूं एक बार फिर सैल्यूट दिलों बहुत बहुत शुक्रिया। दर्शको, तुसी जो ईमेल्स सानूं भेजियां हैगियां, मैनूं तुहाड़ी सारी ईमेल्स मिल गईयां ने और उन्हां नूं प्रोग्राम दे विच शामिल करन दी पूरी कोशिश की जाएगी। अच्छा, तुसी सारे जिहड़े निक्की निक्की लाइन पूछ लैंदे हैगे हो ना, वो उसका मैनूं कोई जवाब नहीं हैगा क्योंकि तुसी क्या कि मेरा फोन नंबर हैगा, ए फोन नंबर तुसी देख लो सानूं कॉल कर देना, नहीं। तुसी जदों मैनूं ईमेल लिखोगे तुसी मैनूं दसोगे कि तुहानूं की परेशानी हैगी है, ना कि तुसी यह लिखोगे कि सानूं बहुत परेशानी हैगी है और सानूं कॉल करो। सो तुहानूं लगता है कि इस तरीके दे नाल असीं किसी नूं भी अप्रोच करिए, किसी तक भी पहुँचने की कोशिश करिए तो वह वापस कॉल करेगा, जी मैनूं बहुत परेशानी हैगी है मैनूं कॉल कर लो, इदा नहीं हुंदा। परेशानी लिखो, दसो, सारियां दा टाइम बहुत इंपॉर्टेंट हैगा। सो एक घंटे दे दौरान असी सवा घंटे दे दौरान असी करांगे एक दूजे दे नाल गल्लां बातां करांगे, दिलां दीआं सांझां। और जिन्हां दे जन्मदिन हैगे उहनां नूं वी बहुत बहुत मुबारकां। 17 फरवरी दिन 17 फरवरी। सो नंबर 17 की कहिंदा, पहले थोड़ा जिहा तुहानूं वैदर दस दिआं। अज न्यूयॉर्क दे विच वैदर बहुत चंगा हैगा, धुप खिड़ी हुई है और उम्मीद हैगी है कि थोड़ी जी जदों रात शुरू होएगी उदों फिर स्नो जिहड़ी आ एक बार फिर न्यूयॉर्कर्स ते अटैक करेगी। बहुत सड़कां दा बुरा हाल हैगा, इन्ने इन्ने ढेर लगे हुए ने स्नो दे, मिट्टी जमी हुई है और बेचारे पेडेस्ट्रियन जिहड़े कि पैदल चलन वाले हैगे आ उहनां नूं ते बहुत मुश्किल हैगी है। छोटे बच्चों के नाल तुसी बाहर नहीं जा सकते, ग्रॉसरी नहीं कर सकते और जे बसों के विच भी तुसी चढ़न की कोशिश करते हैगे हो, सो एक हाई लैवल बनया और कच्च वर्गी बर्फ जिहड़ी जमी हुई है। जिहड़े शूज़ हैगे ने, बूट हैगे ने, ਉਹ ਜੇ ਨਹੀਂ ਤੁਹਾਡੇ ਕੋਲ ਹੈਗੇ ਕੋਈ ਗੱਲ ਨਹੀਂ, ਸੀਜ਼ਨ ਖਤਮ ਨਹੀਂ ਹੋਇਆ ਹਲੇ, ਸਨੋ ਦਾ ਕੁਝ ਪਤਾ ਨਹੀਂ ਹੈਗਾ, ਆਪਣੇ ਕੋਲ ਬੂਟ ਤੁਸੀਂ ਖਰੀਦ ਕੇ ਰੱਖੋ ਜਿਹੜੇ ਸਨੋ ਬੂਟਸ ਹੈਗੇ ਨੇ, ਐਂਟੀ ਸਕਿਡ ਸ਼ੂਜ਼ ਦੇ ਥੱਲੇ ਇੱਥੇ ਅੱਜ ਕੱਲ੍ਹ ਮਿਲ ਜਾਂਦਾ, ਤੁਸੀਂ ਕਿਸੇ ਵੀ ਵੈਬਸਾਈਟ 'ਤੇ ਕਿਸੇ ਵੀ ਔਨਲਾਈਨ ਤੁਸੀਂ ਸਾਈਟ 'ਤੇ ਚੈੱਕ ਕਰ ਸਕਦੇ ਹੈਗੇ ਹੋ, ਸ਼ੂਜ਼ ਦੇ ਥੱਲੇ ਬੂਟਾਂ ਦੇ ਥੱਲੇ ਤੁਸੀਂ ਲਾ ਸਕਦੇ ਹੋ ਐਂਟੀ ਸਕਿਡ, ਜਿਸ ਦੇ ਕਰਕੇ ਤੁਹਾਡੇ ਜਿਹੜੇ ਪੈਰ ਹੈਗੇ ਆ ਉਹ ਸਲਿਪ ਨਹੀਂ ਕਰਨਗੇ ਔਰ ਤੁਸੀਂ ਵਾਕ ਜਿਹੜੀ ਆ ਉਹ ਕਰ ਸਕਦੇ ਹੋ ਆਰਾਮ ਦੇ ਨਾਲ। ਸੋ ਨੰਬਰ 17 ਫਰਵਰੀ 17 ਅੱਜ ਹੈਗੀ ਹੈ ਔਰ 17 ਨੰਬਰ ਕੀ ਕਹਿੰਦਾ ਹੈ, 17 ਨੰਬਰ ਕਹਿੰਦਾ ਹੈ ਕਿ ਜੋ ਇਸ ਨੰਬਰ ਦੇ ਵਿੱਚ ਜਿਨ੍ਹਾਂ ਦਾ ਅੱਜ ਜਨਮ ਹੋਇਆ ਹੈ ਉਹ ਰਿਸਪੋਂਸੀਬਲ ਹੁੰਦੇ ਨੇ, ਉਹਨਾਂ ਦੇ ਵਿੱਚ ਡਿਸਿਪਲਿਨ ਹੁੰਦਾ ਹੈਗਾ, ਉਹਨਾਂ ਦੇ ਵਿੱਚ ਸਟਰੈਂਥ ਹੁੰਦੀ ਹੈ, ਕੰਪੈਸ਼ਨ ਹੁੰਦਾ ਹੈ, ਸਪਿਰਿਚੁਅਲੀ ਯਾਨੀ ਕਿ ਅਧਿਆਤਮ ਦੇ ਵੱਲ ਉਹਨਾਂ ਦਾ ਬਹੁਤ ਖਿਆਲ ਹੁੰਦਾ ਹੈ, ਧਿਆਨ ਹੁੰਦਾ ਹੈ ਔਰ ਉਹ ਸ਼ਾਂਤੀ ਔਰ ਪਿਆਰ ਨੂੰ ਪਸੰਦ ਕਰਦੇ ਆ। ਸੋ ਕਿੰਨਾ ਕੁ ਸਹੀ ਹੈਗਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜਿਹੜੇ ਕਿ ਨੰਬਰ 17 ਦੇ ਨਾਲ ਜਿਨ੍ਹਾਂ ਦਾ ਵਿਆਹ ਹੋਇਆ, ਜਿਨ੍ਹਾਂ ਦੇ ਬੱਚੇ ਹੈਗੇ ਆ, ਕਿ ਕਿੰਨਾ ਕੁ ਇਹ ਗੱਲ ਜਿਹੜੀ ਆ ਮੈਚ ਕਰਦੀ ਹੈਗੀ ਆ। ਨੰਬਰ 17 ਯਾਨੀ ਕਿ ਟੋਟਲ 8 ਜਿਹੜਾ ਹੈਗਾ ਇਮੋਰਲਿਟੀ ਯਾਨੀ ਕਿ ਅਮਰਤਾ ਯਾਨੀ ਕਿ ਕਦੀ ਨਾ ਖਤਮ ਹੋਣ ਵਾਲਾ ਇੱਕ ਨਾਮ ਹੈਗਾ ਔਰ ਇਸ ਨਾਂ ਨੂੰ ਤੁਸੀਂ ਚਾਹ ਕੇ ਵੀ ਮਤਲਬ ਕਦੀ ਭੁਲਾ ਨਹੀਂ ਸਕਦੇ, ਮਤਲਬ ਇਹਨਾਂ ਦੀ ਪਰਸਨੈਲਿਟੀ ਇੱਦਾਂ ਦੀ ਹੁੰਦੀ ਹੈ। ਉਸ ਤੋਂ ਬਾਅਦ ਲਿਖਿਆ ਹੈਗਾ ਕਿ 17 ਯਾਨੀ ਕਿ ਟੋਟਲ ਜਿਸਦਾ 8 ਬਣਦਾ ਹੈਗਾ ਬਹੁਤ ਜ਼ਿਆਦਾ ਟਰੈਵਲ ਕਰਦੇ ਨੇ, ਬਹੁਤ ਜ਼ਿਆਦਾ ਉਹਨਾਂ ਨੂੰ ਘੁੰਮਣ ਫਿਰਨ ਦਾ ਮਤਲਬ ਮੌਕਾ ਮਿਲਦਾ ਹੈਗਾ ਉਹਨਾਂ ਦੇ ਕੰਮ ਦੇ ਜ਼ਰੀਏ ਵੀ। ਸੋ ਕਿੰਨਾ ਕੁ ਸਹੀ ਹੈਗਾ ਤੁਸੀਂ ਜਾਣ ਸਕਦੇ ਹੋ। ਜਿਹੜੇ ਵੀ ਇਸ ਨੰਬਰ ਦੇ ਵਿੱਚ ਜਿਨ੍ਹਾਂ ਦੇ ਜਨਮ ਦਿਨ ਹੈਗੇ ਨੇ ਨੰਬਰ 17 ਯਾਨੀ ਕਿ 17 ਫਰਵਰੀ ਹੈਗੀ ਹੈ, ਸੋ ਉਹ ਇਸ ਦੇ ਵਿੱਚ ਜੋ ਹੈ ਸਾਈਕਿਕ ਯਾਨੀ ਕਿ ਉਹਨਾਂ ਨੂੰ ਜਿਸ ਤਰ੍ਹਾਂ ਕਈ ਵਾਰ ਹੁੰਦਾ ਨਾ ਕਿ ਮੈਨੂੰ ਨਾ ਕੁਝ ਪਤਾ ਲੱਗ ਰਿਹਾ, ਮੈਨੂੰ ਇੱਦਾਂ ਲੱਗ ਰਿਹਾ ਕਿ ਕੁਝ ਇੱਦਾਂ ਹੋਣ ਵਾਲਾ ਆ ਜਾਂ ਇੱਦਾਂ ਕੁਝ ਗੜਬੜ ਹੋਣ ਵਾਲੀ। ਸੋ ਇਸ ਨੰਬਰ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ ਉਹਨਾਂ ਨੂੰ ਇਸ ਬਾਰੇ ਪਤਾ ਚੱਲਦਾ ਹੈਗਾ। ਉਸ ਤੋਂ ਬਾਅਦ ਕਹਿੰਦੇ ਆ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਪਰੇਸ਼ਾਨੀਆਂ ਆਉਂਦੀਆਂ ਨੇ ਪਰ
उस रब की एनर्जी जिहड़ी है पावर हैगी है इस नंबर दे नाल, क्योंकि इमोरलिटी यानी कि अमरता इस नंबर की खासियत हैगी है। सो इस करके ये नंबर जिहड़ा है वह बहुत यकीन करता अपनी किस्मत ते और जिहड़ा कभी भी हिम्मत जिहड़ी आ वह नहीं हारदे। थोड़े जे सॉफ्ट हुंदे ने, दिल दे नर्व हुंदे ने, सेंटीमेंटल हुंदे ने, यानी कि बहुत ज़्यादा किसी भी गल तो सेंटीमेंट्स यानी कि तुहाडी जिहड़ी मन दी भावनावां हैगी आ, इमोशनस हैगे आ, वह बहुत ज़्यादा इन्हां दे विच हुंदे ने। होर यह नंबर की कहिंदा हैगा कि जिहड़े कि आपां सिक्के दी एक साइड वेखदे हैगे, सो दूजा पहलू जिहड़ा हैगा जो कि 17 नंबर दे विच नैगेटिव साइड हैगी है, वो यह कह रही हैगी है कि जिहड़े स्पॉइल्ड स्पॉइल्ड यानी कि कई बार होंदा ना कि असीं बच्चे नूं बहुत ज़्यादा बिगाड़ देने आ, सो जिहड़े स्पॉइल्ड हैगे ने वो एक्सट्रीमली उन्हां दे नाल मुश्किल हैगी है रहिण दे विच, बहुत नैगेटिव एनर्जी भी उन्हां दे विच हुंदी है और उन्हां नूं टेंट्रम्स यानी कि कई बार होंदा कि तुहानूं बहुत टेंट्रम यानी कि तुसीं बहुत गल्लां बना सकते हो, बहुत एक्ट कर सकते हो, बहुत तुहानूं जिस तरह आप कहने बड़े चलित्र आते हैं। सो इस नंबर के जिहड़ी नैगेटिव साइड हैगी है वो इस नंबर के विच है, सो उस चीज़ में इंप्रूव किया जा सकता है टाइम के नाल। बहुत कैपेबल लोग ने, बहुत हार्ड वर्किंग ने, बहुत एफिशिएंट ने, सो इस नंबर दे विच जो जिन्हों का भी जन्म होया वो बहुत ग्रेट हीरो, बहुत लीडर ने। वैसे मैनू जो याद आ रहा हैगा पैरिस हिल्टन और उस तो बाद माइकल जॉर्डन, उन्हों का जिहड़ा जन्म हैगा 17 फरवरी नूं है। सो इस दे नाल ही जे इन्हों का नाम ए जे या एस तो शुरू हुंदा हैगा, ए जे या एस तो, ते ओ बहुत अमीर हुंदे ने। सो जो भी आदमी और औरतां जिहड़े हैगे ने इस नंबर दे विच जिन्हां दा जन्म होया उन्हां नूं बड़े महंगे गिफ्ट्स पसंद हैगे आ। देख लो जी, गिफ्ट तो वैसे सारे नूं पसंद हैगे आ, हुणे ताज़ा ताज़ा वैलेंटाइन होके गया, सो उस दे विच वी आईपॉड लेटेस्ट तुसीं कोई भी उन्हां नूं गिफ्ट कर सकते हो, कोई यूनीक कोई आइडियल गिफ्ट उन्हां नूं तुसीं दे सकते हैगे हो। सो कोई सलोन का वाउचर दे सकते हैगे हो। बहुत एक्सीलेंट एक्टर्स होंदे ने और पॉलिटिशियंस होंदे ने और बिजनेस पीपल होंदे ने। लो जी नंबर 17। वैसे अज दे शो दे विच तुहाडे सारिआं दे लई खास की हैगा, तुहाडे सारिआं नूं मैं दसना चाहुंदी हाँ कि बहुत सारिया चीज़ां असीं रोज़मर्रा की जिंदगी दे विच खाने आ और उन्हां दे बारे क्योंकि अज कुकिंग है सोमवार, पता है ना तुहानूं, सो उन्हां दे बारे असीं जानना जरूरी नहीं समझते। जिवें कि जे तुसीं प्लेन दे विच ट्रैवल कर रहे हो तो उस ट्रैवल दे विच मैनू बहुत पसंद आया जी जिहड़ा उन्हां दा टमैटो जूस हुंदा, स्पाइसी टमैटो हुंदा है ना, मॉट्स दा एक जिहड़ा है उत्थे मिलदा हैगा। जदों उसनों तुसी पियो तो तुहाडा मन करदा कि तुसी इसनों बहुत ज़्यादा होर पी सकते हो, एक होर कैन तुसी उन्हां नूं कहता एयर होस्टेस आई यस मैम तो तुसी एक होर कैन जिहड़ा पी लिता, पर की सानूं पता सीगा, मैनू नहीं पता सीगा कि इस दे विच बहुत ज़्यादा सोडियम हैगा। असी तो कभी ध्यान ही नहीं दिता सीगा कि सोडियम भी जिहड़ा वो ज़्यादा होना नुकसान करता है। सो नुकसान की करता हैगा किसी भी टमैटो जूस दे विच, जेकर तुसी ख्याल करोगे देखोगे सारे जिहड़े उस दे विच उस दे इनग्रीडियंट्स लिखे आ, किन्नी क खंड हैगी आ, किन्ना क लून हैगा, किन्नी क चीज़ां उस दे विच मिलाइया, किन्ने क प्रिजरवेटिवस हैगे आ, उस दे विच तुहानूं पता चलेगा कि जदों सोडियम ते गल आंदी है ते सोडियम तकरीबन 2 कैन दे विच 700 जिहड़ा हैगा वह सोडियम हुंदा है, जिस दे करके कि जहाज़ दे विच जेकर तुसी लंबी देर लई ट्रैवल कर रहे हैगे हो, 6-7 घंटे का ट्रैवल कर रहे हो, तो तुहाडे पैर जिहड़े आ उह सुज जांदे आ। सो अज तो बाद तुसी ख्याल करोगे राती तुसी खाण तो पहले, मतलब खाना सोण तो पहले जो भी खाना खाना हैगा उस दे विच सोडियम बहुत घट होना चाहिए है, जां कि लूण घट खाना चाहिए है, जिस दे करके सवेरे उठो तो तुहाडियां उंगलां हत्थां दियां पैरां दियां तुहाडे फेस ते स्वेलिंग ना होए यानी कि सुजे हुए ना हो, सो उस दे विच सब तो वड्डा जिहड़ा है एक फैक्टर बन सकता हैगा सोडियम। सो प्यार दर्शको मेरियां हो गईयां गल्लां शुरू, तुसी की कहना चाहते हो अज लाइव प्रोग्राम दे विच, तुसी की खाया, तुसी वीकेंड ते की कीता, कॉल करके दस सकते हो मैनूं। मिलदे आ छोटे जे ब्रेक तो बाद। अंबा ज्वेलर हर किसी दी पहली पसंद, वेस्टर्न ते ट्रेडिशनल ज्वेलरी दी वैरायटी दी है परमार, हर तरह दी पार्टी वेडिंग ओकेजन लई तुहानू करदा है तैयार, नाल ही अवेलेबल हन 24 कैरेट गोल्ड कॉइंस ते स्पेशल गिफ्ट्स। अंबा ज्वेलर्स 3713 74th Street जैक्सन हाइट्स न्यूयॉर्क, फोन 7186392300। Jaspreet Singh Attorney at Law. For all your immigration matters, asylum cases, deportation, family law, divorce, bankruptcy, entertainment visas, green card, etc.,
please contact the law offices of Jaspreet Singh. With over 15 years of experience, we have handled many critical cases. We have 4 offices conveniently located in New York, Fremont, Sacramento, and Fresno. For free consultation, please contact 718-533-8444, 510-657-6444, 559-271-5511, 916-372-4448. Indian Flavors Restaurant. Ithe tuhanu milega exotic Indian food. Special veg ate non-veg menu. Open 7 days a week, 11 am to 10 pm. Restaurant which parties lay special arrangements. Har roz lunch buffet 11 am to 2 pm. Special offer Valentine's Day mauke 20% off. Visit 3930 Meridian Street, Bellingham, Washington 98226. For catering needs, call. ओबामा केयर अनुसार 2014 के शुरू तो अमेरिकन्स लिए हेल्थ इंश्योरेंस कराना लाजमी कर दिता गया है। जेकर तुहानू पहलां तो ही कोई हेल्थ इशू है तद भी इंश्योरेंस कंपनी वालों इंश्योरेंस देने लई तुहानू मना नहीं किया जाएगा। पंजाब इंश्योरेंस के सर्टिफाइड एडवाइजर तुहानू सही अते वधिया प्लान लैण च पूरी मदद करनगे जिसकी कोई फीस नहीं होएगी। ओबामा केयर विच एनरोल होण दी डेडलाइन 31 मार्च 2014 है। सो अमेरिका के किसी भी शहर साडा प्रोग्राम देख रहे हो, ओबामा केयर हेल्थ इंश्योरेंस कराने लई पंजाब इंश्योरेंस के नंबर ते हुणे कॉल करो। कैलिफोर्निया दियां ट्रकिंग कंपनियां विचों इको एक तजर्बेकार ते भरोसेयोग नाम SNS ट्रकिंग जो पिछले 20 सालां तो तुहाडी सेवा करदी आ रही है। सानू कैलिफोर्निया तो फलोरिडा दे डेडिकेटेड रन लई तजर्बेकार ओनर ऑपरेटरां दी जरूरत है। लोड लाउण तो तुरंत बाद अपना पेपर वर्क दफ्तर विच जमा करवाओ ते अपना चेक लैके खुशी खुशी अपने घर नू जाओ। वधेरे जानकारी लैण लई कॉल करो भाई जी नाजर सहोता ते स्टीव ढिल्लों नू 5982788131 उत्ते। वेलकम बैक। थोड़ा जहा सोच लग गए होगे कि मैं किस बारे दसिया सीगा सोडियम की चीज़ होंदी है। थोड़ा जहा फर्क हैगा सोडियम ते लून दे विच। जिहड़ा लून हैगा वो दो चीज़ों के नाल सॉल्ट दो चीज़ों के नाल बनता हैगा जिस दे विच जिहड़ा सोडियम क्लोराइड हैगा वो तकरीबन 40% होंदा है और बाकी जिहड़ा 60% होंदा है वो सॉल्ट होंदा है। और डॉक्टर जिहड़े तुहानू कहिंदे हैगे आ कि लून तुसी बहुत एहतियात वरतनी है लून खाण दे विच, वो सिर्फ 40% का ही जिक्र होंदा है। पर लून यानी कि सॉल्ट यानी कि नमक की सानू जरूरत होंदी है जिहड़े साडे बॉडी दे मसल्स हैगे उन्होंने कॉन्ट्रैक्ट करन दे वास्ते। दूजे पासे जे आपां सोडियम की गल करिए ते हर प्रोडक्ट हरेक जिहड़ा लिक्विड हैगा जिस तरह भावें तुसी जे नारियल पानी की गल करो उस दे विच भी लिखा होंदा उस दे विच पोटैशियम होंदा। सो यह चीज़ा जदों तुसी कोई भी बॉटल पीण वाली खरीदते हो जिस दे विच ड्रिंक्स कोई भी तुहाडा मन करदा है भावें वह ग्रीन टी हैगी है भावें जूस हैगा भावें वैजीटेबल जूस हैगा उस दे विच चैक करो कि सोडियम खास तौर पर उन्हां नूं चैक करन दी जरूरत हैगी है जिन्हां नूं ब्लड प्रैशर हाई हैगा किडनी दी प्रॉब्लम्स हैगी है उन्हां नूं बहुत दिल घबरांदा हैगा। कृपा करके सोडियम एक हेल्दी इंसान नूं यानी कि एक तगड़े तंदुरुस्त बंदे नूं 2300 mg सोडियम जिहड़ा हैगा वह बहुत इनफ हैगा। पर आम इंसान नूं जिहड़ा मैक्सिमम ज़्यादा तो ज़्यादा तुसी सोडियम हैगा वह 1500 mg जिहड़ा वह खा सकते हो। पर कोशिश करो कि तुसी इनग्रीडियंट्स चैक करो। मैं दस्या सी ना तुहानू कि तुसी खंड किन्नी क खानी हैगी है, एक तुसी कोल्ड ड्रिंक पी रहे हो उस दे विच 27 ग्राम तो लैके 35 ग्राम तक शुगर होंदी है। सो यह सारिया चीज़ा अजकल बहुत आम बन गई ने। मैं चाहनी हाँ कि खास तौर पर जिहड़े तुसी बुजुर्ग हो जिहड़े इंटरनेट पर नहीं जा सकते हैगे हो उन्हां नूं थोड़ी जी इन्फॉर्मेशन जरूर दी जाए। सो प्रोग्राम दे विच देखते हैं कौन शामिल होए ने। सत श्री अकाल जी।
ਹਾਂਜੀ ਬੇਟਾ ਸ਼ੈਰੀ ਜੀ ਸਤਿ ਸ੍ਰੀ ਅਕਾਲ। ਪੁਰਸ਼ੋਤਮ ਅੰਕਲ ਸਤਿ ਸ੍ਰੀ ਅਕਾਲ, ਕੀ ਹਾਲ ਹੈ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਆ ਸੋਡੀਅਮ ਪਰੋਂ ਤੁਸੀਂ ਦੱਸ ਰਹੇ ਹੋ ਬੇਟਾ, ਜਿਹੜੀਆਂ ਚਿਪਸਾਂ ਚੁਪਸਾਂ ਅੱਜ ਕੱਲ੍ਹ ਚੱਲੀਆਂ ਨੇ। ਬਹੁਤ ਜ਼ਿਆਦਾ ਅੰਕਲ, ਥੈਂਕ ਯੂ ਸੋ ਮਚ, ਤੁਸੀਂ ਚਿਪਸ ਐਡ ਕਰ ਦਿੱਤੇ। ਹਾਂਜੀ ਹਾਂਜੀ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਡੀਅਮ ਹੁੰਦਾ ਹੈ, ਕਿਉਂਕਿ ਵੇਖੋ ਜਦੋਂ ਕੋਈ ਚਿਪਸ ਖਾਂਦਾ ਹੈ ਤੇ ਉਸ ਤੋਂ ਕੋਈ ਵੀ ਡਰਿੰਕ ਪੀ ਲਵੇ ਨਾ ਤੇ ਉਹਨੂੰ ਭਾਉ ਆ ਸਕਦਾ ਹੈ। ਬਿਲਕੁਲ ਆ ਸਕਦਾ ਹੈ, ਹਾਂਜੀ ਬਿਲਕੁਲ ਠੀਕ ਹੈ। ਇਸ ਕਰਕੇ ਜਿਹੜੇ ਆ ਪੋਟੈਟੋ ਤੋਂ ਬਣੇ ਨੇ ਚਿਪਸਾਂ ਬਣੀਆਂ ਨੇ ਜਾਂ ਹੋਰ ਕੋਈ ਜਿਹੜੇ ਲਿਕੁਇਡ ਜਿਵੇਂ ਇਹ ਮਸ਼ਰੂਮ ਦੱਸਦੇ ਨੇ ਖਾਣ ਵਾਲੀਆਂ ਵਿੱਚ ਪੈਕਿੰਗ ਜੇ ਬੰਦ ਹੁੰਦੀਆਂ ਨੇ ਉਹਦੇ ਵਿੱਚ ਵੀ ਬਹੁਤ ਸੋਡੀਅਮ ਹੁੰਦੀ ਹੈ। ਉਹਦੇ ਵਿੱਚ ਵੀ ਬਹੁਤ ਸੋਡੀਅਮ ਹੁੰਦੀ ਹੈ, ਹਾਂਜੀ ਹਾਂਜੀ। 1500 ਤੋਂ ਜ਼ਿਆਦਾ ਜਿਵੇਂ ਵੱਧ ਤੋਂ ਵੱਧ ਵੀ ਜੇ ਤੁਸੀਂ ਦਿਨ 'ਚ ਖਾਣਾ ਤੇ ਇੱਕ ਪੈਕਟ ਵੱਧ ਤੋਂ ਵੱਧ ਆ ਛੋਟਾ ਜਿਹੜਾ ਹੈ ਉਹ ਚਿਪਸਾਂ ਚੁਪਸਾਂ ਦਾ ਕਿਸੇ ਤਰੀਕੇ ਦੀ ਚਿਪਸ ਉਹਦੇ ਤੇ ਵੇਖੋ 1500 ਸੋਡੀਅਮ ਲਿਖਿਆ ਹੁੰਦਾ। ਬਿਲਕੁਲ ਠੀਕ ਹੈ ਅੰਕਲ, ਉਨਾ ਹੀ ਬਹੁਤ ਹੁੰਦਾ ਹੈ। ਬਸ ਸੋਡਾ ਨਾ ਪੀਓ, ਠੰਡਾ ਪਾਣੀ ਪੀਓ, ਤੁਸੀਂ ਪੌਂ ਜਾਂ ਚੱਕਰਾਂ ਤੋਂ ਬਚ ਸਕਦੇ ਹੋ। ਬਿਲਕੁਲ ਠੀਕ ਹੈ, ਪੌਂ ਜਾਂ ਚੱਕਰਾਂ ਤੋਂ। ਔਰ ਲੋਕੀ ਦੇਖੋ, ਪਿਛਲੀ ਵਾਰ ਦੱਸਿਆ ਸੀ ਨਾ ਹਾਂਜੀ ਦੀ ਟੇਕ, ਹਾਂਜੀ ਜੋ ਬਾਲ ਸਾਹਿਬ ਦੱਸ ਰਹੇ ਸੀ, ਮੇਰੀ ਮਾਤਾ ਜਾਂ ਦਾਦੀ 100 ਸਾਲ ਦੇ ਸਾਰੇ ਨਹੀਂ ਖਾ ਕੇ 100 ਸਾਲ ਦੇ ਹੋ ਸਕਦੇ, ਹੁਣ ਤਾਂ ਲਿਮਿਟ ਹੀ 60 ਸਾਲ ਤੇ ਆਣ ਕੇ ਅੜ ਗਈ, ਪਹਿਲਾਂ ਦਾ ਵੀ ਕੋਈ ਹੁੰਦਾ ਹੈ। ਸਹੀ ਗੱਲ ਹੈ ਅੰਕਲ ਜੀ, ਬਿਲਕੁਲ ਠੀਕ। ਸਾਡੇ ਫੂਡ ਹੀ ਇਹ ਹੁੰਦੇ ਜਾਂਦੇ ਨੇ, ਹਾਂਜੀ। ਅੱਗੇ ਅਸੀਂ ਘਰਾਂ ਦੇ ਵਿੱਚ ਬਣਾਏ ਹੋਏ ਆਪਦੇ ਬਣਾਏ ਆਪਦਾ ਦੁੱਧ ਆਪਦਾ ਮੱਖਣ ਉਹਨੂੰ ਰਿੜਕ ਕੇ ਖਾਂਦੇ ਸਾਂ, ਮੱਖਣ ਵੀ ਤੁਸੀਂ ਆਰਟੀਫੀਸ਼ੀਅਲ ਲੈਂਦੇ ਹੋ ਤੇ ਜਿਹੜੀ ਲਿਖਿਆ ਦਾ ਸਾਲਟ ਵਿਦਆਊਟ ਸਾਲਟ। ਹਾਂ, ਸਾਲਟ ਵਿਦਆਊਟ ਸਾਲਟ, ਬਿਲਕੁਲ ਠੀਕ। ਹਾਂਜੀ, ਪਹਿਲੇ ਥੋੜੀ ਸੀਗਾ, ਪਹਿਲੇ ਕੋਈ ਧਿਆਨ ਹੀ ਨਹੀਂ ਕਰਦਾ ਸੀ। ਹਾਂਜੀ ਹਾਂਜੀ, ਆ ਇਸ ਗੱਲਾਂ ਵੱਲੇ ਕੋਈ ਧਿਆਨ ਹੀ ਨਹੀਂ ਸੀ ਲੈਂਦਾ। ਹੁਣ ਜਿਵੇਂ ਜਿਵੇਂ ਸਿਹਤਾਂ ਨੂੰ ਚੰਗੀ ਰੱਖਣ ਦੀ, ਨਰੋਈ ਰੱਖਣ ਦੀ, ਯਾਦਾਸ਼ਤ ਠੀਕ ਰੱਖਣ ਦੀ, ਇਹ ਨੀ ਹੋ ਸਕਦਾ ਖਾਈ ਜਾਓ ਤੁਸੀਂ 100 ਸਾਲ ਵੀ ਜਿਉਂ ਜਾਓ, ਇਹ ਕੋਈ ਗੱਲ ਨੀ। ਪਰ ਆਪਦੀ ਸੇਫਟੀ ਲਈ, ਆਪਦੀ ਸਿਹਤ ਨੂੰ ਠੀਕ ਰੱਖਣ ਲਈ, ਅਗਾਂਹ ਕਿਸੇ ਰੋਗ ਤੋਂ ਬਚਣ ਲਈ ਤੁਹਾਨੂੰ ਇਹ ਜ਼ਰੂਰੀ ਹੈ। ਬਿਲਕੁਲ ਠੀਕ ਹੈ ਅੰਕਲ, ਬਹੁਤ ਚੰਗਾ ਤੁਸੀਂ ਸਾਰਿਆਂ ਦੇ ਨਾਲ ਇਹ ਮੈਸੇਜ ਸ਼ੇਅਰ ਕੀਤਾ। ਵੈਸੇ ਮੈਂ ਹੋਰ ਵੀ ਦੂਸਰੀ ਇੱਕ ਗੱਲ ਮੇਰਾ ਹੀ ਆ, ਤੁਹਾਡਾ ਨਾ ਡੈਟ ਕੌਣ ਤੇ ਦੱਸਿਆ ਜੇ ਤੁਹਾਡਾ ਕੀ ਐਡਰੈਸ ਹੈ, ਤੁਹਾਨੂੰ 2 ਫੋਟੋ ਮੇਲ ਲੱਗਾ ਕਰਨਾ ਹੋ ਜੀ। ਐਬਸੋਲਿਊਟਲੀ, ਮੇਰਾ ਈਮੇਲ ਐਡਰੈਸ ਹੈਗਾ ਪਿਆਰੇ ਦਰਸ਼ਕੋ, sherrid@getpunjabi.tv sherry sherry d d for datta and @getpunjabi.tv ਨੇ ਤੁਹਾਡੇ ਆ ਟੀਵੀ ਦੇ ਸਕਰੀਨ ਤੇ ਆ ਜਾਏਗਾ ਨਾ, ਫਿਰ ਬੜਾ ਈਜ਼ੀ ਹੋ ਜਾਂਦਾ ਉਹ। ਬਸ ਅੰਕਲ ਗੱਲ ਕਰਦੇ ਕਰਦੇ ਤੁਸੀਂ ਵੇਖਦੇ ਰਹੋ, ਤੁਹਾਡੀ ਸਕਰੀਨ ਤੇ ਹੁਣੇ ਆ ਜਾਏਗਾ। ਠੀਕ ਹੈ ਠੀਕ ਹੈ ਠੀਕ ਹੈ। ਚਲੋ ਮੈਂ ਤਾਂ ਇਹਨੇ ਬੇਟਾ ਦੱਸਣਾ ਸੀ, ਵੇਖੋ ਚੰਗੀ ਸਿਹਤ ਰੱਖਣੀ ਜਿਵੇਂ ਤੁਸੀਂ ਦੱਸਦੇ ਹੋ, ਇਹ ਸੋਡੀਅਮ ਤੋਂ ਬਚੋ, ਤੁਸੀਂ ਤਾਜ਼ਾ ਫੂਡ ਖਾਓ, ਫਰੈਸ਼ ਦੂਜੀ ਇਹ ਵੀ ਬੇਟਾ ਜਿਹੜਾ ਭੁੱਖ ਰੱਖ ਤੇ ਵੀ ਤੁਸੀਂ ਖਾਣੇ ਨੂੰ ਖਾਣਾ ਨਾ, ਇਹ ਵੀ ਇੱਕ ਸਿਹਤ ਦੀ ਨਿਸ਼ਾਨੀ ਹੈ। ਬਿਲਕੁਲ ਠੀਕ ਹੈ, ਕਦੀ ਵੀ ਕੋਈ ਵੀ ਫੂਡ ਕਿਤੇ ਵੀ ਜਾ ਕੇ ਖਾਂਦੇ ਹੋ, ਕਦੀ ਵੀ ਪੇਟ ਭਰ ਕੇ ਨਾ ਖਾਓ। ਨਾ ਖਾਓ, ਬਿਲਕੁਲ ਠੀਕ ਹੈ, ਕਿ ਕਦੀ ਵੀ ਦਾ ਤੁਨ ਤੁਨ ਕੇ ਖਾਣ ਦੀ ਲੋੜ ਨਹੀਂ ਹੈਗੀ, ਥੋੜਾ ਜਿਹਾ ਬੈਲੈਂਸ ਖਾਣਾ ਖਾਓ। ਹਾਂਜੀ ਹਾਂ, ਬੈਲੈਂਸ ਖਾਣਾ ਖਾਓ। ਵੀ ਉਹ ਖੇਤਾਂ 'ਚ ਕੰਮ ਕਰਦਾ ਸੀ, ਕੋਈ ਲੰਘਦਾ ਸੀ ਡਾਕਟਰ, ਉਹਨੇ ਵੇਖ ਲਿਆ ਵੀ ਜੱਟ ਆ, ਕੁਝਾ ਕੁ ਨੇ ਲੱਸੀ ਦਾ ਪੀ ਲਿਆ, ਜਿੰਨੀਆਂ ਕੁ ਰੋਟੀਆਂ ਆਈਆਂ ਸੀ 500 ਉਹ ਵੀ ਖਾ ਲਿਆ। ਉਹਨੇ ਆਖਿਆ ਭਾਈ ਉੱਤੋਂ ਫੇਰ ਤੋਂ ਲੱਗਣਾ ਪੀ, ਕਿੱਥੇ ਉਹਨੇ ਕਿਹਾ ਜੀ ਮੈਂ ਢਿੱਡ ਦਾ ਭਰ ਲਿਆ ਰੋਟੀਆਂ, ਇਹ ਆਪੇ ਵਿੱਤਾਂ ਵੁੱਤਾਂ 'ਚ ਮਰ ਜਾਏਗਾ। ਉਹਦਾ ਕਾਰਨ ਇਹ ਹੁੰਦਾ ਸੀ, ਆਪਾਂ ਹੱਥੀ ਮਿਹਨਤ ਜ਼ਿਆਦਾ ਕਰਦੇ, ਮਿਹਨਤ ਜ਼ਿਆਦਾ ਕਰਦੇ ਸੀਗੇ, ਹੁਣ ਖਾਂਦੇ ਜ਼ਿਆਦਾ ਹੈਗੇ ਆ, ਮਿਹਨਤ ਘੱਟ ਹੋ ਗਈ ਹੈ, ਸਰੀਰ ਨੂੰ ਮੁੜਕਾ ਆਉਣਾ ਹੈ, ਸਰੀਰ ਦਾ ਜ਼ੋਰ ਲੱਗਣਾ ਹੈ, ਪਸੀਨਾ ਆਉਣਾ ਹੈ। ਵੇਖੋ ਜੀ ਹੱਥਾਂ ਨਾਲ ਆਪਾਂ ਕਈ ਚਲਾਉਣੇ ਆ ਨਾ, ਇਸ ਕੱਲਿਆ ਨੀ ਵੀ ਤੁਹਾਡੀ ਸ਼ੋਲਡਰ ਦੀ ਵਰਜਿਸ਼ ਹੁੰਦੀ, ਤੁਹਾਡੀ ਬੈਕ ਦੀ ਵੀ ਵਰਜਿਸ਼ ਹੋ ਰਹੀ ਹੈ, ਤੁਹਾਡੇ ਅੰਦਰ ਕਿਡਨੀਆਂ ਦੀ ਵਰਜਿਸ਼ ਹੋ ਰਹੀ ਹੈ, ਤੁਹਾਡੇ ਅੰਦਰ ਜਿਹੜੀ ਲੀਵਰ ਵਾਲੀ ਚੱਕੀ ਉਹਦੀ ਵਰਜਿਸ਼ ਹੋ ਰਹੀ ਹੈ, ਤੁਹਾਡੀਆਂ ਜਿਹੜੀਆਂ ਖੁੱਚਾਂ ਨੇ ਪਿੰਗਣੀਆਂ ਨੇ ਉਹਨਾਂ ਦੀ ਵਰਜਿਸ਼ ਹੋ ਰਹੀ ਹੈ, ਈਵਨ ਤੁਹਾਡੇ ਦਿਮਾਗ ਦੇ ਵਿੱਚ ਨਾੜਾਂ ਨੇ ਜਿਹੜੀ ਉਹਨਾਂ ਦੀ ਵੀ ਵਰਜਿਸ਼ ਹੋ ਰਹੀ ਹੈ, ਜੋ ਲੱਗਦਾ ਹੋ ਰਹੀ ਹੈ। ਬਿਲਕੁਲ ਠੀਕ ਹੈ, ਹਾਂਜੀ। ਅੱਜ ਆਪਾਂ ਅੱਜ ਹੁਣ ਦੇ ਜ਼ਮਾਨੇ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਜਿਵੇਂ ਆਉਂਦੇ ਨਾ ਸੌਫਟ ਬਾਵੇ ਬਣ ਗਏ, ਸੌਫਟ ਬਣ ਗਏ ਅੰਕਲ, ਜਦੋਂ ਨਿਕਲਣਾ ਤਾਂ ਵੀ ਗੱਡੀ ਦੇ ਵਿੱਚ ਜੇ ਆਉਣਾ ਤੇ ਗਰਮੀ ਲੱਗਦੀ ਤਾਂ ਵੀ ਅੰਕਲ ਗੱਡੀ ਦੇ ਵਿੱਚ। ਅੰਕਲ ਸੁਣੋ, ਅੰਕਲ ਸੁਣੋ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਪਤਾ ਕੀ ਹੋ ਗਿਆ, ਅਸੀਂ ਸਰੀਰ ਤੋਂ ਬਣ ਗਏ ਬਾਵੇ ਪਰ ਦਿਮਾਗ ਤੋਂ ਸ਼ਾਤਿਰ ਹੋ ਗਏ। ਦਿਮਾਗ ਦੇਖੋ ਦੁਨੀਆ ਦੇ ਕਿੰਨੇ ਤੇਜ਼ ਹੈਗੇ ਆ। ਦਿਮਾਗ ਸ਼ਾਤਰ ਹੋ ਗਏ, ਆਪਣਾ ਮਤਲਬ ਕੱਢਣਾ ਆ ਗਿਆ, ਝੂਠ ਬੋਲਨੇ ਆ ਗਏ, ਟ੍ਰਿਕਸ ਖੇਡਣੀਆਂ ਆ ਗਈਆਂ, ਰੋਣਾ ਝੂਠਾ ਆ ਗਿਆ, ਐਕਟਿੰਗ ਕਰਨੀ ਆ ਗਈ, ਮਾਈ ਗੋਡ ਹਰ ਕੋਈ ਐਕਟਰ ਬਣ ਗਿਆ। ਸੋ ਬਹੁਤ ਬਹੁਤ ਸ਼ੁਕਰੀਆ ਅੰਕਲ, ਥੈਂਕ ਯੂ ਸੋ ਮਚ। ਥੋੜਾ ਜਿਹਾ ਸਾਵਧਾਨ ਹੋ ਜਾਵੋ, ਦੁਨੀਆ ਬਹੁਤ ਤੇਜ਼ ਹੈਗੀ ਹੈ, ਭਾਵੇਂ ਛੋਟਾ ਬੱਚਾ ਹੈਗਾ, ਭਾਵੇਂ ਕੋਈ ਕੁੜੀ ਹੈਗੀ ਹੈ, ਭਾਵੇਂ ਕੋਈ ਜਵਾਨ ਮੁੰਡਾ ਹੈਗਾ। ਅੱਜ ਕੱਲ੍ਹ ਦੇਖੋ ਤੁਸੀਂ ਸੜਕਾਂ ਦੇ ਕਿਨਾਰੇ 'ਤੇ ਨਾ
ਉਹ ਭੀਖ ਮੰਗਣ ਵਾਲੇ ਜਿਹੜੇ ਆ ਜਵਾਨ ਮੁੰਡੇ ਕੁੜੀਆਂ ਇੱਥੇ ਨਿਊਯਾਰਕ ਵਿਖੇ ਉਹ ਤੁਹਾਨੂੰ ਵੇਖਣ ਨੂੰ ਮਿਲਣਗੇ। ਉਹਨੇ ਲਿਖਿਆ ਹੋਇਆ ਹੋਮਲੈਸ ਔਰ ਸ਼ਾਮ ਤੱਕ ਕਿੰਨੇ ਪੈਸੇ ਉਹ ਕਮਾ ਕੇ ਘਰ ਚਲੇ ਜਾਂਦੇ ਆ। ਉਸ ਤੋਂ ਬਾਅਦ ਉਹ ਨਸ਼ਾ ਕਰਦੇ ਨੇ, ਉਹਨਾਂ ਦਾ ਕੋਈ ਲਾਈਫ ਸਟਾਈਲ ਨਹੀਂ, ਕੋਈ ਪੜ੍ਹਾਈ ਨਹੀਂ। ਕਈ ਵਾਰ ਲਿਖਿਆ ਹੁੰਦਾ ਮੈਨੂੰ ਪੈਸੇ ਚਾਹੀਦੇ ਆ ਮੇਰੀ ਪੜ੍ਹਾਈ ਦੇ ਵਾਸਤੇ, ਮੈਨੂੰ ਕਿਸੇ ਚੀਜ਼ ਵਾਸਤੇ। ਸੋ ਆਪਾਂ ਇਹਨਾਂ ਗੱਲਾਂ ਨੂੰ ਨਹੀਂ ਸੋਚਦੇ ਹੈਗੇ, ਪਰ ਕਿਤੇ ਨਾ ਕਿਤੇ ਇਨਸਾਨੀਅਤ ਹਜੇ ਵੀ ਖਤਮ ਨਹੀਂ ਹੋਈ ਹੈ। ਸੋ ਜਿਹੜੇ ਕਿ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਸ਼ਾਤਿਰਗਿਰੀਆਂ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰਦੇ ਨੇ, ਉਹ ਬਿਲਕੁਲ ਇਸ ਗੱਲ ਨੂੰ ਨਾ ਭੁੱਲਣ ਕਿ ਜਦੋਂ ਸੱਚ ਸਾਹਮਣੇ ਆਉਂਦਾ ਹੈਗਾ ਤਾਂ ਉਹ ਬਹੁਤ ਡਰਾਵਨਾ ਹੁੰਦਾ ਹੈ। ਸੋ ਇਸ ਕਰਕੇ ਆਪਣੀ ਕੋਸ਼ਿਸ਼ਾਂ ਨੂੰ ਜਿਹੜਾ ਉਹ ਥੋੜ੍ਹਾ ਜਿਹਾ ਸੋਚ ਸਮਝ ਕੇ ਕਰਨਾ ਚਾਹੀਦਾ। ਓਕੇ ਜੀ, ਨੈਕਸਟ ਕਾਲ। ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਬੜੀ ਮਿੱਠੀ ਜੀ ਆਵਾਜ਼ ਹੈਗੀ ਹੈ। ਦੀਦੀ ਮੈਂ ਹਰਪ੍ਰੀਤ ਬੋਲ ਰਹੀ ਹਾਂ ਅਲਬਾਮਾ ਤੋਂ। ਓਕੇ ਹਰਪ੍ਰੀਤ ਜੀ, ਕੀ ਹਾਲ ਹੈ? ਠੀਕ ਹੈ ਦੀਦੀ। ਮੈਂ ਪੁੱਛਣਾ ਸੀਗਾ ਕਿ ਜਿਹੜਾ ਸੋਡੀਅਮ ਹੁੰਦਾ ਹੈ ਕਿ ਉਹ ਸਾਲਟ ਹੀ ਹੈ, ਜਿੱਦਾਂ ਫਾਸਟ ਦੇ ਵਿੱਚ ਆਪਾਂ ਕੋਈ ਦੁੱਧ ਪੀਂਦੇ ਹਾਂ ਜਾਂ ਕਿੱਦਾਂ ਮੰਡੇ ਫਾਸਟ ਰੱਖਦੇ ਹਾਂ, ਸਾਰੇ ਦਰਸ਼ਕਾਂ ਨੂੰ ਦੱਸ ਦਿਆਂ, ਜਿਹੜੀ ਟਮੈਟੋ ਸੌਸ ਹੁੰਦੀ ਹੈ ਨਾ, ਟਮੈਟੋ ਕੈਚਅਪ, ਉਸ ਦੇ ਵਿੱਚ ਸੋਡੀਅਮ ਹੁੰਦਾ। ਉਸ ਤੋਂ ਬਾਅਦ ਜਿਹੜੇ ਆਪਾਂ ਸੂਪਸ ਪੀਂਦੇ ਹਾਂ ਉਸ ਦੇ ਵਿੱਚ ਸੋਡੀਅਮ ਹੁੰਦਾ, ਜਿਹੜੇ ਅਸੀਂ ਅਚਾਰ ਖਾਂਦੇ ਹਾਂ। ਖਾਸ ਤੌਰ 'ਤੇ ਪਤਾ ਸੋਡੀਅਮ ਦੀ ਗੱਲ ਮੇਰੇ ਦਿਮਾਗ 'ਚ ਕਿਵੇਂ ਆਈ ਹੈਗੀ ਆ ਤੁਹਾਨੂੰ ਦੱਸਦੀ ਹੈਗੀ ਹਾਂ। ਵੀਕਐਂਡ 'ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਆਪਣੇ ਭਰਾ ਭਰਜਾਈ ਕੋਲ ਜਾਣਾ ਹੈਗਾ। ਸੋ ਜੀ, ਉੱਥੇ ਉਹਨਾਂ ਨੇ ਨਾ ਹਰੀਆਂ ਮਿਰਚਾਂ ਦਾ ਅਚਾਰ ਰੈਡੀਮੇਡ ਹੈਗਾ। ਅੱਜ ਕੱਲ੍ਹ ਟਾਈਮ ਨਹੀਂ ਹੈ ਵੀ ਸਾਡੇ ਕੋਲ ਅਚਾਰ ਬਣਾਉਣ ਦਾ ਘਰ ਵਿੱਚ। ਉਹ ਬੜਾ ਸਵਾਦ ਅਚਾਰ ਹੈ, ਅਸੀਂ ਨਾ ਇੱਕ ਰੋਟੀ ਫਾਲਤੂ ਹਮੇਸ਼ਾ ਖਾ ਜਾਂਦੇ ਹਾਂ। ਔਰ ਜਿਹੜੀ ਮੇਰੀ ਭਰਜਾਈ ਹੈਗੀ ਹੈ, ਦੀਦੀ ਖਾ ਲਓ, ਦੀਦੀ ਖਾ ਲਓ, ਇੱਕ ਰੋਟੀ ਔਰ ਕੁਛ ਨਹੀਂ ਹੋਤਾ, ਆਪ ਬੜਾ ਖਿਆਲ ਕਰਦੇ ਹੋ ਜ਼ਿਆਦਾ। ਲਓ ਜੀ, ਉੱਥੇ ਜਾ ਕੇ ਸਾਰੀ ਕਸਰ ਪੂਰੀ ਹੋ ਜਾਂਦੀ ਹੈ। ਸੋ ਜੀ, ਅਚਾਰ ਬੜੇ ਸਵਾਦ ਦੇ ਨਾਲ, ਚਾਰ ਚਾਰ ਮਿਰਚਾਂ ਖਾ ਲਿੱਤੀਆਂ, ਵੈਸੇ ਉਹਦੇ ਨਾਲ ਢਿੱਡ ਅਪਸੈਟ, ਜੀਭ ਦਾ ਸਵਾਦ ਕੀ ਕਰੇ ਇਨਸਾਨ, ਹੈ ਨਾ, ਅਸੀਂ ਵੀ ਇਨਸਾਨ ਹੈਗੇ ਹਾਂ। ਉਹ ਮਿਰਚਾਂ ਖਾ ਕੇ ਨਾ ਸਵੇਰੇ ਮੈਂ ਇੱਕਦਮ ਰਿਅਲਾਈਜ਼ ਕੀਤਾ ਕਿ ਮੇਰੀਆਂ ਨਾ ਉਂਗਲਾਂ, ਮੈਨੂੰ ਰਿੰਗਸ ਦਾ ਬਹੁਤ ਸ਼ੌਕ ਹੈਗਾ, ਮੈਂ ਕੋਈ ਉਹ ਨਹੀਂ ਪਾਏ ਹੈਗੇ, ਸਟੋਨ ਸਟੂਨ ਨਹੀਂ ਨਾ ਦੇ ਪਾਏ, ਵੈਸੇ ਬਹੁਤ ਸ਼ੌਕ ਹੈਗਾ। ਸੋ ਦੇਖਿਆ ਮੈਂ ਅਤੇ ਮੇਰੀਆਂ ਨਾ ਅੰਗੂਠੀਆਂ ਜਿਹੜੀਆਂ ਮੈਂ ਅਕਸਰ ਉਹਨਾਂ ਨੂੰ ਸਾਫ਼ ਕਰਦੀ ਹਾਂ, ਮੈਂ ਉਤਰਨ ਨਾ। ਮੈਂ ਕਿਹਾ ਕੀ ਹੋ ਗਿਆ ਰੂਪਮ, ਗੱਲ ਸੁਣ, ਕੀ ਹੋਇਆ ਮੇਰੀ ਉਂਗਲਾਂ ਨੂੰ? ਕਹਿੰਦੀ ਦੀਦੀ ਹੋਰ ਖਾਓ, ਰਾਤੀ ਜਿਹੜਾ ਤੁਸੀਂ ਅਚਾਰ ਖਾਇਆ। ਓ ਮਾਈ ਗੋਡ, ਮੈਂ ਕਿਹਾ ਮੇਰੇ ਚੰਗੇ ਭਲੇ ਦੇ, ਮੈਂ ਕਹਿੰਦੀ ਹਾਂ ਕਿ ਮੈਨੂੰ ਮਤਲਬ ਕੋਈ ਬਹੁਤ ਜ਼ਿਆਦਾ ਹੈਲਥ ਪ੍ਰੋਬਲਮ ਨਹੀਂ ਹੈ, ਥੋੜ੍ਹੀ ਬਹੁਤ ਹੁੰਦੀ ਹੈ, ਅਤੇ ਮੇਰਾ ਇਹ ਹਾਲ ਹੈਗਾ, ਅਤੇ ਵਿਚਾਰੇ ਬਜ਼ੁਰਗ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਰਾਤੀ ਐਨ ਅਚਾਰ ਅਤੇ ਚਟਨੀਆਂ ਅਤੇ ਸਭ ਕੁਝ ਜ਼ਿਆਦਾ ਖਾ ਰਹੇ ਹੈਗੇ ਆ, ਉਹਨਾਂ ਦੇ ਵਿਚਾਰੇ ਸਵੇਰੇ ਕਿੰਨਾ ਮੁਸ਼ਕਲ ਹਾਲ ਹੁੰਦਾ ਹੋਣਾ। ਸੋ ਥੋੜ੍ਹਾ ਜਿਹਾ ਖਿਆਲ ਕਰੋ ਇਸ ਚੀਜ਼ ਦਾ। ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। चाय? ये सब तुम शाही पुलाव के लिए कर रहे हो ना? बना दो ना प्लीज। 49 साल से रोज यही तो खा रहे हो। श्री लाल महल है तो 49 साल कट गए, वरना 49 दिन भी काटने मुश्किल होते। जाओ, नहीं बनाती मैं तुम्हारा शाही पुलाव। बना दो ना प्लीज डार्लिंग। 49 के 50 भी तो करने हैं। गोल्डन जुबिली मनानी है ना। खुशबूदार लंबे दाने वाला श्री लाल महल एम्पायर बासमती राइस। दादी, वाओ, शाही पुलाव, लगता है इस बार दादाजी अपनी एनिवर्सरी नहीं भूले। क्यों? बिल्कुल नहीं भूला। श्री लाल महल एम्पायर बासमती राइस, खिले खिले दाने, खिले खिले आप। flymecheap.com फोन करो वर्ल्ड विच किते भी सर, डिस्काउंटेड एयरफेयर प्राइसेस ते साडे कोल मिलेगी इनफॉरमेशन हर लीडिंग एयरलाइन दी फ्लाइट्स दी, 18 मिलियन एक्सक्लूसिव फ्लाइट डील्स दुनिया दे किसे भी कोने ले, जिस विचो तुसी चूज कर सकदे हो बेस्ट फेयर डील। 24/7 कस्टमर सर्विस साडे टोल फ्री नंबर ते 855-359-4878। विजिट करो सहारा टूर्स एंड ट्रेवल्स, 13222 रॉकवे बुलेवर्ड, साउथ ओजन पार्क, न्यूयॉर्क 11420। सुपना चाहे शानदार कार दा होवे या ऑफिस दा, सच करता है सहारा कंस्ट्रक्शन, जिथे रेजिडेंशियल, कमर्शियल, न्यू हाउस कंस्ट्रक्शन, मॉडिफिकेशन,
फ्रेमिंग, एक्सटेंशन, डॉर्मर, रेनोवेशन, इंटीरियर या एक्सटीरियर हर तरह की सुविधा अवेलेबल है। साडा पता है 253-12-85 एवेन्यू, बेल रोज, नाय 11426। और जानकारी ले 102 फैमिली कस्टमाइज्ड हाउसेस ले अते फ्री एस्टीमेट ले तुसे सानू कॉल भी कर सकते हो। कॉन्टैक्ट नंबर 7188316970 एंड 7182855945। इना नंबर्स ते तुसे फ्री एस्टीमेट ले भी कॉल कर सकते हो। बनाइए आओ गुरु की काशी चलिए अपना जीवन सफल बनाइए अपना जीवन सफल बनाइए। वेलकम बैक जी। दिन सोमवार कुकिंग दियां हो रही ने गल्लां पर हले तक कुकिंग दी कोई रेसिपी शेयर नहीं हुई। साडे नाल जुड़ चुके ने बल साहब। बल साहब सत श्री अकाल। सत श्री अकाल जी। जी शेरी जी बहुत बहुत धन्यवाद ਤੁਹਾਡਾ ਜੀ ਤੁਸੀਂ ਪ੍ਰੋਗਰਾਮ ਲੈ ਕੇ ਆਏ ਏਡੇ ਏਡੇ ਵਧੀਆ ਪ੍ਰੋਗਰਾਮ ਨਵੇਂ ਨਵੇਂ ਸਿੱਖਿਆ ਦਿੰਦੇ ਸਾਰੇ। ਨਹੀਂ ਬਲ ਸਾਹਿਬ ਪਤਾ ਕੀ ਦਰਸਲ ਜੋ ਮੇਰੀ ਆਡੀਅנס ਹੈਗੀ ਆ ਨਾ ਉਹ ਟੀਨੇਜਰ ਬੱਚੇ ਹੋਣ ਤੇ ਉਹ ਮੇਰੇ ਤੋਂ ਹੀ ਇੰਨੇ ਸਵਾਲ ਪੁੱਛਣ ਸ਼ਾਇਦ ਮੈਨੂੰ ਉਹਨਾਂ ਦੇ ਜਵਾਬ ਨਾ ਆਉਂਦੇ ਹੋਣ। ਪਰ ਜੋ ਮੇਰੀ ਆਡੀਅੰਸ ਹੈਗੀ ਆ ਉਹ ਸਾਰੇ ਮਤਲਬ ਇੰਨੇ ਕੁ ਪਰਿਵਾਰ ਵਾਲੇ ਬਜ਼ੁਰਗ ਹੈਗੇ ਆ ਔਰ ਮੇਰੀ ਹਮ ਉਮਰ ਜਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਸਹੇਲੀਆਂ ਨੇ। ਸੋ ਮੇਰਾ ਦਿਲ ਕਰਦਾ ਜੇ ਮੈਨੂੰ ਮਤਲਬ ਮੈਂ ਕਹਿੰਦੀ ਹਾਂ ਮੈਨੂੰ ਕਾਫੀ ਨੌਲੇਜ ਹੋ ਜਾਂਦੀ ਸਿੱਖਦੇ ਸਿੱਖਦੇ ਅਤੇ ਕਿਉਂ ਨਾ ਮੈਂ ਸਾਰਿਆਂ ਨਾਲ ਸ਼ੇਅਰ ਕਰਾਂ। ਵੱਖਰਾ ਕੁਝ ਵੀ ਨਹੀਂ ਹੈ, ਸਾਰੀ ਇਨਫੋਰਮੇਸ਼ਨ ਇੰਟਰਨੈਟ 'ਤੇ ਹੈ। ਪਰ ਇਹ ਕਿ ਜਦੋਂ ਸਾਨੂੰ ਸੁਣਨ ਨੂੰ ਮੈਨੂੰ ਚੰਗਾ ਲੱਗਦਾ ਅਤੇ ਮੈਂ ਉਮੀਦ ਕਰਦੀ ਹਾਂ ਕਿ ਪ੍ਰੋਗਰਾਮ ਦੇ ਵਿੱਚ ਵੀ ਕੁਝ ਨਾ ਕੁਝ ਇੰਟਰਸਟਿੰਗ ਹੋਵੇ ਜਿਸ ਦੇ ਨਾਲ ਕਿਸੇ ਦੀ ਕੋਈ ਨਾ ਕੋਈ ਹੈਲਪ ਜ਼ਰੂਰ ਹੋ ਸਕੇ। ਹਾਂਜੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੇਖੋ ਜਿਹੜੇ ਤੁਹਾਡੇ ਆ ਦਰਸ਼ਕ ਹੈ ਨਾ ਇੰਟਰਨੈਟ ਵਾਲੇ ਬਹੁਤੇ ਦੇ ਬੱਚੇ ਆ ਜਾਂ ਨੌਜਵਾਨ ਵੀ ਆ ਜਾਂ ਹੋਰ ਵੀ ਉਹ ਚਲੇ ਜਾਂਦੇ ਆਪਣੇ ਕੰਮਾਂ ਦੇ। ਜੀ ਚਲੇ ਜਾਂਦੇ ਆ। ਹਾਂਜੀ ਇੰਟਰਨੈਟ ਉੱਤੇ ਬਹੁਤੇ ਲੋਕ ਜੁੜੇ ਨਹੀਂ ਆ ਜਿਹੜੇ ਨਹੀਂ ਹੈਗੇ ਕਹਿਣਗੇ ਜੀ ਤੁਹਾਨੂੰ ਈਮੇਲ ਕਰਾਂਗੇ ਤੇ ਉਹ ਮੁੜ ਕੇ ਆਉਣਗੇ ਕਹਿਣਗੇ ਵੀ ਕੋਈ ਬੱਚਾ ਘਰ ਆ ਉਹਦੇ ਫੇਰ ਕਰਾਂਗੇ। ਮੈਨੂੰ ਪਤਾ ਹੈ। ਹਾਂਜੀ ਸਾਡੇ ਰਾਹੀਂ ਤੇ ਜਿਹੜਾ ਸੁਣ ਲਈਦਾ ਅੱਖਾਂ ਨਾਲ ਵੇਖ ਲਈਦਾ ਬਹੁਤ ਅਸਰ ਹੁੰਦਾ ਜੀ। ਜੀ ਬਿਲਕੁਲ ਠੀਕ। ਥੈਂਕ ਯੂ ਬਲ ਸਾਹਿਬ। ਜਿਹੜਾ ਹੁਣ ਤੁਸੀਂ ਦੱਸ ਰਹੇ ਜੀ ਪੁਰਸ਼ੋਤਮ ਅੰਕਲ ਦਾ ਸਰ ਸੋਰੀ ਤੁਹਾਨੂੰ ਯਾਦ ਕਰਾ ਦਿਓ ਤੁਹਾਨੂੰ ਕਿੰਨੀ ਵਾਰ ਕਿਹਾ ਜਾਂ ਮੇਰੀ ਉਹਦੀ ਗੱਲ ਕਰਾ ਦਿਓ ਮੇਰਾ ਨੰਬਰ ਆ ਗਿਆ ਜਾਂ ਕੋਈ ਸਾਡਾ ਰਿਲੇਟਿਵ ਆ ਉਹਨੂੰ ਗੰਠੀਆ ਹੋਇਆ ਵਾ ਉਹਦੀਆਂ ਹੱਡੀਆਂ ਜੁੜਦੀਆਂ ਡਾਕਟਰ ਕਹਿੰਦੇ ਆ। ਅੱਛਾ ਸੋ ਪੁਰਸ਼ੋਤਮ ਅੰਕਲ ਨਾਲ ਬਲ ਸਾਹਿਬ ਤੇ ਉਹਨਾਂ ਕੋ ਜਾਂ ਮੇਰਾ ਨੰਬਰ ਦੇ ਕੇ ਗੱਲ ਕਰਾ ਦਿਓ ਮੈਨੂੰ ਲਿਖਾ ਦੇਣਗੇ। ਆ ਬਲ ਸਾਹਿਬ ਮੇਰੀ ਗੱਲ ਹੋਈ ਸੀ ਸੋ ਪੁਰਸ਼ੋਤਮ ਅੰਕਲ ਨੇ ਕਿਹਾ ਹੈ ਕਿ ਇਸ ਬੁੱਧਵਾਰ ਨੂੰ ਅਸੀਂ ਗੱਠੀਆ ਇੱਕ ਵਾਰ ਫਿਰ ਸਾਰਿਆਂ ਨਾਲ ਸ਼ੇਅਰ ਕਰਾਂਗੇ। ਠੀਕ ਠੀਕ ਜੀ ਤੇ ਨਾਲ ਇੱਕ ਤੁਹਾਨੂੰ ਹੋਰ ਬੇਨਤੀ ਕਰਨੀ ਹੈ ਜੀ। ਪਲੀਜ਼ ਦੱਸੋ ਜੀ। ਐਡਾ ਵਧੀਆ ਤੁਹਾਡਾ ਚੈਨਲ ਹੈ ਇੰਨਾ ਤੁਸੀਂ ਹੁਣੇ ਦੱਸ ਕੇ ਗਏ ਝੂਠ ਨਹੀਂ ਬੋਲਣਾ ਚਾਹੀਦਾ ਝੂਠ ਵੇਖਣਾ ਨਹੀਂ ਚਾਹੀਦਾ ਸੁਣਨਾ ਨਹੀਂ ਚਾਹੀਦਾ। ਹਾਂਜੀ ਤੇ ਤੁਹਾਡਾ ਜਦੋਂ ਸਵੇਰੇ ਸਾਡੀ ਲੜਾਈ ਪਈ ਹੋਈ 8-10 ਦਿਨਾਂ ਤੋਂ ਉਹਦੇ ਹਟਾਓ ਜੀ ਉਹ ਹਟਾਈਏ ਚੈਨਲ ਤੇ ਸਵੇਰੇ ਜਿਹੜਾ ਪ੍ਰੋਗਰਾਮ ਹੁੰਦਾ ਹੈ ਕੋਈ ਤੇਰੀਆਂ ਕੋਈ ਮੇਰੀਆਂ ਉੱਤੇ ਲਿਖਿਆ ਹੁੰਦਾ ਕੋਈ ਤੇਰੀਆਂ ਕੋਈ ਮੇਰੀਆਂ ਪਰ ਥੱਲੇ ਗਾਣੇ ਲੱਗੇ ਹੁੰਦੇ ਆ। ਓ ਅੱਛਾ ਹਾਂ ਹਾਂ ਤੁਸੀਂ ਪ੍ਰੋਗਰਾਮ ਆ ਗਿਆ ਜੇ ਵੇਖ ਲਓ ਤੇ ਮੈਂ ਆਣ ਕੇ ਲਾਉਂਗਾ ਤੇ ਉਹ ਫਿਰ ਕਹਿੰਦੇ ਨਹੀਂ ਮਸ਼ਹੂਰੀਆਂ ਉਹਦੀਆਂ ਹੋਣੀਆਂ ਥੋੜਾ ਇੰਤਜ਼ਾਰ ਕਰੋ। ਅੱਛਾ ਬਲ ਸਾਹਿਬ ਇੱਕ ਅੱਜ ਤੁਸੀਂ ਬਹੁਤ ਚੰਗਾ ਸਵਾਲ ਪੁੱਛਿਆ ਤੇ ਜਾਂ ਉਹਨੂੰ ਉੱਤੋਂ ਹਟਾ ਦਿਓ ਜੇ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਹੈ ਜਾਂ ਸੱਚ ਲਿਖ ਦਿਓ ਵੀ ਸਾਨੂੰ ਖੇਦ ਆ। ਬਿਲਕੁਲ ਬਿਲਕੁਲ ਬਲ ਸਾਹਿਬ ਇਹ ਜਿਹੜੀ ਪਲੇਲਿਸਟ ਆ ਨਾ ਬਲ ਸਾਹਿਬ ਜਿਹੜੀ ਪਲੇਲਿਸਟ ਹੁੰਦੀ ਆ ਉਹ ਕੁਝ ਦਿਨਾਂ ਪਹਿਲੇ ਜਿਹੜੀ ਆ ਉਹ ਡਿਸ਼ ਤੇ ਭੇਜਣੀ ਹੁੰਦੀ ਆ ਉਸ ਨੂੰ ਜਦੋਂ ਚੇਂਜ ਕਰਾਉਣਾ ਹੁੰਦਾ ਤੇ ਥੋੜਾ ਜਿਹਾ ਟਾਈਮ ਲੱਗਦਾ ਹੈਗਾ। ਇਸ ਦੇ ਲਈ ਮੈਂ ਤੁਹਾਨੂੰ ਤੁਹਾਡੇ ਤੋਂ ਸਾਰੇ ਦਰਸ਼ਕਾਂ ਤੋਂ ਮਾਫੀ ਚਾਹਨੀ ਕਿ ਜਿਹੜੇ ਲਾਈਵ ਪ੍ਰੋਗਰਾਮਸ ਜਾਂ ਆਪਣੇ ਮਨਪਸੰਦ ਕੋਈ ਵੀ ਪ੍ਰੋਗਰਾਮ ਵੇਖਦੇ ਆ ਔਰ ਗਾਈਡ ਦੇ ਜ਼ਰੀਏ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਆਉਂਦੀ ਹੈ। ਸੋ ਬਹੁਤ ਬਹੁਤ ਸੌਰੀ ਕਿਉਂਕਿ ਉਹ ਇਨਫੋਰਮੇਸ਼ਨ ਜਾਂ ਤਾਂ ਟੀਵੀ ਤੇ ਇੱਕੋ ਦਮ ਕੋਈ ਪ੍ਰੋਗਰਾਮ ਪਾਣਾ ਹੋਏ ਉਹਦੇ ਵਿੱਚ ਵੀ ਟਾਈਮ ਲੱਗਦਾ ਹੈਗਾ ਜੇ ਹਟਾਣਾ ਹੋਏ ਤੇ ਟਾਈਮ ਲੱਗਦਾ। ਇਹਨਾਂ ਨੂੰ ਸਰ ਇਹਨਾਂ ਤੁਹਾਡਾ ਪ੍ਰਬੰਧ ਹੈ ਕਿ ਤੂੰ ਬੋਲ ਦੋ ਲੋ ਲੈਣਾ ਵੀ ਉਹ ਪ੍ਰੋਗਰਾਮ ਚੇਂਜ ਹੋ ਗਿਆ ਜਾਂ ਉਹ ਛੱਡ ਕੇ ਚਲ ਗਈ ਹੈ ਜਾਂ ਉਹਦਾ ਕੋਈ। ਸੁਣ ਲਓ ਜੀ ਪਲੀਜ਼ ਟੀਮ ਹੁਣ ਤੁਹਾਡੀ ਜ਼ਿੰਮੇਵਾਰੀ ਹੈਗੀ ਹੈ ਕਿਉਂਕਿ ਦਰਸ਼ਕ ਜਿਹੜੇ ਆ ਉਹ ਇੰਤਜ਼ਾਰ ਕਰਦੇ ਹੈਗੇ ਆ। ਸੋ ਇਸ ਕਰਕੇ ਤੁਸੀਂ ਉਸ ਨੂੰ ਜਲਦੀ ਤੋਂ ਜਲਦੀ ਠੀਕ ਕਰੋ। ਬਲਸਾ ਮੈਂ ਦੇ ਦਿੱਤਾ ਜੇ ਤੁਹਾਡਾ ਮੈਸੇਜ।
शहरी की खांदी हैगी उस तरह की डाइट करके उस तरह के होना है नहीं हो सकता है जिहड़ा घिओ मक्खण दुध हैगा वह मैनू पच रहा है जां मैनू नहीं पच रहा हैगा दूजे की जिहड़ी बॉडी है शरीर हैगा उसनू उस सेम चीज़ां जिहड़ियां उस दे शरीर की जरूरत नहीं हो सकती पहले जाणो कि तुहाडे शरीर नू की चीज़ खा के सुकून मिलता है की चीज़ खा के तुसी एकदम तुहानू लगता है कि बिल्कुल तसली हो गई और वह तसली नाल वाले नू शायद ना होवे सो दो शरीर बिल्कुल वक्रे वक्रे ने और उन्हां दी जिहड़ी खाण दी जरूरत हैगी है वह भी बिल्कुल वक्री वक्री है सो इस गल दा ख्याल करदे हुए अपना डाइट प्लान आप बनाओ कई लोगों नू जिन्ना मर्जी तेल घ्यो मसाले होण उन्हां नू पच जांदे ने कई लोगों नू थोड़ा जिहा तुसीं मसाला दिओ उन्हां नू खट्टे डकार आणगे इत्थे गले दे विच उन्हां नू मर्चां लगनगियां दिल होर तरहां दा होएगा घबराहट होएगी सो वह किसी नू फॉलो ना करो वजन घटाना हैगा खाना बैलेंस करना हैगा अपने डाइटिशियन तो पुछो कोई फर्क नहीं पैंदा एक तुसी डाइटिशियन तो अपॉइंटमेंट बना के एक पूरा मंथली प्लान ले सकते हो कि मैं वेट कंट्रोल करना है या मैं वेट घटाना हैगा सो देखिए कौन जुड़े ने सारे नाल जी सत श्री अकाल कौन गल कर रहे हो हेलो शरी जी हां जी सत श्री अकाल जी ਅਸੀਂ ਟੋਰਾਂਟੋ ਤੋਂ ਬੋਲ ਰਹੇ ਆ ਜੀ ਬੇਟਾ ਜੀ ਹਾਂ ਜੀ ਅਸੀਂ ਬਹੁਤ ਦੇਰ ਦੇ ਲਾਉਨੇ ਆ ਕਾਲ ਤੇ ਸਾਡੀ ਲੱਗਦੀ ਨਹੀਂ ਗੀ ਅੱਜ ਲੱਗੀ ਆ ਤੇ ਅਸੀਂ ਸਵਾਲ ਤੇ ਚੱਲ ਤਾਂ ਰਿਹਾ ਹੋਰ ਪ੍ਰੋਗਰਾਮ ਕੋਈ ਨਹੀਂ ਪੁੱਛੋ ਤੁਸੀਂ ਹਾਂ ਜੀ ਸਵਾਲ ਹੈਗਾ ਕੁਝ ਹੋਰ ਦੱਸੋ ਹਾਂ ਜੀ ਕੀ ਸਵਾਲ ਹੈ ਇਹ ਨਾ ਸਾਡੇ ਛੋਟੀ ਜੀ ਬੇਟੀ ਆ ਤੇ ਉਹਦੇ ਮੂੰਹ ਚੋਂ ਸਮੈਲ ਬੜੀ ਆਉਂਦੀ ਆ ਗੰਦੀ ਉਹ ਪਤਾ ਕੀ ਇਹ ਮੈਂ ਵੈਸੇ ਸੋਚਦੀ ਆ ਕਿ ਜਿਸ ਤਰ੍ਹਾਂ ਕਿਸੇ ਦੀ ਬੋਡੀ 'ਚੋਂ ਸਮੈਲ ਆਉਂਦੀ ਹੈ ਨਾ ਕਈ ਵਾਰੀ ਲੋਕ ਕਮਰੇ 'ਚੋਂ ਨਿਕਲ ਜਾਂਦੇ ਆ ਪਰ ਉਹਨਾਂ ਦੀ ਬੋਡੀ ਦੀ ਇੰਨੀ ਗੰਦੀ ਸਮੈਲ ਹੁੰਦੀ ਹੈ ਕਿ ਤੁਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ ਕਿ ਬਈ ਤੁਹਾਡੇ ਸਰੀਰ ਤੋਂ ਸਮੈਲ ਆ ਰਹੀ ਹੈਗੀ ਹੈ ਔਰ ਸਾਡੇ ਨਾਲ ਤਾਂ ਬਹੁਤ ਬੜੇ ਐਕਸਪੀਰੀਅੰਸ ਹੋਏ ਆ ਮੈਂ ਨਾਮ ਨਹੀਂ ਦੱਸਣਾ ਚਾਹੁੰਦੀ ਹਾਂ ਪਰ ਬੜਾ ਬੁਰਾ ਲੱਗਦਾ ਖਾਸ ਤੌਰ 'ਤੇ ਲੇਡੀਜ਼ ਜਿਹੜੀਆਂ ਕਿ ਤੁਹਾਡੇ ਤੋਂ ਨਿਕਲ ਜਾਣ ਔਰ ਉਹਨਾਂ ਦੇ ਆਮ ਪਿਟਸ ਤੋਂ ਔਰ ਉਹਨਾਂ ਦੀ ਬੋਡੀ ਤੋਂ ਸਮੈਲ ਆ ਰਹੀ ਹੈ ਬਹੁਤ ਬੁਰਾ ਲੱਗਦਾ ਉਸ ਦੇ ਨਾਲ ਹੀ ਜਿਹੜੀ ਜ਼ੁਬਾਨ ਦੀ ਮੂੰਹ ਤੋਂ ਸਮੈਲ ਆਉਂਦੀ ਹੈ ਕੀ ਹੁੰਦਾ ਹੈ ਕਿ ਥੋੜ੍ਹੀ ਦੇਰ ਤੋਂ ਬਾਅਦ ਜਿਹੜੇ ਮੂੰਹ ਦੇ ਵਿੱਚ ਸਾਡੇ ਜਿਹੜੇ ਜਿੰਨੇ ਕੁ ਬੈਕਟੀਰੀਆਜ਼ ਹੈਗੇ ਆ ਨਾ ਉਹ ਕਈ ਵਾਰੀ ਐਕਟਿਵ ਹੋ ਜਾਂਦੇ ਆ ਔਰ ਜਿਹੜਾ ਪੇਟ ਸਾਫ਼ ਨਾ ਹੋਵੇ ਜਿਸ ਤਰ੍ਹਾਂ ਜਿਨ੍ਹਾਂ ਨੂੰ ਕਬਜ਼ ਹੈਗੀ ਹੈ ਉਹਨਾਂ ਨੂੰ ਤਾਂ ਪੱਕਾ ਮੂੰਹ 'ਚੋਂ ਸਮੈਲ ਆਏਗੀ ਆਏਗੀ ਕਿਉਂਕਿ ਇਹ ਮੈਨੂੰ ਪੁਰਸ਼ੋਤਮ ਅੰਕਲ ਨੇ ਦੱਸਿਆ ਸੀਗਾ ਕਿ ਸ਼ਹਿਰੀ ਜਿਨ੍ਹਾਂ ਨੂੰ ਕਬਜ਼ ਹੈ ਜੇ ਉਹਨਾਂ ਦਾ ਢਿੱਡ ਸਾਫ਼ ਨਹੀਂ ਹੈਗਾ ਤਾਂ ਸਾਰਾ ਖਾਣਾ ਅੰਦਰ ਗੈਸ ਬਣਾਏਗਾ ਉਹ ਖਾਣਾ ਇੱਕ ਜਗ੍ਹਾ 'ਤੇ ਪਿਆ ਹੈਗਾ ਸਾਡੇ ਢਿੱਡ ਦੇ ਵਿੱਚ ਅੰਤੜੀਆਂ ਦੇ ਵਿੱਚ ਫੂਡ ਪਾਈਪਸ ਦੇ ਵਿੱਚ ਸੋ ਜਦੋਂ ਤੱਕ ਉਹ ਪੇਟ ਕਲੀਨ ਨਹੀਂ ਹੋਏਗਾ ਔਰ ਤੁਹਾਨੂੰ ਪਤਾ ਹੈ ਕਿ ਜਦੋਂ ਅਸੀਂ ਸਾਰੇ ਸਵੇਰੇ ਆਪਣੇ ਆਪ ਨੂੰ ਫਰੈਸ਼ ਹੁੰਦੇ ਹਾਂ ਅਤੇ ਉਸ ਤੋਂ ਬਾਵਜੂਦ ਵੀ ਸਾਰੇ ਹੁਣੇ ਇੰਟਰਨੈਟ 'ਤੇ ਸਰਚ ਕਰੋ ਕਿੰਨਾ ਖਾਣਾ ਸਾਡੇ ਪੇਟ ਦੇ ਅੰਦਰ ਪਿਆ ਰਹਿੰਦਾ ਹੈ ਅਸੀਂ ਇੱਕਦਮ ਸੋਚਦੇ ਹਾਂ ਕਿ ਸਾਡਾ ਪੇਟ ਬਿਲਕੁਲ ਖਾਲੀ ਹੋ ਗਿਆ ਬਿਲਕੁਲ ਨਹੀਂ ਕਿੰਨੇ ਪਾਉਂਡ ਖਾਣਾ ਸਾਡੇ ਢਿੱਡ ਵਿੱਚ ਅੰਦਰ ਰਹਿ ਜਾਂਦਾ ਹੈ ਉਸ ਤੋਂ ਬਾਅਦ ਵੀ ਸੋ ਇਮੈਜਿਨ ਕਰੋ ਕਿ ਜੇ ਉਹ ਖਾਣਾ ਅੰਦਰ ਸੜ ਰਿਹਾ ਹੈ ਉਹ ਕਲੀਨ ਨਹੀਂ ਹੋਇਆ ਅਸੀਂ ਉਸ ਤੋਂ ਬਾਅਦ ਖਾਈ ਜਾ ਰਹੇ ਹਾਂ ਥੋੜ੍ਹੀ ਦੇਰ ਬਾਅਦ ਸਾਡਾ ਮੂੰਹ ਜਿਹੜਾ ਹੈ ਨਾ ਸੁੱਖ ਗਿਆ ਔਰ ਉਹ ਸਾਰੀ ਜਿਹੜੀ ਸਮੈਲ ਹੈਗੀ ਗਲੇ ਤੋਂ ਇਸਦੇ ਕਰਕੇ ਇਸਦਾ ਕੋਈ ਪਰਮਾਨੈਂਟ ਇਲਾਜ ਸੋ ਫਾਰ ਮੈਨੂੰ ਨਹੀਂ ਪਤਾ ਪਰ ਮੈਨੂੰ ਪਤਾ ਹੈ ਕਿ ਇਟ ਇਜ਼ ਵੈਰੀ ਇੰਬੈਰਸਿੰਗ ਬਹੁਤ ਬੁਰਾ ਲੱਗਦਾ ਹੈ ਹਮੇਸ਼ਾ ਆਪਣੇ ਕੋਲ ਤੁਸੀਂ ਸੌਂਫ ਇਲਾਇਚੀ ਜ਼ਰੂਰ ਰੱਖੋ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਔਰ ਜਿਹੜਾ ਖਾਣਾ ਹੈਗਾ ਉਸਦੇ ਵਿੱਚ ਮਸਾਲੇ ਅਚਾਰ ਜੋ ਵੀ ਚਟਪਟਾ ਹੈਗਾ ਉਸਨੂੰ ਕੰਟਰੋਲ ਕਰੋ ਤਲਿਆ ਹੋਇਆ ਕੰਟਰੋਲ ਕਰੋ ਔਰ ਬਹੁਤ ਔਰ ਮਾਊਥ ਵਾਸ਼ ਜ਼ਰੂਰ ਯੂਜ਼ ਕਰੋ ਕਿ ਕੁਛ ਦੇਰ ਲਈ ਕੰਟਰੋਲ ਹੋ ਜਾਏ ਠੀਕ ਹੈ ਕੋਈ ਪਰਮਾਨੈਂਟ ਇਲਾਜ ਹੋਏਗਾ ਤੇ ਜ਼ਰੂਰ ਜ਼ਰੂਰ ਤੁਹਾਨੂੰ ਦੱਸਾਂਗੇ ਹਾਂ ਪ੍ਰਸ਼ੋਤਮ ਅੰਕਲ ਤੋਂ ਪੁੱਛ ਕੇ ਥੋੜਾ ਜਿਹਾ ਬੈਠ ਕੇ ਅਸੀਂ ਸ਼ਾਇਦ ਕੋਈ ਨੁਕਤਾ ਦੱਸ ਦੇਣਾ ਹਾਂ ਬਿਲਕੁਲ ਠੀਕ ਹੈ ਫਿਰ ਉਹੀ ਗੱਲ ਆ ਜਾਂਦੀ ਕਿ ਸਾਰੀ ਬਿਮਾਰੀਆਂ ਜਿਹੜੀਆਂ ਨੇ ਨਾ ਉਹ ਢਿੱਡ ਤੋਂ ਜੁੜੀਆਂ ਨੇ ਕਿ ਸਾਨੂੰ ਕਬਜ਼ ਨਹੀਂ ਹੋਣੀ ਚਾਹੀਦੀ ਸਾਡਾ ਪੇਟ ਸਾਫ਼ ਹੋਣਾ ਚਾਹੀਦਾ ਹੈ ਓ ਅੱਛਾ ਜੀ ਜੀ ਬਹੁਤ ਬਹੁਤ ਥੈਂਕ ਯੂ ਨੋ ਪ੍ਰੋਬਲਮ ਜੀ ਬਹੁਤ ਖੁਸ਼ੀ ਹੈ ਕਿ ਸਾਡਾ ਫੋਨ ਲੱਗਾ ਪਹਿਲੀ ਵਾਰੀ ਥੈਂਕ ਯੂ ਸੋ ਮਚ ਥੈਂਕ ਯੂ ਕਈ ਵਾਰੀ ਸੁਣ ਕੇ ਥੋੜ੍ਹਾ ਬਹੁਤ ਪਤਾ ਹੁੰਦਾ ਹੈ 100% ਜ਼ਰੂਰੀ ਨਹੀਂ ਹੈ ਕਿ ਗੱਲਾਂ ਸਾਰੀਆਂ ਸਹੀ ਹੋਣ ਕੁਛ ਤੁਸੀਂ ਵੀ ਸ਼ੇਅਰ ਕਰ ਸਕਦੇ ਹੋ ਸਤਿ ਸ਼੍ਰੀ ਅਕਾਲ ਜੀ ਕੌਣ ਗੱਲ ਕਰ ਰਹੇ ਹੋ ਮੈਂ ਮਲਕੀਤ ਬੋਲ ਰਹੀ ਹਾਂ ਜੀ ਜੀ ਮਲਕੀਤ ਜੀ ਕੀ ਹਾਲ ਹੈ ਹਾਂ ਬੇਟਾ ਸ਼ੈਰੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂ ਜੀ ਬੇਟਾ ਜੀ ਮੈਂ ਤੁਹਾਡਾ ਪ੍ਰੋਗਰਾਮ ਬਹੁਤ
ਥੈਂਕ ਯੂ ਸੋ ਮਚ। ਤੁਹਾਡੇ ਤੋਂ ਪੁੱਛਣਾ ਸੀ ਮੈਨੂੰ ਬਲੱਡ ਪ੍ਰੈਸ਼ਰ ਬਾਰੇ, ਉਹ ਚਾਰ ਚੀਜ਼ਾਂ ਦਾ ਤਾਂ ਪਤਾ ਵੀ ਜਿਹੜੀਆਂ ਤੁਸੀਂ ਦੱਸੀਆਂ ਸੀ, ਠੀਕ ਹੈ, ਮੈਨੂੰ ਇਹ ਨਹੀਂ ਪਤਾ ਵੀ ਕਿਸ ਤਰ੍ਹਾਂ ਖਾਣੀਆਂ। ਹਾਂਜੀ, ਉਹ ਚਾਰ ਚੀਜ਼ਾਂ ਰਾਤੀ ਪਾਣੀ ਦੇ ਵਿੱਚ ਭੇ ਕੇ ਰੱਖਣੀਆਂ। ਅੱਛਾ ਬੇਟਾ, ਠੀਕ ਹੈ। ਔਰ ਜਦੋਂ ਸਵੇਰੇ ਉਹ ਥੱਲੇ ਬੈਠੀਆਂ ਹੋਣਗੀਆਂ, ਹਾਂਜੀ, ਤੇ ਉਹ ਪਾਣੀ ਪੀਣਾ, ਉਹ ਚੀਜ਼ਾਂ ਪਾਣੀ 'ਚ ਥੱਲੇ ਰਹਿਣ ਦਿਓ। ਠੀਕ ਹੈ, ਉਮੀਦ ਕਰਦੀ ਹਾਂ ਕਿ ਮੈਂ ਸਹੀ ਦੱਸਿਆ ਹੋਏਗਾ, ਨਹੀਂ ਤਾਂ ਮੈਂ ਇੱਕ ਵਾਰ ਫਿਰ ਚੈੱਕ ਕਰ ਲਾਂਗੀ ਤੇ ਤੁਹਾਨੂੰ ਦੁਬਾਰਾ ਦੱਸ ਦਿਆਂਗੀ। ਠੀਕ ਹੈ ਬੇਟਾ, ਮੈਂ ਤੁਹਾਡਾ ਨਾ ਉਹ ਭਾਈ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹਾਂ। ਪ੍ਰਸ਼ੋਦਾ ਵੰਗ, ਹਾਂਜੀ, ਯੂਜ਼ ਕੀਤੇ ਆ ਇੱਕ ਉਹ ਤੇਲ ਜਿਹੜਾ ਤਿਲਾਂ ਦਾ ਤੇਲ ਨਹੀਂ ਹੈਗਾ, ਮਦਦ ਹੋਈ ਤੁਹਾਨੂੰ, ਫਰਕ ਲੱਗਿਆ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਰਕ ਲੱਗਿਆ। ਉਹ ਜਿਹੜਾ ਮਸਲਸ ਦੇ ਲਈ ਦੱਸਿਆ ਸੀ, ਕਮਜ਼ੋਰੀ ਲਈ? ਨਹੀਂ ਜੀ, ਉਹ ਜਿਹਦੇ ਗੋਡਿਆਂ ਦੇ ਵਾਸਤੇ। ਹਾਂ, ਗੋਡਿਆਂ ਵਾਸਤੇ, ਠੀਕ ਹੈ। ਵੈਰੀ ਨਾਈਸ, ਬਹੁਤ ਚੰਗਾ ਲੱਗਦਾ ਜੀ ਜਦੋਂ ਤੁਸੀਂ ਵਿਸ਼ਵਾਸ ਕਰਕੇ ਕੋਈ ਨੁਕਤਾ ਇਸਤੇਮਾਲ ਕਰਦੇ ਹੋ ਔਰ ਤੁਹਾਨੂੰ ਫਾਇਦਾ ਹੁੰਦਾ ਹੈ। ਸੋ ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਪੱਪੂ ਸਵੀਟਸ, ਵਾਹ ਬਈ ਵਾਹ, ਅਸੀਂ ਕਰਦੇ ਹਾਂ ਵੈਜੀਟੇਰੀਅਨ ਅਤੇ ਨਾਨ ਵੈਜੀਟੇਰੀਅਨ ਖਾਣੇ ਦੀ ਕੇਟਰਿੰਗ। ਮਿਠਾਈਆਂ $3.99 a pound. Always fresh buffet. Sitting capacity for 50 people. Occasion chai koi bhi hove, yaad rakho Pappu Sweets. For more information, call Pappu Sweets. We are located at Major Intersection, William Parkway, Chrysler Drive. Mystic Brokerage, ਤੁਹਾਡੀਆਂ ਕਾਰ ਇੰਸ਼ੋਰੈਂਸ ਸੰਬੰਧੀ ਜ਼ਰੂਰਤਾਂ ਦਾ ਇੱਕੋ ਇੱਕ ਸੋਲਿਊਸ਼ਨ, ਜੋ ਕਰਦਾ ਹੈ ਤੁਹਾਡੀ ਬਚਤ ਬਲੈਕ ਕਾਰਡਸ, ਗ੍ਰੀਨ ਕਾਰਡਸ ਤੇ ਲਾਇਬ੍ਰੇਰੀ ਵਿੱਚ। ਆਪਣੀ ਇੰਸ਼ੋਰੈਂਸ ਨੂੰ ਰੀਨਿਊ ਕਰਵਾਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਮਿਲੋ ਟੈਕਸੀ ਤੇ ਲੀਮੋਜ਼ੀਨ ਦੇ ਸਪੈਸ਼ਲਿਸਟ। ਮੈਡੀਲੀਅਨ ਸਿੰਘ ਫਾਈਨੈਂਸ ਫੈਸਿਲਿਟੀ ਵੀ ਅਵੇਲੇਬਲ ਹੈ। ਅਸੀਂ ਕਰਾਂਗੇ ਸੇਵ ਤੁਹਾਡੀ ਮਨੀ। ਕਿਸੇ ਵੀ ਜਾਣਕਾਰੀ ਲਈ ਕਾਲ ਕਰੋ 718-349-7610 ਤੇ। ਕੰਟੈਕਟ ਕਰੋ ਫਰਵਰੀ 2014 ਦੀ ਇੰਡੀਵਿਜੁਅਲ ਮੈਡੇਲੀਅਨ ਆਕਸ਼ਨ ਲਈ। ਕੁਨਾਲ ਜਵੈਲਰ ਦੇ ਗਹਿਣੇ, ਵਾਹ ਭਾਈ ਵਾਹ, ਕਿਆ ਕਹਿਣੇ, ਗਹਿਣਿਆਂ ਨਾਲ ਭਰ ਲੈ ਜਾਓ, ਘਰ ਵਾਲੀ ਨੂੰ ਹੋਰ ਬਣਾਓ। ਕੁਨਾਲ ਜਵੈਲਰ ਤੇ ਆਓ, ਗਹਿਣਿਆਂ ਨਾਲ ਸੱਜ ਧੱਜ ਕੇ ਬਾਗੋ ਬਾਗ ਹੋ ਜਾਓ। ਅਸੀਂ ਤੁਹਾਡੀ ਪਸੰਦ ਦੇ 22 ਅਤੇ 24 ਕੈਰਟ ਦੇ ਕੜੇ, ਚੇਨ, ਕੁਇਨਸ, ਡਾਇਮੰਡ ਕੱਟ ਬੈਂਗਲਸ ਆਰਡਰ ਤੇ ਤਿਆਰ ਕਰਦੇ ਹਾਂ। ਗਹਿਣਿਆਂ ਦੀ ਰਿਪੇਅਰ ਵੀ ਇੱਥੇ ਹੀ ਕਰਦੇ ਹਾਂ। ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜਵੈਲਰੀ ਦੀ ਇੱਕ ਤੋਂ ਵੱਧ ਇੱਕ ਵਰਾਇਟੀ ਹੈ। ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 718-478-7200। ਯਾਦ ਰੱਖੋ, ਕੁਨਾਲ ਜਵੈਲਰ, 37-08 74 ਸਟ੍ਰੀਟ, ਜੈਕਸਨ ਹਾਈਟਸ, ਨਿਊਯਾਰਕ। ਟੈਕਸ ਪ੍ਰੋਬਲਮ? ਨੋ ਪ੍ਰੋਬਲਮ, ਕੰਪਿਊਟੈਕਸ ਆਈਐਨਸੀ ਆਓ ਤੇ ਆਪਣੇ ਟੈਕਸਾਂ ਦਾ ਮਸਲਾ ਸੁਲਝਾਓ। ਕੰਪਿਊਟੈਕਸ ਆਈਐਨਸੀ ਬਿਜ਼ਨਸ ਅਤੇ ਪਰਸਨਲ ਇਨਕਮ ਟੈਕਸ, ਅਸੀਂ ਪੇਰੋਲ ਐਂਡ ਸਰਟੀਫਾਈਡ ਪੇਰੋਲ ਟੈਕਸਿਸ, MTA ਟੈਕਸਿਸ, ਵਰਕਰਸ ਕੰਪਨਸੇਸ਼ਨ, ਬੁੱਕ ਕੀਪਿੰਗ ਆਦਿ ਵੀ ਕਰਦੇ ਹਾਂ। ਕੰਪਿਊਟੈਕਸ ਆਈਐਨਸੀ ਹਰ ਵੇਲੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। 20 ਸਾਲਾਂ ਦਾ ਤਜਰਬਾ। ਵੀ ਕਵਰ ਆਲ 50 ਸਟੇਟਸ। ਅਸੀਂ ਪੰਜਾਬੀ, ਉਰਦੂ ਅਤੇ ਹੋਰ ਵੀ ਭਾਸ਼ਾ ਬੋਲਦੇ ਹਾਂ। ਵਧੇਰੀ ਜਾਣਕਾਰੀ ਲਈ ਸਾਨੂੰ ਕੰਟੈਕਟ ਕਰੋ 718-371-5555, 718-426-5695। Breed Furniture of Punjab Nawa Shahar proudly announces their brand new showroom. Come and see variety of furniture for living room, dining room, bedroom, kids room, office furniture and more. Buy ready made or custom made, Breed Furniture can do it all. Te apni pasand ka furniture khareedo. Balinder Singh ji nu aaj hi call karo 718-849-4530 or 917-774-8566. Breed Furniture. ਵੈਲਕਮ ਬੈਕ ਜੀ। ਦੇਖੀਏ ਤੁਸੀਂ ਕੁਝ ਅੱਜ ਖਾਣ ਬਾਰੇ ਵੀ ਕੁਝ ਦੱਸ ਰਹੇ ਹੋ ਕਿ ਸਾਰਾ ਕੁਝ ਮੈਂ ਹੀ ਦੱਸਣਾ ਹੈਗਾ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸ਼ੇਰੀ ਜੀ। ਰੰਗੀ ਆਂਟੀ, ਲੌਂਗ ਟਾਈਮ ਨੋ ਸੀ, ਕਿੱਥੇ ਸੀਗੇ ਤੁਸੀਂ? ਤੁਹਾਡੀ ਆਵਾਜ਼ ਹੀ ਨਹੀਂ ਸੁਣੀ ਕਿੰਨੇ ਦਿਨਾਂ ਤੋਂ।
ਪੁਰਸ਼ੋਤਮ ਵੀਰ ਜੀ ਨੂੰ ਸੁਣ ਕੇ ਬੜੀ ਖੁਸ਼ੀ ਹੁੰਦੀ ਹੈ। ਹਾਂਜੀ, ਤੁਹਾਡੇ ਨਿੱਘੇ ਨਿੱਘੇ ਜਿਹੜੇ ਕਲਰ ਪਾਏ ਹੋਏ ਨੇ ਅੱਜ ਬੜੇ ਚੰਗੇ ਲੱਗ ਰਹੇ ਨੇ, ਮੌਸਮ ਦੇ ਅਨੁਸਾਰ ਬੜੇ ਅੱਛੇ ਲੱਗ ਰਹੇ ਹੋ। ਪਰ ਸਾਨੂੰ ਇੱਥੇ ਬੈਠਿਆਂ ਨੂੰ ਸੌਰੀ ਹੋ ਰਿਹਾ ਸੀ, 86 ਡਿਗਰੀ ਦੇ ਵਿੱਚ ਬੈਠੇ ਹਾਂ ਤੇ ਏਅਰ ਕੰਡੀਸ਼ਨ ਵੀ ਔਨ ਕਰ ਲੈਂਦੇ ਹਾਂ, ਤੁਹਾਡੇ ਕੋਲ ਬਰੂਟਲ ਵਿੰਟਰ ਹੈਗੀ ਹੈ। ਓ ਯੈਸ, ਐਬਸੋਲੂਟਲੀ ਰਾਈਟ, ਹਾਂਜੀ, ਬਹੁਤ ਠੰਡ ਹੈ। ਤੇ ਬਾਕੀ ਮੈਂ ਪੁਰਸ਼ੋਤਮ ਵੀਰ ਜੀ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ ਜੀ, ਇਹਨੇ ਲੋਕਾਂ ਨੂੰ ਆਰਾਮ ਆ ਰਿਹਾ, ਕਿੰਨੇ ਲੋਕਾਂ ਨੂੰ ਹੈਲਪ ਮਿਲ ਰਹੀ ਹੈ ਘਰੇ ਬੈਠਿਆਂ ਨੂੰ ਹੀ। ਵਾਕਈ ਜੀ, ਪਰ ਮੈਂ ਕਹਿਣ ਵੇਲੇ ਇਸ ਲਈ ਕਾਲ ਕੀਤੀ ਹੈਗੀ ਹੈ, ਸ਼ੁਕਰ ਹੈ ਮਿਲ ਗਿਆ ਜੀ। ਤੇ ਜੋ ਬੀਬੀ ਨੇ ਕਾਲ ਕੀਤੀ ਸੀਗੀ, ਕਹਿੰਦੀ ਉਹਨਾਂ ਦੇ ਬੱਚੇ ਦੇ ਮੂੰਹ ਦੇ ਵਿੱਚੋਂ ਬੜੀ ਬਦਬੂ ਆਉਂਦੀ ਹੈ, ਉਹਦੇ ਬਾਰੇ ਥੋੜਾ ਜਿਹਾ ਦੱਸਣਾ ਹੈ। ਪਲੀਜ਼ ਦੱਸੋ। ਹਾਂਜੀ, ਡੈਂਟਿਸਟ ਨੂੰ ਬੱਚੇ ਦੇ ਦੰਦ ਦਿਖਾਉਣ। ਬਿਲਕੁਲ ਜੀ, ਡੈਂਟਿਸਟ ਉਹਦੇ ਵਿੱਚ ਕਈ ਵਾਰੀ ਦੰਦ ਦੇ ਵਿੱਚ ਬਹੁਤ ਛੋਟੀ ਕੈਵਿਟੀ ਹੋ ਜਾਂਦੀ ਹੈ, ਕੈਵਿਟੀ ਹੋ ਜਾਂਦੀ ਹੈ, ਹਾਂ ਨਹੀਂ ਪਤਾ ਲੱਗਦਾ, ਠੀਕ ਹੈ। ਹਾਂਜੀ, ਉਹਦੇ ਵਿੱਚ ਇਨਫੈਕਸ਼ਨ ਹੁੰਦਾ ਜੀ, ਉਹ ਇਨਫੈਕਸ਼ਨ ਦੇ ਨਾਲ ਬਹੁਤ ਗੰਦੀ ਬਦਬੂ ਆਉਂਦੀ ਹੈ ਮੂੰਹ ਦੇ ਵਿੱਚੋਂ। ਵਾਕਈ, ਉਹ ਡੈਂਟਿਸਟ ਦੇਖ ਲਏਗਾ, ਉਹਨੂੰ ਠੀਕ ਕਰ ਦੇਗਾ, ਕਲੀਨ ਵੀ ਕਰ ਦੇਗਾ, ਭਰ ਵੀ ਦੇਗਾ, ਦੈਟਸ ਨੋ ਬਿਗ ਪ੍ਰੋਬਲਮ ਜੀ। ਪਰ ਆਪਣੇ ਸਾਰਿਆਂ ਦੇ ਲਈ ਮੈਂ ਇਹ ਦੱਸਣਾ ਚਾਹੁੰਦੀ ਹਾਂ, ਤੇ ਅਸੀਂ ਹਰ ਰੋਜ਼ ਹੀ ਕਰਦੇ ਹਾਂ, ਸਾਰੀ ਉਮਰ ਤੋਂ ਹੀ ਕਰਦੇ ਹਾਂ ਕਾਫੀ ਦੇਰ ਤੋਂ। ਹਾਂਜੀ, ਸੁਬਹਾ ਉੱਠ ਕੇ ਜਦੋਂ ਤੁਸੀਂ ਉੱਠੇ ਹੋ, ਕੁਝ ਖਾਣਾ ਪੀਣਾ ਨਹੀਂ, ਉੱਠੇ ਸਾਰੇ ਥੋੜਾ ਕੋਸਾ ਪਾਣੀ ਇੱਕ ਕੱਪ ਪੀ ਲਓ। ਕੋਸਾ ਪਾਣੀ ਪੀ ਲਓ, ਠੀਕ। ਹਾਂਜੀ, ਕੋਸਾ ਪਾਣੀ ਪੀ ਲਓ। ਕੋਸਾ ਪਾਣੀ ਪੀ ਕੇ ਫਿਰ ਤੁਸੀਂ ਜਿਹੜੀ, ਜੇ ਤੁਸੀਂ ਯੋਗਾ ਕਰਦੇ ਹੋ, ਡੀਪ ਬਰੀਦਿੰਗ, 4-5 ਮਿੰਟ ਡੀਪ ਬਰੀਦਿੰਗ ਕਰੋ, ਤੁਹਾਨੂੰ ਜਾਣ ਦੀ ਲੋੜ ਪੈ ਜਾਣੀ ਹੈ, ਠੀਕ ਹੈ, ਕਿਉਂ ਉਹਦੇ ਨਾਲ ਸਾਰਾ ਪਾਣੀ ਪੀਤਾ ਹੋਇਆ ਤੇ ਯੂਅਰ ਬਰੀਦਿੰਗ ਡੀਪ, ਤੇ ਉਹਦੇ ਨਾਲ ਤੁਹਾਨੂੰ ਸਾਰਾ ਕੁਛ ਹੀ ਜਿਹੜੀਆਂ ਤੁਹਾਡੀਆਂ ਆਂਤੜੀਆਂ ਨੇ ਉਹਨਾਂ ਵਿੱਚੋਂ ਕਲੀਨ ਹੋ ਜਾਣਾ, ਕਲੀਨ ਹੋ ਜਾਣਾ, ਠੀਕ ਹੈ, ਤੇ ਤੁਸੀਂ ਸਾਰਾ ਦਿਨ ਹੀ ਬੜੇ ਅੱਛਾ ਮਹਿਸੂਸ ਕਰੋਗੇ। ਤਾਂ ਜੇ ਸਭ ਤੋਂ ਪਹਿਲਾਂ ਜੇ ਕਰਨਾ ਹੈਗਾ, ਇੱਦਾਂ ਵੀ ਕਰ ਸਕਦੇ ਹੋ, ਥੋੜਾ ਇੱਕ ਕੱਪ ਕੋਸੇ ਪਾਣੀ ਦਾ, ਤੇ ਫਿਰ ਅੱਧਾ ਕੱਪ ਐਪਲ ਲੈ ਲਓ, ਉਹਦੇ ਨਾਲ ਵੀ ਤੁਹਾਡਾ ਸਾਰਾ ਪੇਟ ਕਲੀਨ ਹੋ ਜਾਂਦਾ, ਠੀਕ ਹੈ, ਸਵੇਰੇ ਉੱਠ ਕੇ ਖਾਲੀ ਪੇਟ। ਜਿਹੜੇ ਸ਼ੂਗਰ ਵਾਲੇ ਨੇ ਉਹਨਾਂ ਨੂੰ ਥੋੜਾ ਘੱਟ ਲੈਣਾ ਚਾਹੀਦਾ ਜੀ, ਪਰ ਜੇ ਤੁਸੀਂ ਇੱਕ ਐਪਲ ਵੀ ਲੈ ਸਕਦੇ ਹੋ, ਪਰ ਪਹਿਲਾਂ ਥੋੜਾ ਕੋਸਾ ਪਾਣੀ ਪੀ ਲਓ, ਠੀਕ ਹੈ। ਇਟਸ ਵੰਡਰਫੁਲ ਰੈਮਡੀ ਟੂ ਕਲੀਨ ਯੋਰ ਸਟਮਕ, ਮੈਂ ਬਹੁਤ ਚਿਰ ਤੋਂ ਕਰਦੀ ਹਾਂ, ਇਹਦੇ ਨਾਲ ਥੋੜਾ ਜਿਹਾ ਕੋਲੈਸਟ੍ਰੋਲ ਵੀ ਥੋੜਾ ਠੀਕ ਰਹਿ ਜਾਂਦਾ ਹੈਗਾ, ਪਰ ਬਲੱਡ ਸ਼ੂਗਰ ਥੋੜਾ ਇੱਧਰ ਉੱਧਰ ਹੋ ਜਾਂਦਾ, ਬਿਕੋਜ਼ ਆਈ ਹੈਵ ਬਲੱਡ ਸ਼ੂਗਰ ਪ੍ਰੋਬਲਮ। ਓਕੇ, ਠੀਕ ਹੈ। ਹਾਂਜੀ, ਪਰ ਗ੍ਰੀਨ ਐਪਲ ਲੈ ਲਓ, ਉਹਦੇ ਨਾਲ ਵੀ ਠੀਕ ਹੁੰਦਾ। ਇਹ ਬੇਟੀ ਦਾ ਨੂੰ ਦੰਦਾਂ ਦੇ ਡਾਕਟਰ ਨੂੰ ਦਿਖਾਣ, ਦੰਦਾਂ ਦੇ ਡਾਕਟਰ, ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਥੈਂਕ ਯੂ ਸੋ ਮਚ ਰੰਗੇ ਆਂਟੀ, ਬਹੁਤ ਬਹੁਤ ਸ਼ੁਕਰੀਆ। ਅੱਛਾ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਸਾਡੇ ਮਨ ਦੇ ਵਿੱਚ ਹੁੰਦਾ ਕਿ ਜਿਹੜਾ ਨਾਰੀਅਲ ਹੈਗਾ ਔਰ ਜਿਹੜਾ ਨਾਰੀਅਲ ਦਾ ਤੇਲ ਹੈਗਾ ਉਹ ਕਿੰਨਾ ਕੁ ਫਾਇਦੇਮੰਦ ਹੈਗਾ। ਸੋ ਅੱਜ ਤੁਹਾਨੂੰ ਦੱਸਦੇ ਹੈਗੇ ਹਾਂ ਕਿ ਨਾਰੀਅਲ ਜਿਹੜਾ ਖਾਣਾ ਔਰ ਨਾਰੀਅਲ ਤੋਂ ਮਾਈਕ੍ਰੋਵੇਵ ਦੇ ਨਾਰੀਅਲ ਦੇ ਲੱਡੂ ਵੀ ਤੁਹਾਨੂੰ ਦੱਸਦੇ ਹੈਗੇ ਆ। ਚਲੋ ਜੀ, ਨਾਰੀਅਲ ਦੇ ਪਹਿਲੇ ਤੁਹਾਨੂੰ ਦੱਸਦੀ ਹੈਗੀ ਹਾਂ। ਵੈਸੇ ਕਹਿੰਦੇ ਆ, ਸਵਾਲ ਪੁੱਛਿਆ ਗਿਆ ਸੀ ਕਿ ਕੀ ਇਹ ਸਹੀ ਹੈਗਾ ਕਿ ਉਮਰ ਜਦੋਂ ਵੱਧਦੀ ਹੈ ਤਾਂ ਉਸਦੇ ਵਿੱਚ ਨਾਰੀਅਲ ਮਦਦ ਕਰਦਾ ਹੈਗਾ। ਸੋ ਯੈਸ, ਬਿਲਕੁਲ, ਕਿਉਂਕਿ ਨਾਰੀਅਲ ਤੇਲ ਦੇ ਵਿੱਚ ਜਿਹੜੇ ਹੈਗੇ ਆ ਪੋਜ਼ਿਟਿਵ ਐਂਟੀ ਆਕਸੀਡੈਂਟਸ ਹੈਗੇ ਆ, ਜਿਹੜੇ ਕਿ ਬਾਡੀ ਦੇ ਵਿੱਚ ਐਕਸ਼ਨ ਕਰਦੇ ਆ, ਸਰੀਰ ਦੇ ਵਿੱਚ ਜਾ ਕੇ। ਸਮਝ ਨਹੀਂ ਵੀ ਆਉਂਦਾ ਤਾਂ ਕੋਈ ਗੱਲ ਨਹੀਂ ਹੈ, ਸਮਝ ਲਓ ਕਿ ਐਂਟੀ ਆਕਸੀਡੈਂਟ ਤੁਹਾਨੂੰ ਜਵਾਨ ਦਿਖਣ ਦੇ ਵਾਸਤੇ, ਜਿਹੜੇ ਸੈਲਸ ਹੈਗੇ ਆ, ਤੁਹਾਡੀ ਸਕਿਨ ਹੈਗੀ ਆ ਉਸ ਨੂੰ ਸੈਲਸ ਨੂੰ ਬਣਾਉਂਦੇ ਹੈਗੇ ਆ, ਔਰ ਬਹੁਤ ਚੰਗੇ ਜਿਹੜੇ ਆ ਉਹ ਐਂਟੀ ਆਕਸੀਡੈਂਟ ਹੋਣਾ, ਕਿਸੇ ਵੀ ਫਲ ਦੇ ਵਿੱਚ ਐਂਟੀ ਆਕਸੀਡੈਂਟ ਹੋਣਾ ਬਹੁਤ ਚੰਗੀ ਗੱਲ ਹੈ। ਨੈਕਸਟ ਕਾਲ, ਸਤਿ ਸ਼੍ਰੀ ਅਕਾਲ ਜੀ, ਹੈਲੋ। ਓਕੇ ਜੀ, ਸ਼ਾਇਦ ਤੁਸੀਂ ਟੀ ਵੀ 'ਤੇ ਸੁਣ ਰਹੇ ਹੋ। ਸੋ ਇਸਦਾ ਮਤਲਬ ਹੈਗਾ ਕਿ ਜੋ ਐਂਟੀ ਆਕਸੀਡੈਂਟ ਨਾਰੀਅਲ ਦੇ ਤੇਲ ਦੇ ਵਿੱਚ ਹੈਗੇ ਆ, ਉਹ ਸਾਡੇ ਜਿਹੜੇ ਛੋਟੇ ਛੋਟੇ ਟਿਸ਼ੂਜ਼ ਹੈਗੇ ਆ ਬਾਡੀ ਦੇ ਵਿੱਚ, ਉਹਨਾਂ ਨੂੰ ਡੈਮੇਜ ਹੋਣ ਤੋਂ ਬਚਾਉਂਦੇ ਹੈਗੇ ਆ, ਟੁੱਟਣ ਤੋਂ ਬਚਾਉਂਦੇ ਹੈਗੇ ਆ, ਔਰ ਜਿਹੜੀ ਉਮਰ ਵੱਧਦੀ ਹੈਗੀ ਆ ਉਸਦੇ ਵਿੱਚ ਹੈਲਪ ਹੁੰਦੀ ਹੈ। ਸਕਿਨ ਜਿਹੜੀ ਆ ਤੁਹਾਡੀ ਜਿਸ ਤਰ੍ਹਾਂ ਲਟਕਣ ਲੱਗ ਜਾਂਦੀ ਹੈ, ਉਹ ਐਂਟੀ ਏਜਿੰਗ ਇਸਦੇ ਵਿੱਚ ਜਿਹੜੀ ਆ ਐਂਟੀ ਆਕਸੀਡੈਂਟਸ ਹੈਗੇ ਆ। ਸੋ ਨੈਕਸਟ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਵਾਲ ਪੁੱਛਿਆ ਗਿਆ ਕਿ ਕੋਕੋਨਟ ਆਇਲ ਯਾਨੀ ਕਿ ਨਾਰੀਅਲ ਦਾ ਤੇਲ ਕਿ ਮੇਰੇ ਵਾਲਾਂ ਦੇ ਲਈ ਔਰ ਮੇਰੇ ਸਕਿਨ ਦੇ ਲਈ ਵੀ ਚੰਗਾ ਹੈਗਾ। ਓਕੇ, ਇਸਦਾ ਜਵਾਬ ਦੇਣੇ ਆ, ਕਾਲ ਲੈ ਲਈਏ। ਸਤਿ ਸ਼੍ਰੀ ਅਕਾਲ ਜੀ,
हेलो, हाँ जी, कौन गल कर रहे हो? जी सत श्री अकाल। हेलो, सत श्री अकाल कैरी जी। हाँ जी, जसवंत पेन जी, की हाल है? ठीक है, तुसी सुनाओ, ठीक हो? बिल्कुल ठीक, जय माता दी। की कर रहे हो? बस कैरी जी, लॉन्ड्री करके लाई थी। वाह जी वाह। ਤੇ ਬੇਟੀ ਦਾ ਤੇ ਸ਼ਾਦੀ ਹੋ ਗਈ ਤੇ ਮੈਂ ਸਾਰਾ ਸਮੇਟ ਕੇ ਹੀ ਜਾਣਾ ਹੈ। ਓਕੇ, ਤੇ ਮੈਂ ਤੁਹਾਨੂੰ ਅੱਜ ਅਰਬੀ ਦੀ ਰੈਸਪੀ ਦੱਸਣਾ ਚਾਹੁੰਦੀ। ਓ ਵਾਹ, ਅਰਬੀ ਮੇਰੀ ਭਰਜਾਈ ਨੇ ਬਣਾਈ ਸੀ, ਬੜੀ ਸਵਾਦ ਬਣਾਈ ਸੀ। ਥੋੜਾ ਜਿਹਾ ਨਕ ਤੇਲ ਜ਼ਿਆਦਾ ਸੀਗਾ ਪਰ ਬੜੀ ਸਵਾਦ ਸੀਗੀ। ਹਾਂਜੀ ਦੱਸੋ, ਅਰਬੀ ਦੱਸ ਰਹੇ ਕਿ ਜਸਵੰਤ ਭੈਣ ਜੀ? ਹਾਂਜੀ ਦੱਸੋ ਭੈਣ ਜੀ। ਹਾਂਜੀ ਹਾਂਜੀ, ਸ਼ੈਰੀ ਜੀ, ਆਪਣੇ ਨਾ ਕੋਈ ਤਾਂ ਲੰਬੀ ਕੱਟਦਾ, ਕੋਈ ਗੋਲ ਕੱਟਦਾ, ਹੈ ਨਾ? ਬਿਲਕੁਲ ਠੀਕ ਹੈ, ਦੋ ਹੀ ਤਰੀਕੇ ਆ, ਲੰਬੀ ਆ ਗੋਲ। ਹਾਂਜੀ, ਮੈਂ ਲੰਬੀ ਕੱਟਣੀ ਹੈ। ਲੰਬੀ ਠੀਕ ਹੈ, ਉਹ ਵੀ ਸਵਾਦ ਲੱਗਦੀ ਹੈ। ਹਾਂਜੀ, ਪਹਿਲਾਂ ਜਿਸ ਤਰ੍ਹਾਂ ਅਸੀਂ ਖਰੀਦ ਕੇ ਲੈ ਕੇ ਆਂਦੀ ਹੈ, ਉਹਨੂੰ ਵਿਦ ਕਵਰ ਅਸੀਂ ਉਹਨੂੰ ਧੋ ਲੈਣਾ ਚੰਗੀ ਤਰ੍ਹਾਂ। ਅੱਛਾ, ਛਿੱਲਣਾ ਸਮੇਤ ਅਰਬੀ ਨੂੰ ਧੋ ਲਵੋ ਚੰਗੀ ਤਰ੍ਹਾਂ। ਹਾਂਜੀ, ਵਿਦ ਕਵਰ ਜਿਸ ਤਰ੍ਹਾਂ ਅਸੀਂ ਲੈ ਕੇ ਆਏ ਆ, ਉਦਾਂ ਜਿੰਨੇ ਕਵਰ ਉੱਤੋਂ ਮਾਲ ਵੂਲ ਦੇ ਸਾਰੇ ਉੱਤਰ ਜਾਣਗੇ, ਦੋ ਰਹਿ ਜਾਣਗੇ, ਫਿਰ ਆਰਾਮ ਨਾਲ ਇੱਕ ਨੈਪਕਿਨ ਕੋਲ ਰੱਖ ਲਓ। ਠੀਕ ਹੈ, ਸਾਫ ਸੁਥਰਾ ਕੱਪੜਾ ਉਹਨੂੰ ਪੂੰਜੀ ਜਾਓ, ਕਿਉਂਕਿ ਥੋੜੀ ਲੇਸ ਹੁੰਦੀ ਉਹਦੇ 'ਚ, ਤੇ ਚਾਕੂ ਨੂੰ ਵੀ ਸਾਫ ਸੁਥਰਾ ਕਰਨਾ ਪੈਂਦਾ ਹੈ ਨਾ, ਉਹ ਲੰਬੀ ਕਰਕੇ ਤੇ ਉਹਨੂੰ ਕੜਾਈ 'ਚ ਥੋੜਾ ਡੀਪ ਫਰਾਈ ਕਰ ਲੈਣਾ, ਖੁੱਲਾ ਤੇਲ ਪਾਣਾ। ਜਸਵੰਤ ਜੀ, ਥੋੜਾ ਜਿਹਾ ਕਨਫਿਊਜ਼ਨ ਹੈਗਾ ਕਿ ਅਰਬੀ ਨੂੰ ਛਿੱਲਣਾ ਨਹੀਂ ਹੈ ਜਿਸ ਤਰ੍ਹਾਂ ਪੀਲਰ ਦੇ ਨਾਲ? ਨਹੀਂ, ਉਹ ਪੀਲਰ ਨਾਲ ਨਹੀਂ, ਚਾਕੂ ਨਾਲ ਆਪਾਂ ਛਿੱਲਣਾ, ਜਿੰਨਾ ਕਵਰ ਉਤਰ ਗਿਆ ਧੋ ਕੇ, ਹੈ ਨਾ? ਓ ਅੱਛਾ ਅੱਛਾ ਅੱਛਾ, ਠੀਕ ਹੈ। ਫਿਰ ਅਰਬੀ ਨੂੰ ਆਪਾਂ ਨੈਪਕਿਨ ਤੇ ਰੱਖ ਦੇਣਾ ਸੁੱਕਣ ਵਾਸਤੇ। ਸੁੱਕਣ ਵਾਸਤੇ, ਠੀਕ ਹੈ। ਪਹਿਲਾਂ ਮੈਂ ਇੱਕ ਸਾਈਡ ਰੱਖਣੀ, ਫਿਰ ਮੈਂ ਦੂਜੀ ਸਾਈਡ ਉਹਦੇ ਪਰਤਾ ਦੇਣੀ, ਸੁੱਕ ਜਾਂਦੀ ਸੁੱਕ ਜਾਂਦੀ ਹੈ ਕਿ ਆਰਾਮ ਨਾਲ, ਫਿਰ ਮੈਂ ਚਾਕੂ ਨਾਲ ਛਿੱਲਣੀ। ਠੀਕ ਹੈ, ਤੇ ਲੰਬੀ ਲੰਬੀ ਉਹਨੂੰ ਕੱਟ ਲੈਂਦੀ ਹਾਂ। ਠੀਕ ਹੈ, ਫਿਰ ਮੈਂ ਆਪਾਂ ਕੜਾਈ 'ਚ ਖੁੱਲਾ ਤੇਲ ਪਾ ਕੇ, ਤੇਲ ਪਾ ਲਓ ਸਰ ਹੁੰਦਾ ਜਾਂ ਕਿ ਰਿਫਾਈਂਡ ਪਾ ਲਓ, ਉਹਦੇ 'ਚ ਤਲ ਲਓ ਤੁਸੀਂ। ਠੀਕ ਹੈ, ਇੰਨੀ ਵੀ ਡੀਪ ਫਰਾਈ ਨਹੀਂ ਕਰਨਾ ਕਿ ਲੱਕੜ ਟਾਈਪ ਜੀ ਬਣ ਜੇ, ਬੜੀ ਹਾਰਡ ਹੋ ਜਾਂਦੀ ਹੈ। ਹਾਰਡ ਹੋ ਜਾਂਦੀ, ਸੁੱਕੀ ਹੋ ਜਾਂਦੀ, ਬਿਲਕੁਲ। ਹਾਂਜੀ ਹਾਂਜੀ, ਉਹ ਨਹੀਂ ਕਰਨੀ, ਉਹ ਨਹੀਂ ਕਰਨਾ, ਲੱਗ ਜਾਂਦਾ ਪਤਾ। ਠੀਕ ਹੈ, ਉਹ ਤੇ ਜਿਹੜਾ ਕਰੇਗਾ ਤੇ ਉਹਨੂੰ ਕੱਢ ਲਓ ਤੁਸੀਂ ਬਿਲਕੁਲ, ਫਿਰ ਨੈਪਕਿਨ ਤੇ ਰੱਖ ਦਿਓ। ਠੀਕ ਹੈ, ਜਿੰਨਾ ਉਸ 'ਚ ਤੇਲ ਨਿਕਲਣਾ ਨਿਕਲਿਆ, ਫਿਰ ਆਪਣਾ ਹੋਈ ਜਿਹੜਾ ਤੜਕਾ, ਪਾਮ ਚੀਰਨੇ ਆ, ਲਸਣ, ਪਿਆਜ, ਅਦਰਕ, ਹੈ ਨਾ, ਛੋਟੇ ਛੋਟੇ ਬਰੀਕ ਵੀ। ਜੀ ਜੀ, ਚੀਰ ਕੇ ਇੱਕ ਟਮਾਟਰ ਲੈ ਲਓ ਆਪਣੇ ਹਿਸਾਬ ਦਾ, ਬਹੁਤਾ ਵੱਡਾ ਨਹੀਂ, ਅਰਬੀ ਦੇ ਅਕੋਰਡਿੰਗ ਲੈ ਲਓ ਟਮਾਟਰ, ਤੇ ਉਹ ਫਿਰ ਪਾ ਕੇ ਚੰਗੀ ਤਰ੍ਹਾਂ ਉਹਨੂੰ, ਮੈਂ ਮਸਾਲਾ ਕਦੇ ਭੁੰਨਿਆ ਨਹੀਂ ਵੈਸੇ, ਸ਼ੈਰੀ ਜੀ, ਮੈਂ ਅੱਛਾ ਮੈਂ ਕਦੇ ਭੁੰਨਦੀ ਹੈ ਨਹੀਂ ਬਹੁਤਾ ਮਸਾਲਾ ਨਾ। ਓਕੇ, ਖੜਾ ਖੜਾ ਇਦਾਂ ਹੀ ਬਸ। ਓਕੇ, ਬਿਲਕੁਲ, ਮੈਂ ਵੈਸੇ ਵਰਤਦੀ ਟਮਾਟਰ ਤਾਂ ਹੁਣ ਇੱਥੇ ਵਰਤਣ ਲੱਗੇ, ਮੈਂ ਟਮਾਟਰ ਮੈਂ ਬਹੁਤ ਘੱਟ ਵਰਤਨੀ ਹੈ, ਮੈਂ ਹਲਦੀ, ਪਿਆਜ਼ ਤੇ ਮਿਰਚ, ਮੈਂ 32 ਇੰਚ ਹੋਣੇ ਚਾਹੀਦੇ ਮੇਰੇ ਕੋਲ, ਨਮਕ, ਹਲਦੀ ਤੇ ਮਿਰਚ, ਬਿਲਕੁਲ ਸੇਮ ਹੈਅਰ, ਮੈਨੂੰ ਵੀ ਇਹੀ ਹੁੰਦਾ ਹੈ। ਹਾਂਜੀ ਜੀ ਜੀ, ਤੇ ਉਹ ਕਰਕੇ ਹਲਦੀ, ਫਿਰ ਉਹ ਕਰਕੇ ਤੇ ਆਪਣਾ ਮਸਾਲਾ ਥੋੜਾ ਜਿਹਾ ਕਰਕੇ ਤੁਸੀਂ ਤਾਪ ਲਾ ਕੇ 5-6 ਮਿੰਟ ਲਗਾ ਕੇ ਔਰ ਬਿਨ ਫਿਰ ਵਿੱਚ ਪਾ ਦਿਓ। ਠੀਕ ਹੈ, ਬਸ ਫਿਰ ਉਹਨੂੰ ਲਾ ਦੇ ਉੱਤੋਂ ਟੱਕ ਦਿਓ, ਤੇ ਇੰਨੀ ਅੱਛੀ ਬਣਦੀ ਹੈ ਨਾ ਜੀ ਅਰਬੀ, ਮੈਂ ਕੋਈ ਅਮਚੂਰ ਨਹੀਂ ਪਾਉਂਦੀ, ਮੈਂ ਕੋਈ ਦੂਸਰੀ ਤੀਸਰੀ ਚੀਜ਼ ਮੈਂ ਪਾਉਂਦੀ ਨਹੀਂ। ਓਕੇ, ਵੰਡਰਫੁਲ, ਮਜ਼ਾ ਆ ਗਿਆ ਜਸਵੰਤ ਜੀ, ਥੈਂਕ ਯੂ ਸੋ ਮਚ। ਅਰਬੀ ਬਹੁਤ ਸਵਾਦ ਲੱਗਦੀ ਹੈਗੀ, ਅਰਬੀ ਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਬਹੁਤ ਸੌਖੇ ਪਰ ਸਵਾਦ, ਇੱਕ ਵੱਖਰਾ ਸਵਾਦ ਹੈਗਾ। ਕੀ ਹੈਗਾ ਉਹ? ਉਹ ਹੈਗੇ ਆ ਜੀ ਆਲੂ। ਆਲੂ ਬਿਲਕੁਲ ਸਿੰਪਲ, ਖਾਲੀ ਪਿਆਜ਼ ਪੈਣੇ ਹੈਗੇ ਆ ਉਸਦੇ ਵਿੱਚ। ਤਾਂ ਬ੍ਰੇਕ ਤੋਂ ਬਾਅਦ ਦੱਸਾਂ ਤੁਹਾਨੂੰ, ਕਾਪੀ ਪੈਨ ਨੋਟ ਕਰੋ, ਆਉਂਦੀ ਹਾਂ ਬ੍ਰੇਕ ਤੋਂ ਬਾਅਦ। ਮਿਰਾਜ ਬੈਂਕਟ ਹਾਲ ਐਂਡ ਰੈਸਟੋਰੈਂਟ, ਵੈਡਿੰਗ ਹੋਵੇ ਜਾਂ ਬਰਥਡੇ ਪਾਰਟੀ, ਮਿਰਾਜ ਹੈ ਪਰਫੈਕਟ ਹਰ ਸੈਲੀਬ੍ਰੇਸ਼ਨ ਲਈ। ਮਿਰਾਜ ਇੰਡੀਅਨ ਕਿਊਜ਼ੀਨ ਵਿਦ ਪ੍ਰੋਪਰ ਸੀਟਿੰਗ ਫੈਸਿਲਿਟੀ, ਵਿਜ਼ਿਟਰਸ ਲਈ ਪ੍ਰਾਈਵੇਟ ਪਾਰਕਿੰਗ ਫੈਸਿਲਿਟੀ ਵੀ ਅਵੇਲੇਬਲ ਹੈ। ਜੋ ਕਰਦੇ ਹਨ ਪੂਰੀ ਤੁਹਾਡੀ ਹਰ ਤਰ੍ਹਾਂ ਦੀ ਪ੍ਰਿੰਟਿੰਗ ਨੀਡ, ਜਿਵੇਂ ਸਾਈਨ, ਬੈਨਰਸ, ਅਵਾਰਡਸ, ਟੀ-ਸ਼ਰਟਸ ਐਂਡ ਮੈਨੀ ਮੋਰ। ਨਾਲ ਹੀ ਡਿਜ਼ਾਈਨ ਕੀਤੇ ਜਾਂਦੇ ਹਨ ਕਸਟਮ ਬਿਜ਼ਨਸ ਕਾਰਡ, ਇਹ ਕਰਦੇ ਹਨ ਫਲੈਗਸ ਤੇ ਸਾਈਨਸ ਦੀ ਸ਼ਿਪਿੰਗ ਆਲ 48 ਸਟੇਟਸ ਵਿੱਚ। ਹੋਰ ਜਾਣਕਾਰੀ ਲਈ ਕਾਲ ਕਰੋ 's favorite fashion store. Visit our showroom in Chicago and New Jersey or online at sahil.com. ਮੈਂ ਗੁਰਦੀਪ ਸਿੰਘ ਸੰਧੂ, ਤੁਹਾਡਾ ਹੋਮਿਓਪੈਥਿਕ ਕੰਸਲਟੈਂਟ,
ਪਿਛਲੇ 26 ਸਾਲ ਹੋਮਿਓਪੈਥਿਕ ਮੈਡੀਕਲ ਕਾਲਜਾਂ ਵਿੱਚ ਪੜ੍ਹਾਉਣ ਤੋਂ ਬਾਅਦ 17 ਸਾਲਾਂ ਤੋਂ ਬੇ ਏਰੀਏ ਵਿੱਚ ਤੁਹਾਡੀ ਸੇਵਾ ਕਰ ਰਿਹਾ ਹਾਂ ਹੋਮਿਓਪੈਥਿਕ ਮੈਡੀਸਨ ਅਤੇ ਟ੍ਰੀਟਮੈਂਟ ਦੇ ਰਾਹੀਂ। ਬੇਸਿਕ ਤੌਰ 'ਤੇ ਹਰ ਆਦਮੀ ਨੂੰ ਜਾਣਨੀਆਂ ਬੜੀਆਂ ਜ਼ਰੂਰੀ ਨੇ ਕਿ ਹਰ ਬਿਮਾਰੀ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਅਹਿਸਾਸ ਤੋਂ ਹੁੰਦੀ ਹੈ। ਤੁਸੀਂ ਹਰ ਬਿਮਾਰੀ ਦੇ ਸੰਬੰਧ ਵਿੱਚ ਇਹ ਗੱਲਾਂ ਜਾਣ ਸਕੋ ਕਿ ਕੀ ਹੋ ਸਕਦਾ, ਉਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ ਔਰ ਉਹਨਾਂ ਦਾ ਨਿਵਾਰਨ ਕਿਵੇਂ ਹੋ ਸਕਦਾ ਸੌਖੇ ਤਰੀਕੇ ਦੇ ਨਾਲ, ਤਾਂ ਕਿ ਉਹ ਭਿਆਨਕ ਰੂਪ ਧਾਰਨ ਕਰਨ ਤੋਂ ਪਹਿਲਾਂ ਹੀ ਛੇਤੀ ਤੋਂ ਛੇਤੀ ਉਹ ਠੀਕ ਹੋ ਸਕੇ। ਮੈਂ ਗੁਰਦੀਪ ਸਿੰਘ ਸੰਧੂ, ਤੁਹਾਡਾ ਹੋਮਿਓਪੈਥਿਕ ਕੰਸਲਟੈਂਟ, 1192 ਈਸਟ ਸੈਂਟਾ ਕਲਾਰਾ ਸਟਰੀਟ, ਸੈਨ ਹੋਜ਼ੇ ਦੇ ਉੱਪਰ। ਮੇਰਾ ਫੋਨ ਨੰਬਰ 4086871899। ਸੈਕਰਾਮੈਂਟੋ ਕੈਲੀਫੋਰਨੀਆ, ਇੱਥੇ ਅਵੇਲੇਬਲ ਹੈ 22 ਕੈਰੇਟ ਗੋਲਡ ਜਿਊਲਰੀ ਤੇ ਗੋਲਡ ਕੁਆਇਨਸ। ਅਸੀਂ ਕਰਦੇ ਹਾਂ ਗੋਲਡ ਕੁਆਇਨਸ ਦੀ ਸ਼ਿਪਿੰਗ ਪੂਰੇ USA ਵਿੱਚ, ਐਕਸਕਲੂਸਿਵ ਵੈਰਾਈਟੀ ਬ੍ਰਾਈਡਲ ਸੈਟਸ ਤੇ ਬੈਂਗਲਸ ਵਿੱਚ। ਕਸਟਮਰਸ ਦੀ ਤਸੱਲੀ ਲਈ ਗੋਲਡ ਪਿਓਰਿਟੀ ਚੈੱਕ ਕਰਨ ਲਈ ਕੰਪਿਊਟਰਾਈਜ਼ਡ ਮਸ਼ੀਨ, ਅਸੀਂ ਪੇ ਕਰਦੇ ਹਾਂ ਟੌਪ ਡਾਲਰ। ਤੁਸੀਂ ਆਪਣੀ ਜਿਊਲਰੀ ਗਹਿਣੇ ਵੀ ਰੱਖ ਸਕਦੇ ਹੋ। ਲੋਨ ਫੋਰ ਗੋਲਡ, ਆਪਣਾ ਸੋਨਾ ਰੱਖੋ ਤੇ ਲੈ ਜਾਓ ਕੈਸ਼। ਫੋਰ ਐਨੀ ਇਨਕੁਆਇਰੀ ਕਾਲ ਇੰਦਰਜੀਤ ਸਿੰਘ ਜਾਂ ਵਿਜ਼ਿਟ ਕਰੋ ਚੀਨਾ ਜਵੈਲਰਸ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਲਕਮ ਬੈਕ ਜੀ। ਅੱਛਾ, ਮੈਂ ਤੁਹਾਨੂੰ ਦੱਸ ਰਹੀ ਸੀਗੀ ਨਾਰੀਅਲ ਤੇਲ ਦੇ ਬਾਰੇ, ਠੀਕ ਹੈ। ਸੋ ਨਾਰੀਅਲ ਤੇਲ ਦਾ ਪੁੱਛਿਆ ਜੀ, ਓਕੇ ਕੀ ਦੱਸ ਰਹੀ ਸੀਗੀ ਮੈਂ ਤੁਹਾਨੂੰ ਦੱਸਿਆ ਐਂਟੀ ਏਜਿੰਗ ਹੁੰਦਾ ਹੈਗਾ, ਉਸ ਤੋਂ ਬਾਅਦ ਨਾਰੀਅਲ ਤੇਲ ਜਿਹੜਾ ਹੈਗਾ ਕਿ ਮੇਰੇ ਵਾਲਾਂ ਔਰ ਮੇਰੀ ਸਕਿਨ ਦੇ ਲਈ ਵੀ ਚੰਗਾ ਹੈਗਾ। ਹਾਂਜੀ, ਕਿੰਨੇ ਹੀ ਸਾਲ ਬੀਤ ਗਏ ਨੇ, ਜਿਹੜਾ ਮੋਇਸਚਰਾਈਜ਼ਰ ਹੈਗਾ ਨਾਰੀਅਲ ਤੇਲ ਦੇ ਵਿੱਚ, ਉਹ ਵੰਡਰਫੁੱਲ ਮੋਇਸਚਰਾਈਜ਼ਰ ਹੈਗਾ। ਮੋਇਸਚਰਾਈਜ਼ਰ ਹੁੰਦਾ ਹੈ ਕਿ ਜਿਹੜੀ ਸਕਿਨ ਨੂੰ ਸੌਫਟ ਕਰਦਾ, ਜਿਸ ਤਰ੍ਹਾਂ ਆਪਾਂ ਪੁਰਾਣੇ ਜ਼ਮਾਨੇ ਦੇ ਵਿੱਚ, ਪੁਰਾਣਾ ਜ਼ਮਾਨਾ ਤਾਂ ਨਹੀਂ ਖੈਰ, ਕੁਝ ਸਾਲਾਂ ਤੋਂ ਪਹਿਲੇ ਵਾਲਾਂ ਦੇ ਵਿੱਚ ਜਿਸ ਤਰ੍ਹਾਂ ਕੀ ਕਹਿੰਦੇ ਆ, ਦਹੀਂ ਲਾਉਣਾ ਵਾਲਾਂ ਦੇ ਵਿੱਚ, ਦੁੱਧ ਲਗਾਉਣਾ ਵਾਲਾਂ ਦੇ ਵਿੱਚ, ਕਈ ਲੋਕ ਜਿਹੜੇ ਹੈਗੇ ਆ ਉਹ ਨਾਰੀਅਲ ਤੇਲ ਦੀ ਔਰ ਸਰ੍ਹੋਂ ਦੇ ਤੇਲ ਦੀ ਵੀ ਮਾਲਿਸ਼ ਕਰਦੇ ਹੈਗੇ ਆ। ਸੋ ਉਸਦੇ ਵਿੱਚ ਕੀ ਹੁੰਦਾ ਕਿ ਜਦੋਂ ਅਸੀਂ ਮੋਇਸਚਰਾਈਜ਼ਰ ਦੀ ਗੱਲ ਕਰ ਰਹੇ ਹਾਂ, ਮੋਇਸਚਰਾਈਜ਼ਰ ਹੁੰਦਾ ਜਿਹੜੀ ਓਇਲ ਹੁੰਦਾ ਹੈ ਨਾ, ਚਿਕਨਾਈ, ਉਸਨੂੰ ਮੋਇਸਚਰਾਈਜ਼ਰ ਕਹਿੰਦੇ। ਤੁਸੀਂ ਜੀ ਹੱਥਾਂ 'ਤੇ ਕੋਈ ਕਰੀਮ ਲਗਾ ਲਓ, ਮੋਇਸਚਰਾਈਜ਼ਰ ਲਗਾ ਲਓ, ਸੋ ਮੋਇਸਚਰਾਈਜ਼ਰ ਦਾ ਮਤਲਬ ਉਹ ਚਿਕਨਾਈ ਹੁੰਦੀ ਹੈ। ਅੱਜ ਕੱਲ੍ਹ ਤਾਂ ਆਰਟੀਫਿਸ਼ੀਅਲ ਹੋ ਗਈ ਹੈ, ਪਹਿਲੇ ਮਲਾਈ 'ਚ ਲਾ ਕੇ ਹੀ ਕੰਮ ਚੱਲ ਜਾਂਦਾ ਸੀ, ਮਲਾਈ, ਦਹੀਂ, ਜਿਹੜੀ ਆ ਮੁਲਤਾਨੀ ਮਿੱਟੀ ਹੁੰਦੀ ਸੀ ਵਟਨੇ ਬਣਾ ਬਣਾ ਕੇ, ਉਹ ਸਕਿਨ ਕਿੰਨੀ ਚਮਕੀ ਰਹਿੰਦੀ ਸੀਗੀ। ਸੋ ਮੋਇਸਚਰਾਈਜ਼ਰ ਹੈਗਾ ਵੰਡਰਫੁੱਲ ਸਕਿਨ ਔਰ ਵਾਲਾਂ ਦੇ ਲਈ ਨਾਰੀਅਲ ਤੇਲ ਦੇ ਵਿੱਚ। ਸੋ ਤੁਸੀਂ ਇਸਨੂੰ, ਕਿਉਂਕਿ ਇਸ ਦੇ ਵਿੱਚ ਵਾਈਟਾਮਿਨ ਈ ਹੈਗਾ ਜਿਹੜਾ ਕਿ ਵੈਰੀ ਪ੍ਰੋਟੈਕਟਿਵ, ਬਹੁਤ ਤੁਹਾਨੂੰ ਬਚਾਵ ਤੁਹਾਡਾ ਕਰਦਾ ਹੈਗਾ। ਤੁਸੀਂ ਜੇ ਤੁਹਾਡੀ ਸਕਿਨ ਐਕਸਟ੍ਰੀਮ ਡਰਾਈ ਹੈ, ਕਈ ਮੈਂ ਦੇਖਿਆ ਖਾਸ ਤੌਰ 'ਤੇ ਠੰਡ ਦੇ ਮੌਸਮ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਸਕਿਨ ਹੈ ਨਾ, ਉਸ ਤੋਂ ਡਰਾਈਨੈਸ, ਇਸ ਤਰ੍ਹਾਂ ਜਿਸ ਤਰ੍ਹਾਂ ਡੈਂਡਰਫ ਹੁੰਦੀ ਹੈ ਨਾ, ਸਕਿਨ 'ਤੇ ਡੈਂਡਰਫ ਟਾਈਪ ਦਾ ਹੋ ਜਾਂਦਾ, ਬਹੁਤ ਡਰਾਈ ਹੋ ਜਾਂਦੀ ਹੈ, ਉਹ ਹੱਥ 'ਤੇ ਨਾਰੀਅਲ ਦਾ ਤੇਲ ਲਾ ਕੇ ਇੱਕ ਗੱਲ ਦਾ ਖਿਆਲ ਕਰਨਾ। ਨਾਰੀਅਲ ਦਾ ਤੇਲ ਖਾਣ ਵਾਲਾ ਵੱਖਰਾ ਹੁੰਦਾ ਹੈ, ਵਾਲਾਂ 'ਤੇ ਲਾਉਣ ਵਾਲਾ ਵੱਖਰਾ ਹੁੰਦਾ ਹੈ। ਸੋ ਜੋ ਨਾਰੀਅਲ ਤੇਲ ਤੁਸੀਂ ਫੇਸ 'ਤੇ ਲਗਾਉਣਾ ਹੈਗਾ ਉਹ ਤੁਸੀਂ ਖਾਣ ਵਾਲਾ ਲਗਾ ਸਕਦੇ ਹੋ, ਪਰ ਜਿਹੜਾ ਵਾਲਾਂ ਵਾਲਾ ਨਾਰੀਅਲ ਤੇਲ ਹੈ ਉਸਦੇ ਵਿੱਚ ਕੈਮੀਕਲ ਹੁੰਦੇ ਨੇ, ਉਸਨੂੰ ਨਾ ਮੂੰਹ 'ਤੇ ਲਬੇੜ ਲਿਓ, ਕਿਤੇ ਤਾਂ ਮੂੰਹ 'ਤੇ ਵਾਲ ਆਉਣ ਲੱਗ ਜਾਣ ਤੁਹਾਡੇ, ਅਤੇ ਕਹੋ ਕਿ ਸ਼ੈਰੀ ਨੇ ਦੱਸਿਆ ਸੀਗਾ। ਸੋ ਇਸ ਗੱਲ ਦਾ ਤੁਸੀਂ ਖਿਆਲ ਕਰੋਗੇ ਕਿ ਨਾਰੀਅਲ ਤੇਲ ਖਾਣ ਵਾਲਾ, ਜਿਸ ਦੇ ਵਿੱਚ ਪਿਓਰ ਐਡੀਬਲ ਓਇਲ ਲਿਖਿਆ ਹੁੰਦਾ, ਐਡੀਬਲ ਯਾਨੀ ਕਿ ਖਾਣ ਯੋਗ, ਉਹ ਤੇਲ ਹੁੰਦਾ, ਔਰ ਬਾਕੀ ਜਿਹੜੇ ਸਿਰ ਵਾਲੇ ਤੇਲ ਲਾਉਣ ਵਾਲੇ ਆ ਉਹ ਵੱਖਰੇ ਹੁੰਦੇ ਆ। ਸੋ ਯੈਸ, ਐਬਸੋਲਿਊਟਲੀ ਨਾਰੀਅਲ ਤੇਲ ਤੁਹਾਡੀ ਸਕਿਨ, ਤੁਹਾਡੇ ਵਾਲਾਂ ਦੇ ਲਈ ਬਹੁਤ ਹੀ ਚੰਗਾ ਹੈਗਾ, ਇਸਨੂੰ ਤੁਸੀਂ ਇਸਤੇਮਾਲ ਕਰ ਸਕਦੇ ਗੇ। ਔਰਗੈਨਿਕ ਕੋਕੋਨਟ ਓਇਲ ਕੋਸ਼ਿਸ਼ ਕਰੋ ਤੁਸੀਂ ਵਰਤੋ, ਔਰ ਓਕੇ 2005 ਤੋਂ ਲੈ ਕੇ ਇੱਕ ਸਟੱਡੀ ਹੋਈ ਸੀ, ਇੱਕ ਮਤਲਬ ਚੈੱਕ ਕੀਤਾ ਗਿਆ ਸੀ, ਜਿਸ ਦੇ ਵਿੱਚ 120 ਛੋਟੇ ਛੋਟੇ ਬੱਚੇ ਸੀਗੇ, ਉਹਨਾਂ ਬੱਚਿਆਂ ਦੇ ਨਾਲ
उन्होंने बच्चों नारियल के तेल की मसाज की गई सी और नहाने तो बाद उन्होंने नहाने तो बाद नारियल के तेल की मालिश की सी और वह बच्चे बहुत हैल्दी सी। सो मनीत मखनी जी थोड़ी बेटी प्यारी जी हुई है और उसके नाल छोटे छोटे जिन्हों के घर छोटे छोटे प्यारे प्यारे पोते दोते बच्चे आए हैगे वो बच्चों की बिल्कुल बेशक नारियल के तेल के नाल मालिश कर सकते कि बच्चे हैल्दी होंगे। हुण गल आती है मैं भी नारियल का तेल किस तरह इस्तेमाल कराँ। ओके दस दियाँ थानू सत श्री अकाल जी। हेलो हाँ जी कौन गल कर रहे हो। हाँ जी मैं बलजीत कौर बोल रही हूँ जी टोरंटो तो। हाँ जी ते मेरा एक सवाल सी जी। हाँ जी गल करनी सी जी, जी। मेरे ना नींद नहीं आती मेनू रात नू बहुत प्रॉब्लम है नींद दी। ओके सो पुरुषोत्तम अंकल देख लो गठिया इस बारी दसांगे नींद बारे एक बारी फिर दस देंगे। मेरे ख्याल तो पहले दस्या होया है एक ओ भैन जी ने पूछया उन्होंने कन्ना दे विच दर्द होंदा है कन वगदे हैगे आपे ठीक हो जांदे आ तीन चार चीजा सानू मौका दियो असीं बुधवार नू थोड़े सारे दे नाल शेयर करांगे। ठीक है जी ओके ठीक है थैंक यू नो प्रॉब्लम जी। सत श्री अकाल जी। हेलो हेलो हाँ जी की हाल है जी। बस ठीक है। हाँ जी बस ठीक। मेरे बेटे दा पेट बहुत भरदा है। अच्छा जी ओ तुसी पूछना बुधवार नू तुसी क्यों नहीं इस गल दा ख्याल रखदे कि आज कुकिंग दा दिन हैगा। मैं कदी सॉरी कदी मैं टिड दा दस रही हां कदी कोड्यां दा दस रही हां तुसी इन्ने बुजुर्ग हैगे हो सारे अज दे दिन कुछ खाण बारे गल्लां करो जिहड़ियां कि लोकी कॉपी पेन लेके लिखण वास्ते बैठे हैगे आ। कई साडे भरा हैगे आ जिन्हां नू कुछ कुकिंग दा नहीं पता तुहाडे तों शायद कुछ सीख सकन सो उहनां नू जरूर दसो। अच्छा नारियल दे तेल दी हुण गल आंदी है भी असी पंजाबी ज़्यादातर सरों का तेल जां ओलिव ऑयल जां कनोला ऑयल जां वेजिटेबल ऑयल ज़्यादातर मैं वरतते हुए वेख्या। सो नारियल दे तेल बारे थोड़े जे मन दे विच आंदी है भी खाना किस तरह बनेगा खाने का स्वाद। सो मैं यह गल नहीं थोनू कह सकती सारा खाना अज तो अचार तो लेके सारा कुछ तो नारियल दे तेल दे विच बनाना शुरू कर दूँ नहीं क्योंकि कुछ सब्जियां दे कॉम्बीनेशन कुछ तेल दे नाल बहुत स्वाद हुंदे जिस तरह जे तुसीं भिंडी नू सरों दे तेल विच बनाओगे उसका स्वाद वखरा होएगा अरबी नूं तुसीं सरों दे तेल दे विच बनाओगे वो स्वाद वखरा होएगा। यानी कि सरों दा तेल कच्चा सरों दे तेल दी वी थोड़ी जी ट्रिक हैगी है कि वह पूरा जिहड़ा वह गर्म होना चाहिए और चिट्टा हो जाना चाहिए फिर उसनों थोड़ा जिहा ठंडा करके उस दे विच तड़का ला सकते हो तुसीं। सो इसनों तुसीं जे जदों प्याज लसन दा कुछ तुसीं कर रहे हैगे हो जुकीनी बेक कर रहे हो सब्जियां बेक कर रहे हो उस दे विच तुसीं नारियल तेल दा जिहड़ा हैगा ना खाण वाला नारियल तेल ब्रश दे नाल उसनों तुसीं यूज़ कर सकते हो। ਤੁਸੀਂ ਹੁਣ ਚੈੱਕ ਕਰਨਾ ਹੈ ਕੰਬੀਨੇਸ਼ਨ ਤੁਸੀਂ ਹੁਣ ਬੱਚਿਆਂ ਨੂੰ ਕਹਿ ਕੇ ਕਿ ਨਾਰੀਅਲ ਤੇਲ ਕਿਸ ਸਬਜ਼ੀ ਦੇ ਨਾਲ ਸਵਾਦ ਲੱਗਦਾ ਹੈ ਉਹ ਹੁਣ ਸਾਰੇ ਨਹੀਂ ਮੈਂ ਕਿਉਂਕਿ ਮੈਂ ਬਣਾਵਾਂਗੀ ਤਾਂ ਮੈਨੂੰ ਪਤਾ ਚੱਲੇਗਾ ਨਾ ਸਾਰੇ ਥੋੜ੍ਹੇ ਮੈਨੂੰ ਪਤਾ ਹੈਗੇ ਆ। ਸੋ ਮੈਂ ਤੁਹਾਨੂੰ ਇੱਕ ਮੋਟੇ ਤੌਰ 'ਤੇ ਤੁਹਾਨੂੰ ਦੱਸ ਰਹੀ ਹੈਗੀ ਹਾਂ ਆਪਣਾ ਐਕਸਪੈਰੀਮੈਂਟ ਥੋੜ੍ਹਾ ਜਿਹਾ ਆਪ ਵੀ ਕਰੀਦਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸ਼ੈਰੀ ਸਤਿ ਸ਼੍ਰੀ ਅਕਾਲ ਜੀ ਤਾਂ ਠੀਕ ਠਾਕ ਹੋ। ਹਾਂ ਜੀ ਥੈਂਕ ਯੂ ਸੋ ਮੱਚ ਤੁਸੀਂ ਠੀਕ ਹੋ। ਹਾਂ ਮੈਂ ਠੀਕ ਠਾਕ ਹਾਂ। ਮੈਂ ਸ਼ੈਰੀ ਇੱਕ ਨਾ ਪੁੱਛਣਾ ਸੀਗਾ ਵੀ ਤੁਸੀਂ ਕਹਿਣਾ ਵੀ ਅੱਜ ਤੇ ਹੈਗਾ ਪ੍ਰੋਗਰਾਮ ਦੂਸਰਾ ਪਰ ਮੈਂ ਨਾ ਬੜੀ ਵਾਰੀ ਕਾਲ ਲਾਉਂਦੀ ਸੀਗੀ ਫਿਰ ਫੋਨ ਨਹੀਂ ਲੱਗਾ। ਦੱਸੋ ਹਾਂਜੀ ਤੇ ਮੇਰੇ ਨਾ ਬ੍ਰਦਰ ਨੂੰ ਬਵਾਸੀਰ ਬੜੀ ਹੈ ਤੇ ਮੈਂ ਉਹਦੇ ਬਾਰੇ ਪੁੱਛਣਾ ਚਾਹੁੰਦੀ ਸੀ ਵੀ ਅੰਕਲ ਜੀ ਤੋਂ ਜੇ ਕੋਈ ਨੁਕਤਾ ਹੋਇਆ ਤੇ ਪੁੱਛ ਕੇ ਟਾਈਮ ਹੋਇਆ ਜਦੋਂ। ਇਸ ਦੇ ਲਈ ਤੁਸੀਂ ਗੈਟ ਪੰਜਾਬੀ USA YouTube ਤੇ ਟਾਈਪ ਕਰੋਗੇ ਬਵਾਸੀਰ ਦਾ ਨੁਕਤਾ ਅੰਕਲ ਦੱਸ ਚੁੱਕੇ ਹੈ। ਮੈਂ ਪਰ ਉਹਦੇ ਵਿੱਚ ਦੇਖਿਆ ਮੈਨੂੰ ਨਹੀਂ ਤੇ ਉਹ ਮੈਂ ਨਾ हो गई पर प्लीज थोड़ी जी क्योंकि मेनू आवाज जी मिक्स जी आ रही है। गेट पंजाबी USA यूट्यूब जाके करो टाइप और वेख सकते होम रेमेडीज दे ऑलमोस्ट जेडे आ ਹੁਣ ਤੁਸੀਂ ਇਹ ਨਹੀਂ ਨਾ ਕਿ ਸ਼ੁਰੂ ਤੋਂ ਹੋਮ ਰੈਮਡੀਜ਼ ਦੇ ਨੁਕਤੇ ਤੁਸੀਂ ਲੱਭਣ ਲੱਗ ਜਾਓਗੇ। ਤੁਸੀਂ ਅਕਤੂਬਰ ਤੋਂ ਲੈ ਕੇ ਹੁਣ ਤੱਕ ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿਓ ਤਕਰੀਬਨ ਸਾਰੇ ਹੋਮ ਰੈਮਡੀਜ਼ ਘਰੇਲੂ ਨੁਕਤਿਆਂ ਦੇ ਐਪੀਸੋਡ ਯੂਟਿਊਬ 'ਤੇ ਬਹੁਤ ਜਲਦ ਹੋਣਗੇ। ਸੋ ਨਾਰੀਅਲ ਦੇ ਤੇਲ ਦੀ ਗੱਲ ਹੋ ਰਹੀ ਸੀ ਕਿ ਹੈਲਥ ਬੈਨੀਫਿਟ ਨਾਰੀਅਲ ਦੇ ਤੇਲ ਦੇ ਹੈਗੇ ਕੀ ਹੈਗੇ ਆ। ਇੱਕ ਤਾਂ ਮੈਂ ਤੁਹਾਨੂੰ ਦੱਸਿਆ ਐਂਟੀ ਆਕਸੀਡੈਂਟ ਹੈਗਾ ਵਾਈਟਮਿਨ ਈ ਹੈਗਾ ਵਾਲਾਂ ਨੂੰ ਸਕਿਨ ਨੂੰ ਬਹੁਤ ਚੰਗਾ ਹੈ ਮੋਇਸਚਰਾਈਜ਼ਰ ਦਾ ਕੰਮ ਕਰਦਾ ਜਿਨ੍ਹਾਂ ਦੀ ਸਕਿਨ 'ਤੇ ਫਲੇਕਸ ਹੁੰਦੇ ਆ ਸਕਿਨ ਜਿਹੜੀ ਜਿਨ੍ਹਾਂ ਦੀ ਖਰਾਬ ਹੁੰਦੀ ਹੈ ਡਰਾਈ ਹੁੰਦੀ ਹੈ ਯਾਨੀ ਕਿ ਐਕਨੇ ਹੈਗੇ ਆ ਨੋ ਕੰਪਲੀਟਲੀ ਡਰਾਈ ਸਕਿਨ ਹੈਗੀ ਆ ਔਰ ਤੁਸੀਂ ਬਹੁਤ ਦਵਾਈਆਂ ਲਾਉਂਦੇ ਹੋ ਤੁਸੀਂ ਨਾਰੀਅਲ ਦਾ ਤੇਲ ਜਿਹੜਾ ਰਾਤੀ ਵੀ ਲਗਾਓ
ਦਿਨੇ ਤੁਹਾਨੂੰ ਲੱਗਦਾ ਕਿ ਬਹੁਤ ਓਇਲੀ ਫੇਸ ਹੈਗਾ, ਰਾਤੀ ਲਗਾਓ ਤੁਸੀਂ ਟ੍ਰੀਟਮੈਂਟ ਦੇ ਤੌਰ 'ਤੇ, ਯਾਨੀ ਕਿ ਸਵੇਰੇ ਸਵੇਰੇ ਤੁਸੀਂ ਦੇਖੋ ਤੇ ਤੁਹਾਡਾ ਫੇਸ ਜਿਹੜਾ ਚਮਕ ਜਾਏ, ਅਤੇ ਬਾਅਦ 'ਚ ਤੁਸੀਂ ਸਾਬਣ ਰਗੜ ਲਓ ਮੂੰਹ 'ਤੇ ਅਤੇ ਸਾਰਾ ਮੋਇਸਚਰਾਈਜ਼ਰ ਨਿਕਲ ਜਾਏ, ਅਤੇ ਫਿਰ ਤੁਸੀਂ ਕਹੋ ਕਿ ਇਹ ਤਾਂ ਕੋਈ ਫਾਇਦਾ ਨਹੀਂ ਹੋਇਆ, ਇਸ ਤਰ੍ਹਾਂ ਨਹੀਂ। ਕੋਈ ਵੀ ਕੰਮ ਕਰੋ, ਖਾਣੇ ਦੇ ਵਿੱਚ ਬਦਲਾਵ ਕਰੋ, ਕੋਈ ਥੈਰੇਪੀ ਸ਼ੁਰੂ ਕਰੋ, ਉਸਨੂੰ ਇੱਕ ਟ੍ਰੀਟਮੈਂਟ ਦੇ ਤੌਰ 'ਤੇ ਕਰੋ। ਜਿਸ ਤਰ੍ਹਾਂ ਡਾਕਟਰ ਦਵਾਈ ਦਿੰਦਾ ਨਾ, ਕਦੀ ਡਾਕਟਰ ਇੱਕ ਦਿਨ ਦੀ ਦਵਾਈ ਦਿੰਦਾ, ਤੁਸੀਂ ਕਹਿੰਦੇ ਹੋ ਇੱਕ ਦੋ ਦਿਨ ਦੀ ਦਵਾਈ ਖਾਧੀ ਹੈ ਸਾਨੂੰ ਆਰਾਮ ਨਹੀਂ ਆ ਰਿਹਾ, ਐਵੇਂ ਨਹੀਂ ਹੁੰਦਾ। ਦਵਾਈ ਦਾ ਇੱਕ ਪੂਰਾ ਪ੍ਰੋਸੀਜਰ ਹੁੰਦਾ, ਸਾਡੀ ਬੋਡੀ ਜਿਸ ਦੇ ਵਿੱਚ ਕਿ ਬਿਮਾਰੀਆਂ ਨੇ ਘਰ ਕਰ ਲਿੱਤਾ, ਉਹਨਾਂ ਨੂੰ ਨਿਕਲਣ ਦੇ ਵਿੱਚ ਟਾਈਮ ਲੱਗੇਗਾ। ਸੋ ਟਾਈਮ ਲੱਗੇਗਾ, ਜਿਸ ਤਰ੍ਹਾਂ ਅਸੀਂ ਉਹ ਦਵਾਈ ਖਾਵਾਂਗੇ, ਉਹ ਦਵਾਈ ਸਾਡੇ ਸਰੀਰ ਦੇ ਵਿੱਚ ਜਾਏਗੀ। ਸੋ ਨਾਰੀਅਲ ਦੇ ਤੇਲ ਦੇ ਹੈਲਥ ਬੈਨੀਫਿਟਸ ਹੈਗੇ ਆ, ਜਿਹੜੇ ਹਾਰਮੋਨਸ ਨੇ ਸਾਡੇ ਸਰੀਰ ਦੇ ਵਿੱਚ, ਉਹ ਲੇਡੀਜ਼ ਜਿਹੜੀਆਂ ਕਿ ਹਾਰਮੋਨਲ ਪ੍ਰੋਬਲਮਸ ਤੋਂ ਗੁਜ਼ਰਦੀਆਂ ਨੇ ਜਾਂ ਜਿਹਨਾਂ ਦੇ ਵਿੱਚ ਚੇਂਜਸ ਆਉਂਦੇ ਨੇ, ਉਹਨਾਂ ਨੂੰ ਪਤਾ ਹੈਗਾ ਕਿ ਹਾਰਮੋਨਸ ਕੀ ਹੈਗੇ ਆ। ਹਾਰਮੋਨਸ ਥਾਇਰਾਇਡ, ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪਫੁੱਲ ਹੈਗਾ ਨਾਰੀਅਲ ਦਾ ਤੇਲ। ਔਰ ਜਿਹੜੇ ਲੋਕ ਨਾਰੀਅਲ ਤੇਲ ਦਾ ਇਸਤੇਮਾਲ ਕਰਦੇ ਹੈਗੇ ਨੇ, ਉਹ ਬਲੱਡ ਸ਼ੂਗਰ ਨੂੰ ਇੰਪਰੂਵ ਕਰ ਸਕਦੇ ਆ ਔਰ ਹੈਂਡਲ ਕਰ ਸਕਦੇ ਹੈਗੇ ਆ। ਨਾਰੀਅਲ ਦਾ ਤੇਲ ਜਿਹੜਾ ਹੈਗਾ ਥਾਇਰਾਇਡ ਦੇ ਜਿਹੜੇ ਫੰਕਸ਼ਨ ਹੈਗੇ ਆ ਔਰ ਮੈਟਾਬੋਲਿਜ਼ਮ ਨੂੰ ਵਧਾਉਣ ਦੇ ਵਿੱਚ ਹੈਲਪ ਕਰਦਾ ਹੈਗਾ। ਇਸ ਦੇ ਨਾਲ ਐਨਰਜੀ ਆਉਂਦੀ ਹੈਗੀ ਹੈ ਔਰ ਡਾਈਜੈਸ਼ਨ ਯਾਨੀ ਕਿ ਪਚਾਉਣ ਦੇ ਵਿੱਚ ਮਦਦਗਾਰ ਸਾਬਿਤ ਹੁੰਦਾ, ਕਿਉਂਕਿ ਔਰ ਜਿਹੜੇ ਵਾਈਟਮਿਨਸ ਹੈਗੇ ਆ, ਫੈਟ ਸੋਲਿਊਬਲ ਵਾਈਟਮਿਨਸ ਜਿਹੜੇ ਹੈਗੇ ਆ, ਉਹਨਾਂ ਨੂੰ ਐਬਜ਼ੋਰਬ ਕਰਨ ਦੇ ਵਿੱਚ ਮਦਦਗਾਰ ਸਾਬਿਤ ਹੁੰਦਾ। ਕੀ ਨਾਰੀਅਲ ਦਾ ਤੇਲ ਕੋਲੈਸਟਰੋਲ ਨੂੰ ਰਿਡਿਊਸ ਕਰ ਸਕਦਾ? ਦੱਸਦੀ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ। flymetrip.com ਹੁਣ ਕਰੋ ਵਰਲਡ ਵਿੱਚ ਕਿਤੇ ਵੀ ਸੈਰ ਡਿਸਕਾਊਂਟਡ ਏਅਰਫੇਅਰ ਪ੍ਰਾਈਸਿਸ ਤੇ। ਸਾਡੇ ਕੋਲ ਮਿਲੇਗੀ ਇਨਫੋਰਮੇਸ਼ਨ ਹਰ ਲੀਡਿੰਗ ਏਅਰਲਾਈਨ ਦੀ ਫਲਾਈਟਸ ਦੀ, 18 ਮਿਲੀਅਨ ਐਕਸਕਲੂਸਿਵ ਫਲਾਈਟ ਡੀਲਸ ਦੁਨੀਆ ਦੇ ਕਿਸੇ ਵੀ ਕੋਨੇ ਲਈ, ਜਿਸ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਹੋ ਬੈਸਟ ਫੇਅਰ ਡੀਲ। 24/7 ਕਸਟਮਰ ਸਰਵਿਸ, ਸਾਡੇ ਟੋਲ ਫ੍ਰੀ ਨੰਬਰ ਤੇ 855-359-4878। ਵਿਜ਼ਿਟ ਕਰੋ ਸਹਾਰਾ ਟੂਰਸ ਐਂਡ ਟ੍ਰੈਵਲਸ, 13222 ਰੌਕਵੇ ਬੁਲੇਵਰਡ, ਸਾਊਥ ਓਜ਼ਨ ਪਾਰਕ, ਨਿਊਯਾਰਕ 11420। ਨੋ ਸ਼ੁਗਰ, ਨੋ ਸ਼ੁਗਰ ਪ੍ਰੈਸ਼ਰ। ਸ਼ੁਕਰੀਆ ਲਕਸ਼ਮੀ, ਲੋਅਰ GI ਵੈਲਿਊ ਬਾਸਮਤੀ ਰਾਈਸ ਫॉर ਪੀਪਲ ਵਿਦ ਡਾਇਬੀਟੀਜ਼ ਆਇਆ ਹੈ। अब दादाजी को थोड़ी तो वैरायटी मिलनी चाहिए ना खाने में। दादाजी, दाल चावल जैसी तो दुनिया में कोई चीज ही नहीं, पर थोड़ी खीर भी मिल जाती तो। लक्ष्मी लोअर GI वैल्यू बासमती राइस है खास डायबिटिक्स के लिए। अब कम से कम लाइफ में खाने की खुशी मिलनी ही चाहिए ना। लक्ष्मी लोअर GI वैल्यू बासमती राइस, खास तौर पर डायबिटिक्स के लिए। ਗੁਰੂ ਰਵਿਦਾਸ ਸੰਘ ਜੀ ਸ਼੍ਰੀ ਉਦਾਸ ਮਹਾਰਾਜ ਜੀ ਦੇ 637ਵੇਂ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈਆਂ। ਗੁਰਪੁਰਬ ਦੇ ਸੰਬੰਧ ਵਿੱਚ ਸ਼੍ਰੀ ਉਦਾਸ ਗੁਰੂ ਘਰ ਨਿਊਯਾਰਕ ਵਿਖੇ ਹਰ ਸਾਲ ਦੀ ਤਰ੍ਹਾਂ 11 ਅਖੰਡ ਪਾਠ ਸਾਹਿਬ ਦੀ ਲੜੀ ਅਤੇ 13 ਦਿਨ ਦੇ ਵਿਸ਼ੇਸ਼ ਦੀਵਾਨ ਸਜਾਏ ਜਾ ਰਹੇ ਹਨ। ਸ਼ਾਮ ਦੇ ਦੀਵਾਨ ਸ਼ਾਮੀ 6 ਤੋਂ 9 ਵਜੇ ਤੱਕ ਅਤੇ 13 ਤਰੀਕ ਦਾ ਦੀਵਾਨ ਸ਼ਾਮੀ 6 ਤੋਂ 1 ਵਜੇ ਤੱਕ ਸਜੇਗਾ, ਜਿਸ ਵਿੱਚ ਠੀਕ 12 ਵਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। 23 ਤਰੀਕ ਦਾ ਦੀਵਾਨ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਸਜਾਇਆ ਜਾਵੇਗਾ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦੀਵਾਨਾਂ ਵਿੱਚ ਪਰਿਵਾਰਾਂ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਮੇਰੇ ਸਾਹਿਬਾ ਕੌਣ ਜਾਣੇ ਗੁਣ ਤੇਰੇ, ਤੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਤੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤਿੰਨ ਸਗਲੀ ਚਿੰਤ ਮਿਟਾਈ, ਤਿੰਨ ਸਗਲੀ ਚਿੰਤ ਮਿਟਾਈ। ਐਸਟ੍ਰੋ, ਐਸਟ੍ਰੋਲੋਜੀ ਵਿੱਚ 25 ਸਾਲਾਂ ਦਾ ਸਫਲ ਤਜਰਬਾ, ਐਸੇ ਹੱਲ ਜੋ ਸੋਲਵ ਕਰਦੇ ਹਨ ਤੁਹਾਡੀ ਹਰ ਪ੍ਰੋਬਲਮ ਸਿਰਫ 7 ਦਿਨਾਂ ਵਿੱਚ, ਜਿਵੇਂ ਮੈਰਿਜ, ਲਵ, ਡਾਇਵੋਰਸ, ਰਿਲੇਸ਼ਨਸ਼ਿਪ, ਜੌਬ ਜਾਂ ਫੈਮਿਲੀ ਪ੍ਰੋਬਲਮਸ। ਨਾਲ ਹੀ ਅਵੇਲੇਬਲ ਹਨ ਐਸਟ੍ਰੋ ਜੈਮਸਟੋਨ ਤੇ ਰੁਦ੍ਰਾਕਸ਼। ਕਿਸੇ ਵੀ ਸਮੱਸਿਆ ਲਈ ਅੱਜ ਹੀ ਕਾਲ ਕਰੋ ਲਵਲੀਨ ਦੀਦੀ, ਫੋਨ 7147135732 ਤੇ।
ਪਲੀਜ਼ ਮੈਨੂੰ ਹੋਮ ਰੈਮਡੀਜ਼ ਕਿਸੇ ਵੀ ਦਿਨ ਨਾ ਪੁੱਛਿਆ ਕਰੋ, ਸਾਰੇ ਸ਼ੋਅ ਦਾ ਜਿਹੜਾ ਕਰੇਜ਼ ਹੈਗਾ ਉਹ ਖਤਮ ਹੋ ਜਾਂਦਾ ਹੈ। ਔਰ ਮੈਨੂੰ ਪਤਾ ਤਕਲੀਫਾਂ ਹੈਗੀਆਂ, ਪਰ ਕੀ ਤੁਸੀਂ ਕਦੀ ਆਪਣੇ ਡਾਕਟਰ ਨੂੰ ਫੋਨ ਕਰਕੇ ਕਹਿੰਦੇ ਹੋ ਡਾਕਟਰ ਸਾਹਿਬ ਮੇਰਾ ਸਿਰ ਬਹੁਤ ਦੁੱਖ ਰਿਹਾ ਹੈਗਾ, ਔਰ ਡਾਕਟਰ ਕਦੀ ਗੱਲ ਸੁਣਦਾ ਹੈਗਾ? ਥੋੜ੍ਹਾ ਜਿਹਾ ਰਿਸਪੈਕਟ ਇੱਕ ਦੂਜੇ ਦੀ ਖਾਤਿਰ, ਥੋੜ੍ਹਾ ਜਿਹਾ ਪੇਸ਼ੈਂਸ ਰੱਖੋ। ਔਰ ਮੈਂ ਤੁਹਾਨੂੰ ਦੱਸ ਰਹੀ ਹੈਗੀ ਹਾਂ ਕਿ ਕੋਕੋਨਟ ਆਇਲ ਯਾਨੀ ਕਿ ਨਾਰੀਅਲ ਦਾ ਤੇਲ ਕੋਲੈਸਟਰੋਲ ਨੂੰ ਘਟਾ ਸਕਦਾ ਹੈ। ਓਕੇ, ਜਵਾਬ ਹੈਗਾ ਕਿ ਕੋਕੋਨਟ ਆਇਲ ਯਾਨੀ ਕਿ ਨਾਰੀਅਲ ਦੇ ਤੇਲ ਦੇ ਵਿੱਚ ਸੈਚੂਰੇਟਡ ਫੈਟ ਹੈਗਾ, ਯਾਨੀ ਕਿ ਇੱਕ ਚਰਬੀ ਇੱਦਾਂ ਦੀ ਹੈਗੀ ਆ ਜਿਸਨੂੰ ਕਹਿੰਦੇ ਆ ਲੌਰਿਕ ਐਸਿਡ। ਇਹ ਇੱਕ ਤਰ੍ਹਾਂ ਦਾ MCT ਹੈਗਾ, ਕੋਈ ਟੈਕਨੀਕਲ ਟਰਮ ਹੈਗੀ, ਮੈਨੂੰ ਇਸ ਦੇ ਬਾਰੇ ਜ਼ਿਆਦਾ ਨਹੀਂ ਪਤਾ ਹੈਗਾ। ਔਰ ਇਸਦੇ ਕਰਕੇ ਹੈਲਪ ਹੁੰਦੀ ਹੈ ਕੋਲੈਸਟਰੋਲ ਦੇ ਜਿਹੜਾ ਰੈਸ਼ੀਓ ਹੈਗਾ ਉਸਦੇ ਲੈਵਲ ਨੂੰ ਇੰਪਰੂਵ ਕਰਨ ਦੇ ਵਿੱਚ। ਸੋ ਕੋਕੋਨਟ ਆਇਲ ਜਿਹੜਾ ਹੈਗਾ ਕੋਲੈਸਟਰੋਲ ਨੂੰ ਥੋੜ੍ਹਾ ਜਿਹਾ ਲੋਅਰ ਕਰਦਾ ਹੈ, ਘਟਾਉਂਦਾ ਹੈਗਾ। ਓਕੇ, ਅੰਗਰੇਜ਼ੀ ਦੇ ਵਿੱਚ ਲਿਖੀ ਹੈਗੀ ਹੈ, ਸਮਝ ਲਓ ਕਿ ਕੋਲੈਸਟਰੋਲ ਆਇਲ ਦੇ ਨਾਲ, ਸੋਰੀ ਕੋਕੋਨਟ ਆਇਲ ਦੇ ਨਾਲ ਤੁਹਾਡੇ ਕੋਲੈਸਟਰੋਲ ਵਿੱਚ ਮਦਦ ਹੁੰਦੀ ਹੈ। ਪਰ ਇਹ ਨਹੀਂ ਕਿ ਕੱਪੜ ਖਾਣਾ ਸ਼ੁਰੂ ਕਰ ਦਿਓ, ਥੋੜ੍ਹਾ ਜਿਹਾ ਖਿਆਲ ਕਰਨਾ ਹੈਗਾ, ਮਤਲਬ ਕਿ ਹਾਂ ਤੁਸੀਂ ਖਾਣੇ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਜੀ ਸਵਾਲ ਹੈਗਾ, ਵਜ਼ਨ ਬੈਲੈਂਸ ਰੱਖਣ ਦੇ ਵਿੱਚ ਕੋਕੋਨਟ ਆਇਲ ਕਿਸ ਤਰ੍ਹਾਂ ਮਦਦ ਕਰਦਾ ਹੈ? ਫਿਰ ਇੱਕ ਵਾਰੀ ਕੋਕੋਨਟ ਜਿਹੜੇ ਫੈਟਸ ਹੈਗੇ ਨੇ ਉਸਦੇ ਵਿੱਚ ਸਪੈਸ਼ਲ ਫੈਟ ਜਿਹੜੇ ਕਿ ਜਿਹਨਾਂ ਨੂੰ ਅਸੀਂ ਕਹਿੰਦੇ ਹੈਗੇ ਮੀਡੀਅਮ ਚੇਨ ਟ੍ਰਿਗਲਾਈਸੈਰੋਡਿਸ, ਠੀਕ ਸ਼ਾਇਦ ਪ੍ਰੋਨਾਂਸ ਨਾ ਕੀਤਾ ਹੋਏ, ਟੈਕਨੀਕਲ ਮੈਡੀਕਲ ਟਰਮ ਹੈਗੀ ਹੈ। ਸੋ ਮੈਡੀਕਲ ਟਰਮ ਦੇ ਵਿੱਚ ਜ਼ਰੂਰੀ ਨਹੀਂ ਕਿ ਤੁਸੀਂ ਐਕੋਰੇਟ ਬੋਲਦੇ ਹੈਗੇ ਹੋ, ਕਿਉਂਕਿ ਸਾਡੇ ਰੋਜ਼ਮਰਾ ਦੀ ਲਾਈਫ ਦੇ ਵਿੱਚ ਵਰਡਸ ਨਹੀਂ ਹੁੰਦੇ। ਸੋ ਯੈਸ, ਤੁਸੀਂ 2009 ਦੀ ਜਿਹੜੀ ਸਟੱਡੀਜ਼ ਜਿਹੜੀ ਖੋਜ ਕੀਤੀ ਗਈ ਸੀ ਉਹਨਾਂ ਦੇ ਵਿੱਚ ਪਤਾ ਚੱਲਿਆ ਕਿ ਔਰਤਾਂ ਜਿਹੜੀਆਂ ਕਿ 30 ml ਤਕਰੀਬਨ 2 tablespoons ਕੋਕੋਨਟ ਆਇਲ 12 ਹਫ਼ਤੇ ਤੱਕ ਜਿਨ੍ਹਾਂ ਨੇ ਖਾਇਆ ਉਹਨਾਂ ਨੇ ਜ਼ਿਆਦਾ ਵਜ਼ਨ ਉਹਨਾਂ ਦਾ ਨਹੀਂ ਵਧਿਆ। ਅੱਛਾ ਜੀ, ਓਕੇ, ਆ ਹਾਂ। ਸੋ 2 tablespoons ਕੋਕੋਨਟ ਆਇਲ ਉੱਦਾਂ ਹੀ ਤੁਸੀਂ ਖਾਣਾ ਹੈਗਾ, ਜਿਸ ਦੇ ਕਰਕੇ ਤੁਹਾਡਾ ਜਿਹੜਾ ਵਜ਼ਨ ਹੈ ਉਹ ਨਹੀਂ ਵਧੇਗਾ। ਓਕੇ, ਹੁਣ ਮੈਂ ਤੁਹਾਨੂੰ ਕੀ ਦੱਸਣਾ ਹੈਗਾ, ਕਾਲ ਲੈ ਲਾਂ ਮੈਂ ਤੁਹਾਨੂੰ ਜੇ ਤੁਸੀਂ ਕਹੋਗੇ ਸ਼ੈਰੀ ਆਪ ਹੀ ਗੱਲਾਂ ਕਰੀ ਜਾ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੈਲੋ, ਤੁਸੀਂ ਟੀਵੀ ਤੇ ਸੁਣ ਲਓ ਪਹਿਲੇ, ਫੋਨ ਕੱਟਣਾ ਪਿਆ ਮੈਨੂੰ ਕਿਉਂਕਿ ਤੁਸੀਂ ਫੋਨ ਤੇ ਨਹੀਂ ਸੀਗੇ ਮੇਰੇ ਨਾਲ। ਸਤਿ ਸ਼੍ਰੀ ਅਕਾਲ ਜੀ, ਯੈਸ ਫੋਨ ਮਿਲ ਗਿਆ ਜੀ, ਤੁਹਾਡਾ ਕੌਣ ਬੋਲ ਰਹੇ ਹੋ? ਹੈਲੋ, ਹਾਂਜੀ, ਸ਼ੈਰੀ ਬੋਲ ਰਹੇ ਹੋ? ਹਾਂਜੀ ਬੋਲ ਰਹੀ ਹਾਂ ਜੀ। ਸ਼ੈਰੀ, ਅਸੀਂ ਇੰਨੀ ਜਿਹੜੀ ਕੋਕੋਨਟ ਦੇ ਜਿੱਦਾਂ ਤੁਸੀਂ ਲੱਡੂ ਬਣਾਉਣੇ ਆ ਉਹ ਦੱਸਾਂ? ਉਹ ਦੱਸੋ ਤਾਂ। ਚਲੋ ਠੀਕ ਹੈ, ਮਤਲਬ ਵੈਸੇ ਹੈਲਥ ਦੀ ਕੋਈ ਗੱਲ ਨਹੀਂ ਸਾਨੂੰ, ਲੱਡੂ ਸ਼ੁਕਰ ਹੈ ਚਲੋ ਕਿਸੇ ਨੇ ਕਾਲ ਕਰਕੇ ਦੱਸਿਆ। ਓਕੇ ਜੀ, 10 ਮਿੰਟ ਲੱਗਦੇ ਹੈਗੇ ਇਸਦੀ ਕੁਕਿੰਗ ਦੇ ਟਾਈਮ ਨੂੰ, 5 ਮਿੰਟ ਲੱਗਦੇ ਆ ਲੱਡੂ ਬਣਾਉਣ ਦੇ ਵਿੱਚ। ਔਰ ਕੀ ਤੁਹਾਨੂੰ ਚਾਹੀਦਾ ਹੈਗਾ, 1 ਚਮਚ ਘਿਓ ਚਾਹੀਦਾ ਹੈਗਾ, 3/4 ਜਿਹੜਾ ਹੈਗਾ ਤੁਹਾਨੂੰ ਕੱਦੂਕਸ ਕੀਤਾ ਹੋਇਆ ਤਾਜ਼ਾ ਨਾਰੀਅਲ ਚਾਹੀਦਾ ਹੈਗਾ, 3/4 cup, ਠੀਕ ਹੈ, ਪਤਲਾ ਕੱਦੂਕਸ ਕੀਤਾ ਹੋਇਆ, ਪਤਲਾ ਨਹੀਂ ਕਿ ਬਿਲਕੁਲ ਕਿਸਾ ਦਿਓ, ਪਤਲਾ ਮਤਲਬ ਕੱਦੂਕਸ ਦੇ ਸਾਈਡਾਂ ਹੁੰਦੀਆਂ ਨਾ, ਇੱਕ ਬਿਲਕੁਲ ਮੋਟਾ ਮੋਟਾ ਹੁੰਦਾ ਹੈ, ਇੱਕ ਮੀਡੀਅਮ ਹੁੰਦਾ ਹੈ, ਇੱਕ ਬਰੀਕ ਹੁੰਦਾ, ਇੱਕ ਬਿਲਕੁਲ ਉਹ ਹੁੰਦਾ, ਉਹ ਨਹੀਂ, ਮੀਡੀਅਮ ਵਾਲਾ। 5 tablespoons ਤੁਹਾਨੂੰ ਪਾਊਡਰ ਸ਼ੂਗਰ ਹੀ ਹੁੰਦੀ ਹੈ ਸਾਡੇ ਸਾਰਿਆਂ ਦੇ ਕੋਲ। 2 tablespoons ਤੁਹਾਨੂੰ ਕ੍ਰੰਬਲਡ ਮਾਵਾ, ਖੋਇਆ ਚਾਹੀਦਾ ਹੈਗਾ ਤੁਹਾਨੂੰ, 1 ਚਮਚ ਘਿਓ, 3/4 cup ਤੁਹਾਨੂੰ ਚਾਹੀਦਾ ਨਾਰੀਅਲ, ਕੱਦੂਕਸ ਕੀਤਾ ਹੋਇਆ ਤਾਜ਼ਾ ਨਾਰੀਅਲ, 5 tablespoons ਤੁਹਾਨੂੰ ਚੀਨੀ ਦੀ ਚਾਹੀਦੀ ਹੈ, ਘਟਾ ਵੀ ਸਕਦੇ ਹੋ ਤੁਸੀਂ, 2 ਚਮਚਾਂ ਤੁਹਾਨੂੰ ਖੋਏ ਦੀ ਚਾਹੀਦੀਆਂ ਹੈਗੀਆਂ, 1 ਚਮਚ ਦੁੱਧ ਦਾ ਚਾਹੀਦਾ, 6-7 ਤੁਹਾਨੂੰ ਛੋਟੇ ਛੋਟੇ ਕੇਸਰ ਜਿਹੜੇ ਆ ਉਹ ਚਾਹੀਦੇ ਹੈਗੇ ਆ, ਔਰ ਪੀਲਾ ਰੰਗ ਤੁਹਾਨੂੰ ਚਾਹੀਦਾ ਹੈ। ਕੀ ਕਰਨਾ ਹੈਗਾ, ਘਿਓ ਅਤੇ ਨਾਰੀਅਲ ਨੂੰ ਮਿਕਸ ਕਰਕੇ ਮਾਈਕ੍ਰੋਵੇਵ ਸੇਫ ਬੋਲ ਦੇ ਵਿੱਚ ਰੱਖ ਕੇ 1 ਮਿੰਟ ਵਾਸਤੇ ਮਾਈਕ੍ਰੋ 'ਚ ਰੱਖ ਦਿਓ, ਉਸ ਤੋਂ ਬਾਅਦ ਪਾਊਡਰ ਸ਼ੂਗਰ ਮਿਕਸ ਕਰੋ, ਚੰਗੀ ਤਰ੍ਹਾਂ ਮਿਕਸ ਕਰੋ ਅਤੇ 2 ਮਿੰਟ ਦੇ ਵਾਸਤੇ ਰੱਖੋ। ਫਿਰ ਇਸ ਦੇ ਵਿੱਚ ਮਾਵਾ ਮਿਕਸ ਕਰੋ ਜਿਹੜਾ 1 ਚਮਚ ਦੁੱਧ ਸੀਗਾ, ਅਤੇ ਕੇਸਰ ਅਤੇ ਜਿਹੜਾ ਰੰਗ ਤੁਸੀਂ ਲਿੱਤਾ ਸੀ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਾਈਕ੍ਰੋਵੇਵ ਦੇ ਵਿੱਚ 2 ਮਿੰਟ ਵਾਸਤੇ ਰੱਖੋ।
ਧਿਆਨ ਰੱਖਣਾ ਹੈ ਤੁਸੀਂ ਕਿ ਜੇ ਤੁਹਾਨੂੰ ਲੱਗ ਰਿਹਾ ਕਿ ਉਹ ਪੂਰਾ ਹੋ ਰਿਹਾ ਸੜ ਰਿਹਾ ਹੈਗਾ ਦੈਟ ਮੀਨਸ ਕਿ ਤੁਹਾਡੀ ਮਾਈਕ੍ਰੋਵੇਵ ਦੀ ਸੈਟਿੰਗ ਜ਼ਿਆਦਾ ਹਾਈ ਹੈਗੀ ਆ ਉਸ ਦੇ ਵਿੱਚ ਜ਼ਿਆਦਾ ਜਿਹੜੀ ਆ ਪਾਵਰ ਹੈਗੀ ਆ ਉਸ ਦਾ ਟਾਈਮ ਤੁਸੀਂ ਘਟਾ ਸਕਦੇ ਹੋ ਸੋ ਉਸ ਤੋਂ ਬਾਅਦ ਮਿਕਸਚਰ ਜਿਹੜਾ ਹੈਗਾ ਤੁਸੀਂ ਉਸ ਨੂੰ ਟਰਾਂਸਫਰ ਕਰੋ ਔਰ ਉਸ ਤੋਂ ਬਾਅਦ ਤੁਸੀਂ ਉਸ ਨੂੰ ਇੱਥੇ ਕਹਿ ਰਹੇ ਹੈਗੇ ਆ ਕਿ ਇਸ ਨੂੰ 1 ਘੰਟੇ ਦੇ ਲਈ ਤੁਸੀਂ ਫਰਿੱਜ ਵਿੱਚ ਰੱਖਣਾ ਹੈਗਾ ਔਰ ਫਰਿੱਜ ਵਿੱਚ ਰੱਖ ਕੇ ਇਸ ਨੂੰ ਤੁਸੀਂ ਗੋਲ ਪੇੜੇ ਵੀ ਬਣਾ ਸਕਦੇ ਹੋ ਔਰ ਤੁਸੀਂ ਇਸ ਨੂੰ ਫਲੈਟ ਕਰਕੇ ਛੋਟੀ ਛੋਟੀ ਬਰਫੀ ਦੇ ਪੀਸਿਸ ਵੀ ਕੱਟ ਸਕਦੇ ਹੋ ਦੋ ਚੀਜ਼ਾਂ ਦੱਸਤੀਆਂ ਤੁਹਾਨੂੰ ਹੁਣ ਲੱਡੂ ਬਣਾਉਣੇ ਹੈ ਕਿ ਤੁਸੀਂ ਬਰਫੀ ਬਣਾਉਣੀ ਹੈ ਬਾਕੀ ਵੈਸੇ ਤੁਸੀਂ ਆਪਣੇ ਐਕਸਪੈਰੀਮੈਂਟ ਵੀ ਕਰ ਸਕਦੇ ਹੋ ਮਾਈਕ੍ਰੋਵੇਵ ਦੇ ਵਿੱਚ ਤੁਹਾਨੂੰ ਜਿਹੜੇ ਆ ਮੈਂ ਮਾਈਕ੍ਰੋਵੇਵ ਦੇ ਲੱਡੂ ਦੱਸੇ ਮਾਈਕ੍ਰੋਵੇਵ ਦਾ ਢੋਕਲਾ ਦੱਸਿਆ ਮਾਈਕ੍ਰੋਵੇਵ ਦੇ ਵਿੱਚ ਤੁਹਾਨੂੰ ਹੁਣ ਅੱਜ ਦੱਸ ਦਿੱਤੇ ਨਾਰੀਅਲ ਦੇ ਲੱਡੂ ਅਤੇ ਨਾਰੀਅਲ ਦੀ ਬਰਫੀ ਬਹੁਤ ਸੌਖਾ ਸੀਗਾ ਥੋੜ੍ਹੇ ਬਣੇਗੇ ਜ਼ਿਆਦਾ ਤੁਸੀਂ ਬਣਾਉਣ ਦੇ ਲਈ ਜ਼ਿਆਦਾ ਚੀਜ਼ਾਂ ਜਿਹੜੀਆਂ ਉਹ ਯੂਜ਼ ਕਰ ਸਕਦੇ ਹੋ ਓਕੇ ਪੈਨ ਕੇਕ ਬੱਚਿਆਂ ਨੂੰ ਬਹੁਤ ਪਸੰਦ ਹੈਗੇ ਆ ਪੈਨ ਕੇਕ ਦੇ ਲਈ ਤੁਸੀਂ ਕੀ ਕਰ ਸਕਦੇ ਹੋ 1 ਕੱਪ ਹੋਲ ਵੀਟ ਪੈਨ ਕੇਕ ਮਿਕਸ ਬੜੇ ਆਰਾਮ ਦੇ ਨਾਲ ਮਿਲ ਜਾਂਦਾ 1 ਕੱਪ ਹੋਲ ਵੀਟ ਪੈਨ ਕੇਕ ਮਿਕਸ ਜੇ ਅੰਡਾ ਖਾਂਦੇ ਹੋ ਤਾਂ ਇਸ ਦੇ ਵਿੱਚ 1 ਅੰਡਾ 1 ਟੇਬਲ ਸਪੂਨ ਨਾਰੀਅਲ ਦਾ ਤੇਲ ਅੱਧਾ ਕੱਪ ਦੁੱਧ 1 ਚਮਚ ਵਨੀਲਾ ਦਾ ਜਿਹੜਾ ਐਸੈਂਸ ਹੁੰਦਾ ਹੈ ਥੋੜ੍ਹਾ ਜਿਹਾ 1 ਚਮਚ ਦਾਲਚੀਨੀ ਪਾਊਡਰ 1 ਚਮਚ ਹਰੀ ਇਲਾਇਚੀ ਪਾਊਡਰ ਉਸ ਤੋਂ ਬਾਅਦ ਥੋੜ੍ਹੇ ਜਿਹੇ ਤਿਲ ਸਾਰੀ ਚੀਜ਼ਾਂ ਤੁਹਾਡੀ ਮਰਜ਼ੀ ਦੇ ਨਹੀਂ ਖਾਂਦੇ ਨਾ ਪਾਓ ਵਿੱਚ ਕਾਚਾ ਮਾਚਾ ਨਾ ਬਣਾਓ ਅੱਛਾ ਕੋਈ ਬਦਾਮ ਪਾ ਲੈਂਦੇ ਆ ਕੋਈ ਅਖਰੋਟ ਪਾ ਲੈਂਦੇ ਆ ਐਨੀਵੇ ਸਾਰੇ ਪੈਨਕੇਕ ਮਿਕਸ ਨੂੰ ਅੰਡੇ ਦੇ ਨਾਲ ਨਾਰੀਅਲ ਤੇਲ ਦੇ ਨਾਲ ਦੁੱਧ ਦੇ ਨਾਲ ਵਨੀਨਾ ਦੇ ਨਾਲ ਸਾਰੇ ਸਪਾਈਸਿਸ ਦੇ ਨਾਲ ਮਿਕਸ ਕਰੋ ਚੰਗੀ ਤਰ੍ਹਾਂ ਮਿਕਸ ਕਰੋ ਉਸਨੂੰ ਬੀਟ ਕਰੋ ਉਸ ਤੋਂ ਬਾਅਦ ਇਸ ਦੇ ਵਿੱਚ ਤੁਸੀਂ ਅਖਰੋਟ ਪਾ ਸਕਦੇ ਹੋ ਉਸਨੂੰ ਤੁਸੀਂ ਜਿਹੜਾ ਉਹ ਪੈਨਕੇਕ ਬਣਾਉਣ ਵਾਲਾ ਆਉਂਦਾ ਹੈਗਾ ਨਾ ਜਿਹੜਾ ਪੈਨਕੇਕ ਮੇਕਰ ਹੁੰਦਾ ਉਸ ਦੇ ਉੱਪਰ ਤੁਸੀਂ ਇਸ ਨੂੰ ਰੱਖੋ ਔਰ ਪੈਨਕੇਕ ਜਿਸ ਤਰ੍ਹਾਂ ਦੇ ਤੁਹਾਨੂੰ ਚਾਹੀਦੇ ਹੈਗੇ ਆ ਉਸ ਦੇ ਉੱਪਰ ਨਾਰੀਅਲ ਤੁਸੀਂ ਛਿੜਕ ਕੇ ਖਾ ਸਕਦੇ ਹੈਗੇ ਹੋ ਔਰ ਪੈਨਕੇਕ ਤਾਂ ਵੈਸੇ ਹੀ ਬਹੁਤ ਸੌਖੇ ਹੈਗੇ ਆ ਪੈਨਕੇਕ ਤੁਸੀਂ ਕੋਈ ਮਰਜ਼ੀ ਘਰ ਦੇ ਵਿੱਚ ਬਣਾਓ ਪਤਾ ਸਭ ਤੋਂ ਸੌਖੇ ਪੈਨਕੇਕ ਕਿੱਦਾਂ ਬਣਦੇ ਹੈਗੇ ਆ ਹੋਲ ਵੀਟ ਯਾਨੀ ਕਿ ਆਟਾ ਆਟੇ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸੋਇਆਬੀਨ ਪਾ ਲਓ ਥੋੜ੍ਹਾ ਜਿਹਾ ਬੇਸਣ ਪਾ ਲਓ ਜੇਕਰ ਤੁਸੀਂ ਅੰਡਾ ਖਾਂਦੇ ਹੋ ਉਸ ਦੇ ਵਿੱਚ ਅੰਡਾ ਚੰਗੀ ਤਰ੍ਹਾਂ ਫੈਂਟ ਦਿਓ ਦੁੱਧ ਪਾ ਲਵੋ ਤੁਸੀਂ ਅੰਡੇ ਦੀ ਬਜਾਏ ਤੁਸੀਂ ਮਾਰਜਰੀਨ ਸੌਫਟ ਕਰਨ ਵਾਸਤੇ ਪਾ ਸਕਦੇ ਹੋ 1 ਘੋਲ ਤੁਹਾਡਾ ਤਿਆਰ ਹੋ ਗਿਆ ਉਸ ਘੋਲ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਹਰੀ ਇਲਾਇਚੀ ਦਾ ਪਾਊਡਰ ਪਾਓ ਜੇ ਤੁਹਾਡੇ ਕੋਲ ਡਰਾਈ ਫਰੂਟਸ ਹੈਗੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ 2 ਚਮਚ ਉਹ ਪਾਓ ਅਤੇ ਉਹ ਜੇ ਤੁਹਾਡੇ ਬੱਚੇ ਪੈਨਕੇਕ ਖਾਂਦੇ ਹੈਗੇ ਆ ਉਹਨਾਂ ਨੂੰ ਘਰ ਦੇ ਬਣੇ ਹੋਏ ਪੈਨਕੇਕ ਇਸ ਦੇ ਵਿੱਚ ਕੋਈ ਤੁਹਾਨੂੰ ਸੋਡੇ ਸੂਡੇ ਮਿਲਾਉਣ ਦੀ ਜ਼ਰੂਰਤ ਨਹੀਂ ਹੈਗੀ ਆ ਪੈਨਕੇਕ ਤਵੇ ਦੇ ਉੱਪਰ ਥੋੜ੍ਹਾ ਜਿਹਾ ਆਇਲ ਪਾ ਕੇ ਉਸ ਦੇ ਵਿੱਚ ਚੰਗੀ ਤਰ੍ਹਾਂ ਤਵੇ ਦੇ ਉੱਪਰ ਤੁਸੀਂ ਇਸ ਮਿਕਸਚਰ ਨੂੰ ਪਾਓ ਤਵਾ ਗਰਮ ਹੋਣਾ ਚਾਹੀਦਾ ਠੰਡਾ ਹੋਏਗਾ ਅਤੇ ਉਸਨੂੰ ਟਾਈਮ ਲੱਗੇਗਾ ਤਵਾ ਗਰਮ ਕਰਕੇ ਮੀਡੀਅਮ ਸੇਕ 'ਤੇ ਕਰਕੇ ਇਸ ਘੋਲ ਨੂੰ ਤੁਸੀਂ ਤਵੇ ਦੇ ਉੱਪਰ ਪਾਓ ਇੱਕ ਸਾਈਡ ਪੱਕ ਜਾਏ ਸ਼ੂਗਰ ਇਸ ਦੇ ਵਿੱਚ ਜ਼ਰੂਰ ਪਾਣੀ ਹੈਗੀ ਕਿਉਂਕਿ ਫਿਰ ਤੁਹਾਨੂੰ ਕੋਈ ਟੇਸਟ ਨਹੀਂ ਆਏਗਾ ਵੈਸੇ ਤੁਸੀਂ ਪੈਨਕੇਕ ਜਿਹੜੇ ਆ ਪੂੜੇ ਦੇ ਵਾਂਗ ਨਮਕੀਨ ਵੀ ਬਣਾ ਸਕਦੇ ਹੋ ਵੈਸੇ ਵੇਸਣ ਦਾ ਪੂੜਾ ਕਿਸ ਕਿਸ ਨੂੰ ਪਸੰਦ ਹੈਗਾ ਮੈਨੂੰ ਤਾਂ ਬਹੁਤ ਪਸੰਦ ਹੈ ਵੇਸਣ ਘੋਲ ਕੇ ਬਰੀਕ ਬਰੀਕ ਪਿਆਜ਼ ਕੱਟੋ ਹਰੀ ਮਿਰਚਾਂ ਬਰੀਕ ਬਰੀਕ ਕੱਟੋ ਲੂਣ ਮਿਰਚ ਪਾਓ ਔਰ ਜੇਕਰ ਕੁਛ ਸਮਝ ਦੇ ਵਿੱਚ ਨਹੀਂ ਆ ਰਿਹਾ ਥੋੜ੍ਹੀ ਸਬਜ਼ੀਆਂ ਮੁੱਕੀਆਂ ਨੇ ਚਾਹ ਦੇ ਨਾਲ ਕੁਛ ਖਾਣਾ ਹੈ ਖਾਓ ਗਰਮ ਗਰਮ ਵੇਸਣ ਦੇ ਪੂੜੇ ਸਰਦੀਆਂ ਦੇ ਵਿੱਚ ਖਾਓਗੇ ਤਾਂ ਤੁਹਾਨੂੰ ਖੰਘ ਖੁੰਘ ਜਿਹੜੀ ਹੈ ਨਜ਼ਲੇ ਜ਼ੁਕਾਮ ਤੋਂ ਵੈਸੇ ਹੀ ਦੂਰ ਹੋ ਜਾਣਗੇ ਸੋ ਕੱਲ੍ਹ ਦੇ ਲਈ ਟੋਪਿਕ ਹਲੇ ਮੈਂ ਚੂਜ਼ ਕਰਨਾ ਹੈਗਾ ਵਧੀਆ ਜੀ ਕਿਸ ਟੋਪਿਕ ਦੇ ਨਾਲ ਮੁਲਾਕਾਤ ਕਰਾਂਗੀ ਕੱਲ੍ਹ ਤੱਕ ਦੇ ਲਈ ਲਾਈਕ ਕਰ ਦਿਓ ਪੇਜ ਸਾਂਝ ਦਿਲਾਂ ਦੀ ਗੈਟ ਪੰਜਾਬੀ ਫੇਸਬੁੱਕ 'ਤੇ ਕੋਈ ਗੱਲ ਰਹਿ ਗਈ ਹੈਗੀ ਕਰ ਦਿਓ ਮੈਨੂੰ ਈਮੇਲ @charity@getpunjabi.tv ਅਤੇ ਉਹ ਇਜਾਜ਼ਤ ਟਾਈਮ ਪਤਾ ਨਹੀਂ ਕਿੰਨੀ ਜਲਦੀ ਬੀਤ ਜਾਂਦਾ ਜੀ ਸਤਿ ਸ਼੍ਰੀ ਅਕਾਲ